वाहिगुरु जी का खालसा, वाहिगुरु जी की फतेह। गुरु प्यारे तुसा बाखूबी जानते हो कि सिख कौम दे विच बड़ियां सारियां गल्लां, बड़ियां सारियां खबरां सोशल मीडिया उत्ते छाइया हुई ने। लोग सोचते हैं भी असीं ध्यान किहड़े मसले वल दईए, कौंके जी साडे जथेदार जिन्हां नूं कोह कोह के मारिया गया उहड़े पासे ध्यान दईए। दिल्ली सिख गुरुद्वारा प्रबंधक कमेटी ने चार मते पाए, श्री अकाल तख्त साहिब दे जथेदार नूं बेनती की कि जो भी कौंके जी का मसला उहदे उत्ते आह कारवाई की जाए, उहदे उत्ते भी गल करांगे। उस तो इलावा श्री अकाल तख्त साहिब के पिछे शहीद भाई गुरबख्श सिंह जी का स्थान है, उत्थे श्री अखंड पाठ साहिब की आरंभता होंदी है, ते एक डेढ़ घंटे बाद ही भोग पा दिता जाता है, सुखासन कर दिता जाता है। संगतां दे हिरदे वलूंदरे जाते ने कि आखिर अखंड पाठ भंग करके क्यों सुखासन किया गया, पर श्रोमणी गुरद्वारा प्रबंधक कमेटी को उसका भी कोई जवाब नहीं है। बहुत सारे मसले ने, सारे मसलों के उत्ते चर्चा करांगे बाद विच, पर सब तो अहम मसला है राम मंदिर का। तुसीं तां बाखूबी जाणदे हो 6 दसंबर 1992 नूं बाबरी मस्जिद ढाई जाती है, उस तो बाद मोदी सरकार आती है, जदों ते उस तो बाद शुरुआत होनी शुरू होंदी है राम मंदिर दे नींह पत्थर रखण दी, रख दिता जाता है, बहुत बवाल हुंदा है, ते हार के उसारी भी हो जाती है। सानू कोई प्रॉब्लम नहीं है किसी धर्म नाल, पर एक धर्म का इष्ट स्थान ढह ढेरी करके उस स्थान के उत्ते दूसरे धर्म का इष्ट स्थान बनाया जाए, तो उस स्थान वास्ते सारे धर्मां दे धर्म गुरुआं नूं न्योते भेजे जाण, साडे अकाल तख्त साहिब दे जथेदार नूं वी न्योता भेजिया जावे, तो फिर की सानू उत्थे जाना चाहीदा नहीं जाना चाहीदा। शुरुआत इसे मसले तो करांगे। मेरे नाल ने पत्रकार वीर मेरा भुपिंदर सिंह सज्जन फतेह जी, उन्हां दा सांझ पाने आ। वाहिगुरु जी का खालसा, वाहिगुरु जी की फतेह। सज्जन जी, सैन जी, तुहानू ते जिन्ने भी सज्जन गलबात नूं सुन रहे ने सारयां नूं वाहिगुरु जी का खालसा, वाहिगुरु जी की फतेह जी। वाहिगुरु जी फतेह। सब तो पहला सज्जन जी यही मैं कहांगा भी जिद्दां राम मंदिर दी उसारी हुई है, जिस तरीके दे नाल कीता गया वापरिया, यह 92 तो लैके वरतांत हुण तक किन्ना बवाल नैशनल मीडिया उत्ते बनिया इहदा, पर गल उत्थी आंदी है भी हकूमतां ने जो करना ओह करके ही रहना है। हुण उस दे वास्ते उद्घाटन वास्ते साडे अकाल तख्त साहिब दे जथेदार नूं वी न्योता आंदा है, इहनूं किद्दां देखदे जी? जिहड़ा न्योता इहनां नूं आउंदा हैगा, सद्दा पत्र आउंदा हैगा ज्ञानी रघुबीर सिंह जथेदार, जिहड़े उहनां वल्लों थापे होए ने श्रोमणी गुरुद्वारा प्रबंधक कमेटी वल्लों कह लो जां बादल कैंप वल्लों, उहदे बारे भी आपां गल्लबात करांगे। उस तो पहला मैनूं लगदा थोड़ा जिहा सानूं पिछे जाण दी जरूरत आ, आपां फिर सानूं समझ चंगी तरह आ पाऊंगी भी उहनां ने सद्दा दित्ता, क्यों सदा दिता उन्होंने जी, और उन्हां वल्लों सदा देण दी हिम्मत किवें पै गई, और उन्होंने क्यों यह सोच लिया कि ये साडे सदे नूं प्रवान कर लैणगे। कई बार हुंदा ना जी आपां रिश्तेदारी विच वी आपां कई बार वेखदे आ किसी परिवार ने जां किसी टब्बर ने कोई माड़ी करतूत की होवे जां माड़ी हरकत की होवे, ते उह फिर ना सारे जणे तकरीबन कई बार बाइकआउट जिहा कर देंदे आ, फिर कई बार ना जिहड़े स्ट्रोंग जिहे हुंदे आ उहनां नूं लगदा भी रिश्तेदार आह स्ट्रोंग जिहे हैगे आ, भी इहनां नूं पता हैगा भी आपां माड़ी हरकत कीती सी ते असीं सॉरी फील नहीं कीता हैगा, असीं उहदे ते कुछ होर नवां उसारन जा रहे हां। तो उस वेले फिर उह देखदे आ भी किहड़े किहड़े बंदे नूं आपां सद्दा पत्र दे सकदे हां ते किहनूं आपां सद्दा पत्र नहीं देणा। सद्दा पत्र उहनूं नहीं दित्ता जांदा हुंदा जिहदे बारे इह पता हुंदा भी इस बंदे दा कोई सख्त स्टैंड हैगा ते इहने मैनूं सवालां दे घेरे च खिलारना, उहनूं सद्दे नहीं जांदे हुंदे। जिहड़े लगदे होण भी साडे वर्गे ही आ, ਜਾਂ ਜਿਹਨਾਂ ਦਾ ਲੱਗਦਾ ਹੋਵੇ ਵੀ ਇਹਨਾਂ ਨੇ ਸਾਡੇ ਸੱਦੇ 'ਤੇ ਆ ਜਾਣਾ, ਜਾਂ ਜਿਹਨਾਂ ਬਾਰੇ ਲੱਗਦਾ ਹੋਵੇ ਵੀ ਇਹਨਾਂ ਨੇ ਸਾਨੂੰ ਕੋਈ ਸਵਾਲ ਪੁੱਟ ਨਹੀਂ ਕਰਨਾ, ਉਹਨਾਂ ਨੂੰ ਬੜੀ ਆਸਾਨੀ ਨਾਲ ਸੱਦੇ ਦੇ ਦਿੱਤੇ ਜਾਂਦੇ ਹੁੰਦੇ ਨੇ। ਹੁਣ ਥੋੜ੍ਹਾ ਜਿਹਾ ਪਿੱਛੇ ਜਾਈਏ ਆਪਾਂ ਜੀ, ਇਸ ਗੱਲ ਨੂੰ ਤਾਂ ਮੈਂ ਇੱਦਾਂ ਦੇਖਦਾ ਹੈਗਾ ਕਿ ਉਹਨਾਂ ਨੇ ਸੱਦਾ ਦੇ ਤਾ, ਉਹਨਾਂ ਨੂੰ ਲੱਗਦਾ ਹੋਊਗਾ ਇਸ ਵੀ ਇਹਨਾਂ ਨੇ ਸਾਨੂੰ ਕਿਹੜਾ ਸਵਾਲ ਕਰਨਾ ਕੋਈ, ਇਹਨਾਂ ਤੋਂ ਪਹਿਲਾਂ ਗਿਆਨੀ ਇਕਬਾਲ ਸਿੰਘ ਵੀ ਉਹ ਵੀ ਇੱਕ ਵਾਰ ਆ ਗਏ ਸੀਗੇ ਪਟਨਾ ਸਾਹਿਬ ਵਾਲੇ ਵੀ ਇਹਨਾਂ ਨੇ ਵੀ ਹੋ ਸਕਦਾ ਆ ਹੀ ਜਾਣਾ, ਉਹ ਇਸ ਕਰਕੇ ਉਹਨਾਂ ਦੀ ਹਿੰਮਤ ਪੈ ਗਈ ਹੈ, ਵਰਨਾ ਕਿਸੇ ਨੂੰ ਕਿਸੇ ਦੀ ਹਿੰਮਤ ਨਹੀਂ ਪੈਂਦੀ ਹੈਗੀ ਕਿ ਅਸੀਂ ਕਰ ਕੀ ਰਹੇ ਹਾਂ, ਅਸੀਂ ਪਿੱਛੇ ਕੀ ਕੀਤਾ ਅਤੇ ਅਸੀਂ ਉਹਨਾਂ ਨੂੰ ਸੱਦੇ ਦਈਏ। ਹੁਣ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ, ਤੁਸੀਂ ਜ਼ਿਕਰ ਕਰ ਦਿੱਤਾ ਕਿ 6 ਦਸੰਬਰ 1992 ਨੂੰ ਬਾਬਰੀ ਮਸਜਿਦ ਦਾ ਜਿਹੜਾ ਗੁੰਬਦ ਹੈਗਾ ਉਹ ਭੰਨਿਆ ਜਾਂਦਾ ਹੈ, ਲੱਖਾਂ ਹੀ ਉਸ ਵੇਲੇ ਤੁਸੀਂ ਜਦੋਂ ਪਿੱਛੇ ਝਾਤ ਮਾਰ ਕੇ ਦੇਖਦੇ ਹੋ ਤਾਂ ਲੱਖਾਂ ਹੀ ਜਿਹੜੇ ਉਹਨਾਂ ਦੇ ਰਾਮ ਸੇਵਕ ਨੇ, ਕਾਰ ਸੇਵਕ ਨੇ, ਸੰਘ ਅਤੇ BJP ਦੇ ਜਿਹੜੇ ਸਮਰਥਕ ਸੀਗੇ ਇਹਨਾਂ ਵੱਲੋਂ ਸੱਦਾ ਦਿੱਤਾ ਜਾਂਦਾ BJP ਵੱਲੋਂ ਅਤੇ ਸੰਘ ਵੱਲੋਂ ਕਿ ਤੁਸੀਂ ਆਓ ਉੱਥੇ। ਹੁਣ ਦੇਖੋ ਜੇ ਰਾਜ ਦੇ ਕ੍ਰਿਸ਼ਮੇ ਹੁੰਦੇ ਆ ਸੈਣੀ ਜੀ, ਉਹਨਾਂ ਦਾ ਇਹ ਕਹਿਣਾ ਆ ਜੋ ਉਹ ਕਹਿੰਦੇ ਹੈਗੇ ਆ,
ਉਹਨਾਂ ਦਾ ਇਹ ਕਹਿਣਾ ਆ ਕਹਿੰਦੇ ਵੀ 14ਵੀਂ ਸ਼ਤਾਬਦੀ ਦੇ ਵਿੱਚ ਜਦੋਂ 14ਵੀਂ ਸਦੀ ਸੀਗੀ ਉਸ ਵੇਲੇ ਮੁਗਲ ਇੱਥੇ ਜਦੋਂ ਚੜ੍ਹ ਚੜ੍ਹ ਕੇ ਆਉਂਦੇ ਹੁੰਦੇ ਸੀਗੇ ਤਾਂ ਉਸ ਵੇਲੇ ਉਹਨਾਂ ਨੇ ਇੱਥੇ ਪਹਿਲਾਂ ਤੋਂ ਹੀ ਸਥਾਪਿਤ ਰਾਮ ਮੰਦਰ ਨੂੰ ਤੋੜ ਕੇ ਅਤੇ ਉੱਥੇ ਬਾਬਰੀ ਮਸਜਿਦ ਦਾ ਉਹਨਾਂ ਨੇ ਨਿਰਮਾਣ ਕੀਤਾ ਸੀਗਾ, ਕਰਵਾਇਆ ਸੀਗਾ। ਤੋ ਉਸ ਤੋਂ ਬਾਅਦ ਅਸੀਂ ਰਹੇ ਗੁਲਾਮ, ਸਾਡੀ ਵਾਹ ਪੇਸ਼ ਨਹੀਂ ਸੀ ਚੱਲਦੀ ਉਹਨਾਂ ਦੇ ਮੂਹਰੇ। ਹੁਣ ਅੱਜ ਅਸੀਂ ਹੋ ਗਏ ਹਾਂ ਆਜ਼ਾਦ, ਅੱਜ ਸੱਤਾ ਸਾਡੇ ਹੱਥ ਵਿੱਚ ਹੈ ਅਤੇ ਅੱਜ ਅਸੀਂ ਆਪਣਾ ਉਹ ਅਸਥਾਨ ਜਿਹੜਾ ਉਹਨਾਂ ਨੇ ਉਸ ਵੇਲੇ ਕੈਪਚਰ ਕਰ ਲਿਆ ਸੀ, ਕਬਜ਼ਾ ਕਰ ਲਿਆ ਸੀ, ਜਿੱਥੇ ਆਪਣਾ ਉਹਨਾਂ ਨੇ ਬਾਬਰੀ ਮਸਜਿਦ ਬਣਾ ਲਈ ਸੀਗੀ, ਅਤੇ ਅੱਜ ਆਪਾਂ ਉਹ ਆਪਣਾ ਧਾਰਮਿਕ ਸਥਾਨ ਦੁਬਾਰਾ ਪ੍ਰਾਪਤ ਕਰਨਾ, ਉਹਨਾਂ ਉਹ ਇੱਦਾਂ ਕਹਿੰਦੇ ਹੈਗੇ ਉਹਨਾਂ ਦੇ ਹਿਸਾਬ ਦੇ ਨਾਲ। ਹੁਣ ਇਸ ਗੱਲ ਨੂੰ ਤੁਸੀਂ ਇੱਕ ਦੋ ਤੋਂ ਵੱਧ ਤਰੀਕਿਆਂ ਨਾਲ ਇਹਨੂੰ ਸਮਝ ਸਕਦੇ ਹਾਂ, ਘੱਟੋ ਘੱਟ ਦੋ ਤਰੀਕਿਆਂ ਦੇ ਨਾਲ। ਨੰਬਰ ਇੱਕ, ਜਿਵੇਂ ਆਪਾਂ ਤੁਸੀਂ ਸ਼ੁਰੂ ਵਿੱਚ ਜ਼ਿਕਰ ਕੀਤਾ ਸੀਗਾ ਸਿੱਖ ਕੌਮ ਨੂੰ ਦਰਪੇਸ਼ ਮਸਲੇ ਅਤੇ ਚੁਣੌਤੀਆਂ, ਅੱਜ ਸਿੱਖ ਕੌਮ ਇਸ ਮੁਲਕ ਦੇ ਵਿੱਚ, ਇਸ ਮੁਲਕ ਦੀ ਹਕੂਮਤ ਦੇ ਥੱਲੇ ਜੋ ਕੁਝ ਵੀ ਝੱਲ ਰਹੀ ਹੈ, ਅੱਜ ਸਿੱਖ ਇਹ ਮਹਿਸੂਸ ਕਰਦੇ ਆ ਕਿ ਸਾਨੂੰ ਨਿਆਂ ਨਹੀਂ ਮਿਲਦਾ, ਸਾਡੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਨੇ, ਸਾਡੇ ਨਾਲ ਵਧੀਕੀਆਂ ਹੁੰਦੀਆਂ ਨੇ, ਸਾਡੇ ਧਾਰਮਿਕ ਸਥਾਨ, ਸਾਡੇ ਮੁਕੱਦਸ ਸਥਾਨ ਦੇ ਉੱਪਰ ਟੈਂਕਾਂ ਅਤੇ ਤੋਪਾਂ ਦੇ ਨਾਲ ਹਮਲਾ ਕੀਤਾ ਜਾਂਦਾ, ਉਹਨੂੰ ਢਹਿ ਢੇਰੀ ਕੀਤਾ ਜਾਂਦਾ ਔਰ ਉੱਥੇ ਜਾ ਕੇ ਉਹ ਆਪਣਾ ਤਿਰੰਗਾ ਗੱਡ ਦਿੰਦੇ ਹੈਗੇ ਆ। ਫੋਟੋਆਂ ਪਈਆਂ ਹੋਈਆਂ ਨੇ, ਅੱਜ ਵੀ ਕੋਈ ਨੈੱਟ ਦੇ ਉੱਪਰ ਜਾ ਕੇ ਸਰਚ ਕਰ ਸਕਦਾ। ਤੋ ਅੱਜ ਸਿੱਖ ਵੀ ਉਹੀ ਕੁਝ ਮਹਿਸੂਸ ਕਰਦੇ ਆ, ਇਸੇ ਕਰਕੇ ਸਿੱਖ ਤੁਸੀਂ ਕਈ ਵਾਰ ਸੁਣਦੇ ਹੁੰਦੇ ਹੋ ਉਹ ਕਹਿੰਦੇ ਕਿ ਰਾਜ ਦੇ ਕ੍ਰਿਸ਼ਮੇ ਹੁੰਦੇ ਆ, ਵੀ ਜਦੋਂ ਤੁਹਾਡੇ ਕੋਲ ਰਾਜ ਭਾਗ ਹੁੰਦਾ ਅਤੇ ਉਸ ਵੇਲੇ ਜੇ ਪਹਿਲਿਆਂ ਨੇ ਤੁਹਾਡੇ 'ਤੇ ਵਧੀਕੀਆਂ ਕੀਤੀਆਂ ਨੇ, ਜੇ ਤੁਹਾਡੇ ਕੋਲ ਰਾਜ ਭਾਗ ਹੋਣ ਤਾਂ ਫਿਰ ਤੁਸੀਂ ਉਹਨਾਂ ਵਧੀਕੀਆਂ ਦਾ ਬਦਲਾ ਲੈ ਸਕਦੇ ਹੁੰਦੇ ਹੈ, ਤੁਸੀਂ ਮੁੜ ਉਹ ਸਾਰਾ ਕੁਝ ਠੀਕ ਕਰ ਸਕਦੇ ਹੁੰਦੇ ਹੋ। ਹੁਣ ਥੋੜ੍ਹੀ ਜਿਹਾ ਕੰਪੈਰੀਜ਼ਨ ਕਰਕੇ ਵੇਖ ਲਿਓ, ਇੱਕ ਉਹ ਲੋਕ ਨੇ ਉਹਨਾਂ ਦੇ ਕਹਿਣ ਮੁਤਾਬਕ ਭਈ ਮੁਗਲਾਂ ਨੇ ਇੱਥੇ ਆਣ ਕੇ ਹਮਲਾਵਰ ਹੋਏ ਜਦੋਂ ਉਹ, ਉਹਨਾਂ ਨੇ ਸਾਡੇ ਅਸਥਾਨ ਨੂੰ ਢਾਹ ਕੇ ਉੱਥੇ ਬਾਬਰੀ ਮਸਜਿਦ ਦਾ ਨਿਰਮਾਣ ਕਰਵਾਇਆ ਸੀਗਾ। ਹੁਣ ਕੰਪੈਰੀਜ਼ਨ ਕਰ ਲਿਓ, ਸਿੱਖਾਂ ਦੇ ਮੁਕੱਦਸ ਅਸਥਾਨ ਦੇ ਉੱਪਰ ਹਮਲਾ ਹੁੰਦਾ, ਸਿੱਖ ਜਿਸ ਮੁਲਕ ਦੇ ਅਧੀਨ ਅਤੇ ਜਿਸ ਜਿਹੜਾ ਹਾਕਮਾਂ ਦੇ ਅੰਡਰ ਰਹਿ ਰਹੇ ਨੇ ਪੰਜਾਬ ਦੇ ਵਿੱਚ, ਕਿਉਂਕਿ ਸਿੱਖਾਂ ਦਾ ਆਪਣਾ ਇੱਥੇ ਮੁਲਕ ਹੋਇਆ ਕਰਦਾ ਸੀਗਾ, ਅੱਜ ਸਿੱਖ ਜਿਹਨਾਂ ਦੇ ਅਧੀਨ ਰਹਿ ਰਹੇ ਨੇ, ਸਿੱਖਾਂ ਨੇ ਉਹਨਾਂ ਦੇ ਅਧੀਨ ਰਹਿੰਦਿਆਂ ਹੋਇਆ ਆਪਣੇ ਮੁਕੱਦਸ ਅਸਥਾਨ ਦੇ ਉੱਪਰ ਹਮਲਾ ਕਰਨ ਵਾਲੀ ਦੋਸ਼ੀ ਹਾਕਮ ਨੂੰ ਉਹਦੇ ਘਰੇ ਹੀ ਗੱਡੀ ਚਾੜ ਦਿੱਤਾ ਸੀਗਾ। ਇੰਦਰਾ ਗਾਂਧੀ ਦੀ ਗੱਲ ਕਰਦਾ ਮੈਂ, ਸੋ ਆਹ ਹੈ ਕੰਪੈਰੀਜ਼ਨ। ਪਰ ਉਹ ਲੋਕ ਕੀ ਕਰਦੇ ਹੈਗੇ ਆ, ਜੇ ਉਹਨਾਂ ਦੀ ਇਹ ਗੱਲ ਮੰਨ ਵੀ ਲਈ ਜਾਵੇ ਕਿ ਉੱਥੇ ਰਾਮ ਮੰਦਰ ਪਹਿਲਾਂ ਹੁੰਦਾ ਸੀ, ਤਦ ਵੀ ਅਗਲੇ ਇਹ ਸੋਚਦੇ ਆ, ਜਿਹੜੀ ਵਿਚਾਰਧਾਰਾ ਬਾਰੇ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ, ਉਹਨਾਂ ਨੇ ਇੱਕ ਉਹ ਧਰਮ ਇੱਕ ਉਹ ਮਤ ਜਿਹਨੂੰ ਅੱਜ ਦੀ ਨਵੀਂ ਪੀੜ੍ਹੀ ਕਦੇ ਵੀ ਪ੍ਰਵਾਨ ਕਰਨ ਨੂੰ ਤਿਆਰ ਨਹੀਂ ਹੈ। ਅੱਜ ਕੌਣ ਇਹ ਗੱਲ ਪ੍ਰਵਾਨ ਕਰਨ ਨੂੰ ਤਿਆਰ, ਕਿਹੜੀ ਬੀਬੀ ਇਹ ਪ੍ਰਵਾਨ ਕਰਨ ਨੂੰ ਤਿਆਰ ਹੈ ਕਿ ਸਾਡੇ ਕਿਸੇ ਧਾਰਮਿਕ ਗ੍ਰੰਥ ਦੇ ਵਿੱਚ ਲਿਖਿਆ ਹੋਵੇ ਕਿ ਔਰਤ ਪੈਰ ਦੀ ਜੁੱਤੀ ਹੁੰਦੀ ਹੈ? ਮੈਨੂੰ ਕੋਈ ਦੱਸ ਦੇਵੇ ਜੀ, ਇਹਨਾਂ ਦੀ ਕਮਿਊਨਿਟੀ ਦੇ ਵਿੱਚੋਂ ਕੋਈ ਮੈਡਮ ਦੱਸ ਦੇਵੇ ਉੱਠ ਕੇ ਕਿ ਅਸੀਂ ਪੈਰ ਦੀ ਮਰਦ ਦੀ ਪੈਰ ਦੀ ਜੁੱਤੀ ਬਣਨ ਨੂੰ ਤਿਆਰ ਹਾਂ, ਕੋਈ ਦੱਸ ਦੇਵੇ। ਤੋ ਨਵੀਂ ਪੀੜ੍ਹੀ ਦੇ ਜਿਹੜੇ ਇਹਨਾਂ ਦੇ ਨਾਲ ਉਹ ਦੱਸ ਦੇਣ ਕਿ ਜਿਹੜੀਆਂ ਪੁਰਾਣੀਆਂ ਰਵਾਇਤਾਂ ਉਹਨਾਂ ਦੇ ਮਨੂ ਸਮ੍ਰਿਤੀ ਵਿੱਚ ਜੋ ਲਿਖਿਆ ਹੋਇਆ ਕੋਈ ਵੀ ਉਹਨੂੰ ਕਰਨ ਨੂੰ ਤਿਆਰ ਨਹੀਂ ਹੈਗਾ। ਉਹਦੇ ਬਾਵਜੂਦ ਵੀ ਰਾਜ ਦੇ ਸੈਣੀ ਸਾਹਿਬ ਕ੍ਰਿਸ਼ਮੇ ਹੁੰਦੇ ਨੇ, ਉਹਨਾਂ ਨੇ ਜਦੋਂ ਰਾਜ ਭਾਗ ਸਥਾਪਿਤ ਕੀਤਾ ਅਤੇ ਉਹਨਾਂ ਨੇ ਉਹ ਸਾਰਾ ਕੁਝ ਕਰ ਲਿਆ। ਇੱਕ ਇਹ ਪਹਿਲੂ ਹੋ ਗਿਆ, ਦੂਜਾ ਪਹਿਲੂ। ਹੁਣ ਮੁਸਲਮਾਨ ਭਾਈਚਾਰਾ, ਉਹਨਾਂ ਵੱਲ ਵੀ ਤੁਹਾਨੂੰ ਦੇਖਣ ਦੀ ਜ਼ਰੂਰਤ ਹੈ, ਉਹਨਾਂ ਦਾ ਧਾਰਮਿਕ ਅਸਥਾਨ ਹੈ, ਉਹਨਾਂ ਦੀ ਉਸ ਪ੍ਰਤੀ ਸ਼ਰਧਾ ਹੈ, ਉਹਨਾਂ ਦਾ ਰਵੱਈਆ ਕੀ ਰਿਹਾ? ਜਿਹੜੇ ਨਾ ਛਾਤਰ ਲੋਕ ਹੁੰਦੇ ਨੇ ਸੈਣੀ ਸਾਹਿਬ, ਕਈ ਵਾਰਾਂ ਹੁਣ ਜਦੋਂ ਨਾ ਇਹਨਾਂ ਦੀਆਂ ਹਰਕਤਾਂ ਨੂੰ ਤੁਸੀਂ ਦੇਖਦੇ ਹੋ, ਤੁਸੀਂ ਦੇਖਿਆ ਹੋਊਗਾ, ਕਈ ਵਾਰ ਸੁਣਿਆ ਹੋਊਗਾ, ਸੁਧੀਰ ਸੂਰੀ ਜਿਹਨੂੰ ਸੰਦੀਪ ਸਿੰਘ ਸੰਨੀ ਨੇ ਗੱਡੀ ਚਾੜਤਾ ਸੀਗਾ ਪਿੱਛੇ ਜਿਹੇ, ਸੂਰੀ ਇਸ ਕਿਸਮ ਦੀਆਂ ਗੱਲਾਂ ਕਰਿਆ ਕਰਦਾ ਹੁੰਦਾ ਸੀਗਾ। ਅੱਜ ਵੀ ਵੀਡੀਓ ਪਈਆਂ ਹੋਈਆਂ ਨੇ, ਸਾਂਭ ਕੇ ਰੱਖੀਆਂ ਹੋਈਆਂ ਨੇ, ਕਈ ਤੁਹਾਡੇ ਵਰਗੇ ਸੁਹਿਰਦ ਪੱਤਰਕਾਰਾਂ ਨੇ ਸਾਂਭ ਕੇ ਰੱਖੀਆਂ ਹੋਈਆਂ, ਕਿਉਂਕਿ ਚੈਨਲ ਬੰਦ ਕਰ ਦਿੰਦੇ ਆ ਕਈ ਵਾਰ ਉਹ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਸਿੱਖਾਂ ਦਾ ਜਿਹੜਾ ਧਾਰਮਿਕ ਸਥਾਨ ਸਵਰਣ ਮੰਦਿਰ, ਉਹਨੂੰ ਸਵਰਣ ਮੰਦਿਰ ਲਫ਼ਜ਼ ਬੋਲਦੇ ਆ, ਉਹ ਜਿਹੜਾ ਕਹਿੰਦਾ ਵੀ ਉਹ ਜਿਹੜਾ ਸਥਾਨ ਆ ਨਾ ਬ੍ਰਹਮਾ ਦਾ ਅਸਥਾਨ ਵਾ, ਕਹਿੰਦਾ ਬ੍ਰਹਮਾ ਦਾ ਮੰਦਿਰ ਵਾ ਉਹ, ਜਿੱਥੇ ਅੱਜ ਸਿੱਖ ਕਾਬਜ਼ ਹੋ ਕੇ ਸਵੇਰ ਤੋਂ ਲੈ ਕੇ ਅਤੇ ਰਾਤ ਤੱਕ ਆਪਣੇ ਹਿਸਾਬ ਨਾਲ ਉਹਨਾਂ ਨੇ ਉੱਥੋਂ ਦਾ ਸਿਸਟਮ ਚਲਾਇਆ ਹੋਇਆ, ਉਹ ਇੱਦਾਂ ਦੀ ਗੱਲ ਕਰਿਆ ਕਰਦਾ ਹੁੰਦਾ ਸੀਗਾ। ਹੁਣ ਦੂਜਾ ਪਹਿਲੂ ਇਹ ਹੈਗਾ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਤੁਸੀਂ ਜਿਹੜੀ ਚੀਜ਼ ਦੱਸ ਰਹੇ ਹੋ ਸਵਰਣ ਮੰਦਿਰ, ਤੇ ਤੁਹਾਨੂੰ ਪਤਾ ਵੀ ਹੋਊਗਾ ਕਿ ਅੱਜ ਤੋਂ ਤਕਰੀਬਨ 6-7 ਸਾਲ ਪਹਿਲਾਂ ਰਾਮ ਦੀਆਂ ਇੱਟਾਂ ਨਾਲੀ ਦੇ ਵਿੱਚ ਲਾ ਰਹੇ ਸੀ, ਬਹੁਤ ਵੱਡਾ ਬਵਾਲ ਉੱਠਿਆ ਸੀ ਉਸ ਚੀਜ਼ ਦਾ। ਉਹ ਇੱਟਾਂ ਨਸ਼ਰ ਮੈਂ ਆਪਣੇ ਚੈਨਲ ਤੇ ਕੀਤੀਆਂ ਹੋਈਆਂ ਨੇ, 2018-19 ਦੀ ਗੱਲ ਹੈ, ਨਾਲੀਆਂ ਦੇ ਵਿੱਚ ਰਾਮ ਨਾਮ ਦੀਆਂ, ਮਤਲਬ ਇੱਟ ਦੇ ਉੱਤੇ ਇੱਕ ਤਾਂ FKC ਕੁਛ ਐਵੇਂ ਲਿਖਿਆ ਹੁੰਦਾ, ਅਲੱਗ ਅਲੱਗ ਬ੍ਰਾਂਡ ਜਿੱਦਾਂ ਇੱਟਾਂ ਦੇ ਹੁੰਦੇ ਨੇ, ਉੱਤੇ ਉਹਦੇ ਹਿੰਦੀ ਦੇ ਵਿੱਚ ਰਾਮ ਲਿਖਿਆ ਸੀਗਾ ਬਿਲਕੁਲ। ਉਹ ਇੱਟਾਂ ਉਹਦੀਆਂ ਤਸਵੀਰਾਂ ਅੱਜ ਤੱਕ ਪਈਆਂ ਹੋਈਆਂ ਨੇ ਮੇਰੇ ਕੋਲ ਵੀ, ਮੈਂ ਵੀ ਸਾਂਭ ਕੇ ਰੱਖੀਆਂ ਨੇ, ਤੇ ਉਹ ਨਾਲੀ ਚ ਲੱਗ ਰਹੀਆਂ ਸੀ। ਹਾਂਜੀ, ਹੁਣ ਉਹ ਇੱਕ ਪਾਸੇ ਤਾਂ ਅਗਰ ਉਹ ਇਸ਼ਟ ਹੈ ਇਹਨਾਂ ਦਾ ਰਾਮ,
ਨਾਲੀ ਦੇ ਵਿੱਚ ਰਾਮ ਨਾਮ ਦੀਆਂ ਇੱਟਾਂ ਬੇਅਦਬੀ ਆ, ਇਸ਼ਕ ਦੀ ਵੀ, ਪਰ ਉਹ ਬੇਅਦਬੀ ਸੋਚ ਸਮਝ ਕੇ ਕਰਵਾਈ ਜਾ ਰਹੀ ਸੀ ਕਿ 5-7-10 ਸਾਲਾਂ ਬਾਅਦ, 20 ਸਾਲਾਂ ਬਾਅਦ ਕਿਤੋਂ ਪੱਟ ਪਟਾਈਏ ਦੇ ਵਿੱਚ ਇੱਕ ਇੱਟ ਵੀ ਰਾਮ ਨਾਮ ਦੀ ਨਿਕਲੇ, ਤੇ ਇਹ ਚੀਕਾਂ ਮਾਰ ਕੇ ਚੜ੍ਹਨਾ ਸੀ, ਦੇਖੋ ਜੀ ਇਹ ਸਾਡੇ ਇਸ਼ਕ ਦਾ ਮੰਦਿਰ ਹੈ, ਇਹ ਹਰੀ ਕਾ ਮੰਦਿਰ ਹੈ, ਇਹ ਹਰੀ ਰਾਮ ਕਾ ਮੰਦਿਰ ਹੈ, ਇਹ ਸਵਰਨ ਮੰਦਿਰ ਜਿਹੜਾ ਆ ਇਹ ਉਸ ਜ਼ਮਾਨੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਉਸ ਤੋਂ ਪਹਿਲਾਂ ਗੁਰੂਆਂ ਨੇ ਮੁਸਲਮਾਨਾਂ ਦਾ ਮੁਕੱਦਸ ਸਥਾਨ ਹੁੰਦਾ ਸੀ, ਹਿੰਦੂਆਂ ਦਾ ਮੁਕੱਦਸ ਸਥਾਨ ਹੁੰਦਾ ਸੀ, ਉਹਨੂੰ ਢਹਿ ਢੇਰੀ ਕਰਕੇ ਸਵਰਨ ਮੰਦਿਰ ਬਣਾਇਆ, ਇਹ ਤਾਂ ਸਾਡਾ ਆ ਜੀ। ਸੋ ਇਹ ਜਿਹੜੀਆਂ ਸਕੀਮਾਂ ਨੇ ਇਹ ਇੱਕ ਹੱਲ, ਕਿਉਂਕਿ ਸਿੱਖ ਇਤਿਹਾਸ ਬਹੁਤ ਪੁਰਾਣਾ ਨਹੀਂ ਆ ਜੀ, 550-600 ਸਾਲ ਦਾ ਜਿਹੜਾ ਇਤਿਹਾਸ ਹੈਗਾ ਉਹ ਔਨ ਰੈਕਰਡ ਹੈ ਜੀ, ਔਨ ਰਿਕਾਰਡ ਹੈ, ਉਹਦੀਆਂ ਸਾਡੇ ਕੋਲ ਸਬੂਤ ਇੱਕ ਇੱਕ ਚੀਜ਼ ਦੇ ਹੈਗੇ ਨੇ, ਸਾਡੇ ਕੋਲ ਪੁਰਾਣੇ ਖਰੜੇ ਹੈਗੇ ਨੇ ਮੌਜੂਦ, ਇਤਿਹਾਸਿਕ ਤੱਥ ਹੈਗੇ ਨੇ ਮੌਜੂਦ, ਸਥਾਨ ਹੈਗੇ ਨੇ, ਬਾਬੇ ਨਾਨਕ ਦੀਆਂ ਉਦਾਸੀਆਂ ਹੈਗੀਆਂ ਨੇ, ਬਸ ਗੱਲ ਇੱਥੇ ਮੁੱਕਦੀ ਹੈ ਵੀ ਇਹ ਸਿੱਖਾਂ ਨੂੰ ਨੱਪ ਨਹੀਂ ਸਕਦੇ ਉਸ ਤਰੀਕੇ ਨਾਲ ਜਿੱਦਾਂ ਉਹਨਾਂ ਨੂੰ ਨੱਪ ਲਿਆ 14ਵੀਂ ਸਦੀ ਦਾ ਕਹਿ ਕੇ। ਹੁਣ ਉੱਥੇ ਹੀ ਅਗਰ ਮਸਜਿਦ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਜਦੋਂ ਉਹਦੀ ਖੁਦਾਈ ਸ਼ੁਰੂ ਹੋਈ ਸੀ ਤਾਂ ਥੱਲਿਓਂ ਬੁੱਧ ਧਰਮ ਦੀਆਂ ਮੂਰਤੀਆਂ ਨਿਕਲੀਆਂ ਸੀ ਕੁਛ, ਹੁਣ ਉਹਨੂੰ ਵੀ ਅਸੀਂ ਕਿਹੜੇ ਤਰੀਕੇ ਨਾਲ ਦੇਖੀਏ ਫਿਰ, ਜੇ ਉਹ ਹਿੰਦੂਆਂ ਦਾ ਮੁਕੱਦਸ ਸਥਾਨ ਸੀਗਾ ਹੋਵੇ, ਪਰ ਬੁੱਧ ਮਤਲਬ ਬੁੱਧ ਦੀਆਂ ਮੂਰਤੀਆਂ ਨਿਕਲਦੀਆਂ ਥੱਲਿਓਂ, ਤੇ ਹੁਣ ਉੱਥੇ ਅਸੀਂ ਕਹੀਏ ਵੀ ਉਹ ਅਸੀਂ ਬੁੱਧ ਧਰਮ ਦਾ ਅੰਤ ਕਿੱਦਾਂ ਕੀਤਾ ਸੀ ਅਸੀਂ ਉਹ ਵੀ ਨੀ ਭੁੱਲਦੇ, ਤੇ ਉਹਨਾਂ ਦੀ ਰੈਫਰੈਂਸ ਲਾਇਬ੍ਰੇਰੀ ਕਿੱਦਾਂ ਇਹਨਾਂ ਨੇ ਸਾੜੀ ਸੀ, ਉਹਨਾਂ ਦੇ ਗ੍ਰੰਥ ਕਿੱਦਾਂ ਅਗਨ ਭੇਟ ਕੀਤੇ ਸੀ, ਬਿਲਕੁਲ ਉਹਨਾਂ ਦੇ ਕਿੱਦਾਂ ਜਿਹੜੇ ਬੁੱਧ ਮੱਠ ਸੀਗੇ ਉਹ ਕਿੱਦਾਂ ਢਹਿ ਢੇਰੀ ਕੀਤੇ ਗਏ, ਕਿੱਦਾਂ ਉਹਨਾਂ ਨੂੰ ਦਫ਼ਨ ਨਿਸ਼ਚੇ ਨਬੂਦ ਕਰਕੇ ਰੱਖ ਦਿੱਤਾ ਜੀ, ਬਿਲਕੁਲ ਉਹਨਾਂ ਦੀ ਹੋਂਦਾ ਸੀ ਜਿਹੜੀ ਸੀਗੀ ਉਹਨੂੰ ਇੱਥੇ ਇੱਥੇ ਭਾਰਤ ਦੇ ਵਿੱਚ, ਕਿਉਂਕਿ ਤੁਸੀਂ ਦੇਖੋ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਮੈਂ ਸਨੀ ਸਾਹਿਬ ਜਿਹੜੀ ਤੁਸੀਂ ਗੱਲ ਕਰਕੇ ਹੋਟੋ ਨਾ, ਤੁਸੀਂ ਆਹ ਬੜੀ ਵਧੀਆ ਗੱਲ ਕੀਤੀ ਹੈ, ਤੁਸੀਂ ਉਹਨਾਂ ਦੇ ਕੰਮ ਕਰਨ ਦਾ ਢੰਗ ਤਰੀਕਾ ਤੁਸੀਂ ਦੇਖੋ, ਇੱਕ ਬੜਾ ਹੈਰਾਨੀਜਨਕ ਔਰ ਬੜਾ, ਮੈਂ ਹੁਣ ਕਈ ਵਾਰੀ ਲਫ਼ਜ਼ ਬੋਲਦਾ ਉਹਨਾਂ ਨੇ ਕਿ ਬੜਾ ਵਧੀਆ ਯਾਰ, ਦੇਖੋ ਇੱਕ ਸ਼ਾਤਰਤਾ ਹੁੰਦੀ ਹੈ ਨਾ ਜੀ, ਸ਼ਾਤਰਤਾ ਵੀ ਕਿੰਨੀ ਵਧੀਆ, ਕਿੰਨੀ ਹੈਰਾਨੀ, ਬੁੱਧ ਮਤ ਇਸੇ ਹੀ ਮੁਲਕ ਦੇ ਵਿੱਚ ਪੈਦਾ ਹੁੰਦਾ ਕਹਿ ਲਓ, ਔਰ ਇੱਥੇ ਹੀ ਹੁੰਦਾ ਸਾਰਾ ਕੁਝ, ਇੱਥੇ ਹੀ ਪ੍ਰਫੁੱਲਿਤ, ਔਰ ਇੱਥੇ ਹੀ ਇਸੇ ਹੀ ਮੁਲਕ ਦੇ ਵਿੱਚ ਤੁਸੀਂ ਦੇਖੋ ਇਹਨਾਂ ਲੋਕਾਂ ਨੇ ਕਿ ਇਹ ਪਾਰ ਜਿਸਨੇ ਇੱਥੇ ਸਾਤੋਂ ਸਮੁੰਦਰ, ਕਿਉਂਕਿ ਸਾਰੇ ਪਾਸੇ ਬੁੱਧ ਮਤ ਫੈਲਿਆ, ਕਿ ਇਹ ਪਾਰ ਜਿਸਨੇ ਇੱਥੇ ਸਾਤੋਂ ਸਮੁੰਦਰ ਵੋ ਡੂਬਾ ਦਹਾਨੇ ਮੇਂ ਗੰਗਾ ਕੇ ਆਕਰ, ਉਹ ਗੰਗਾ ਦੇ ਦਹਾਨੇ ਵਿੱਚ ਆਣ ਕੇ ਡੁੱਬ ਗਿਆ, ਭਾਵ ਕਿ ਇਹਨਾਂ ਨੇ ਜਿਹੜਾ ਸਾਰੇ ਪਾਸੇ ਧਰਮ ਫੈਲਿਆ ਉਹਨੂੰ ਗੰਗਾ ਦੇ ਸਮੁੰਦਰ ਦੇ ਵਿੱਚ ਉਹਨਾਂ ਨੇ ਡੋਬ ਲਿਆ, ਭਾਵ ਕਿ ਉਹਨੂੰ ਬ੍ਰਾਹਮਣ ਉਹਨੂੰ ਆਪਣੇ ਢਿੱਡ ਦੇ ਅੰਦਰ ਜਜ਼ਬ ਕਰ ਲਿਆ, ਭਾਵ ਆਇਆ ਜਿਹੜੀ ਨਾ ਆਪਾਂ ਕਈ ਵਾਰ ਗੱਲ ਕਰਦੇ ਹਾਂ ਕਿ ਸਿੱਖਾਂ ਦੀ ਵੀ ਅਡਰੀ ਅਤੇ ਨਿਆਰੀ ਹੋਣ ਦਾ ਸਤੀ ਨੂੰ ਉਹਨਾਂ ਵੱਲੋਂ ਨਿਗਲਣ ਦੇ ਯਤਨ ਕੀਤੇ ਜਾ ਰਹੇ ਨੇ, ਤਾਂ ਆਹੀ ਚੀਜ਼ ਹੈਗੀ ਆ, ਜਿਵੇਂ ਬੁੱਧ ਮਤ ਨੂੰ ਉਹਨਾਂ ਨੇ ਨਿਗਲ ਲਿਆ, ਹੁਣ ਅੱਜ ਤੁਸੀਂ ਦੇਖੋ ਸਿੱਖ ਪੂਰੇ ਵਰਲਡ ਦੇ ਵਿੱਚ ਫੈਲੇ ਹੋਏ ਆ, ਬਾਵਜੂਦ ਇਹਦੇ ਪੰਜਾਬ ਦੇ ਵਿੱਚ ਤੁਹਾਡੀ ਸਥਿਤੀ ਕੀ ਹੈਗੀ ਆ, ਤੁਸੀਂ ਆਪਾਂ ਰੋਜ਼ ਆਏ ਦਿਨ ਗੱਲ ਕਰਦੇ ਹਾਂ, ਤੁਸੀਂ ਪੱਤਰਕਾਰ ਆ, ਮੈਂ ਵੀ ਪੱਤਰਕਾਰ, ਆਪਾਂ ਰੋਜ਼ ਗੱਲ ਕਰਦੇ ਹਾਂ, ਆਮ ਲੋਕ ਵੀ ਗੱਲ ਕਰਦੇ ਆ, ਸੋਸ਼ਲ ਮੀਡੀਆ ਦੇ ਯੁੱਗ ਆ, ਪੰਜਾਬ ਦੀ ਹੀ ਧਰਤੀ ਜਿੱਥੇ ਆਪਾਂ ਕਹਿੰਦੇ ਹਾਂ ਕਿ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਜਿਸ ਧਰਤੀ ਦੇ ਉੱਪਰ ਖਾਲਸਾ ਪ੍ਰਗਟ ਹੁੰਦਾ ਉਸੇ ਹੀ ਧਰਤੀ ਦੇ ਉੱਪਰ ਖਾਲਸੇ ਨੂੰ ਨੱਪ ਰਹੇ ਆ, ਉਹ ਤੁਹਾਡੀ ਹੋਂਦ ਅਸਤੀ ਨੂੰ ਤੁਹਾਡੇ ਤੋਂ ਖਤਮ ਕਰ ਰਹੇ ਆ। ਤਾਂ ਜਿਹੜੀ ਸੂਰੀ ਗੱਲ ਕਰਿਆ ਕਰਦਾ ਹੁੰਦਾ ਸੀ ਨਾ ਜੀ, ਉਹ ਕੀ ਕਰਦੇ ਹੈਗੇ ਆ, ਆਹੀ ਤੁਸੀਂ ਤਾਂ ਲਫ਼ਜ਼ ਬੋਲਿਆ ਸੈਣੀ ਸਾਹਿਬ 5-10 ਸਾਲ, ਵੀ 5-10 ਸਾਲ ਬਾਅਦ ਆਪਾਂ ਉਹ ਇੱਟਾਂ ਪੱਟ ਲਾਂਗੇ, 5-10 ਸਾਲ ਤਾਂ ਬੜੇ ਥੋੜ੍ਹੇ ਆ ਜੀ, 5-10 ਸਾਲ ਜੇ ਕੋਈ ਸੋਚ ਕੇ ਚੱਲੂਗਾ ਨਾ ਤਾਂ ਫਿਰ ਤਾਂ ਕੋਈ ਬੰਦਾ ਸੋਚ ਸਕਦਾ, ਜਿਹੜੇ ਜਾਗਰੂਕ ਲੋਕ ਹੁੰਦੇ ਨੇ, ਜਿਹੜੇ ਪਹਿਰੇਦਾਰ ਹੁੰਦੇ ਨੇ ਕਿਸੇ ਵੀ ਕੌਮ ਦੇ, ਉਹ ਸੋਚ ਸਕਦੇ ਕਿ ਕੋਈ ਨਹੀਂ 5-10 ਸਾਲ ਤੱਕ ਤਾਂ ਆਪਾਂ ਹੈਗੇ ਹਾਂ, ਕੋਈ ਐਡੀ ਗੱਲ ਨਹੀਂ ਹੈਗੀ, ਦੇਖ ਲਾਂਗੇ ਕੀ ਕਰਦੇ ਆ। ਸੈਣੀ ਸਾਹਿਬ ਐਵੇਂ ਨਹੀਂ ਹੈਗਾ, ਉਹ ਤਾਂ 100 ਸਾਲ ਤੋਂ ਵੀ ਵਧੇਰੇ ਲੰਬੇ ਸਮੇਂ ਦੀ ਪਲੈਨਿੰਗ ਕਰਕੇ ਚੱਲਦੇ ਆ। ਤੁਸੀਂ ਵੇਖੋ ਉਹਨਾਂ ਦਾ ਜਿਹੜਾ ਏਜੰਡਾ ਹੈਗਾ, ਮੁਲਕ ਆਜ਼ਾਦ ਹੋਏ ਨੂੰ 76-77 ਬੜੇ ਹੁੰਦੇ ਆ, ਔਰ ਜਿਹੜਾ ਉਹਨਾਂ ਦਾ ਏਜੰਡਾ ਸੀਗਾ ਉਹ ਤਾਂ ਇਸ ਮੁਲਕ ਦੇ, ਇਹਨਾਂ ਦੇ ਹਿਸਾਬ ਨਾਲ ਮੁਲਕ ਆਜ਼ਾਦ ਹੋਣ ਤੋਂ ਵੀ ਕਿਤੇ ਪਹਿਲਾਂ ਦਾ, 24-25 ਸਾਲ ਪਹਿਲਾਂ ਦਾ ਹੈਗਾ ਉਹ ਵਾਲਾ, ਜਿਹੜਾ ਇਹਨਾਂ ਦਾ ਏਜੰਡਾ ਹੈਗਾ ਹਿੰਦੂ ਰਾਸ਼ਟਰ ਵਾਲਾ। ਜਦੋਂ ਇੱਥੇ ਅੰਗਰੇਜ਼ ਕਾਬਜ ਸੀਗੇ ਉਹਨਾਂ ਦੇ ਤਾਂ ਆਪਣੇ ਏਜੰਡੇ ਉਦੋਂ ਦੇ ਉਹਨਾਂ ਦੇ ਤੈਅ ਕੀਤੇ ਹੋਏ ਆ, ਔਰ ਉਦੋਂ ਤੋਂ ਲੈ ਕੇ ਲਗਾਤਾਰ ਉਹ ਆਪਣੇ ਏਜੰਡੇ ਵੱਲ ਨੂੰ ਵੱਧ ਰਹੇ ਨੇ, ਔਰ ਲਗਾਤਾਰ ਵੱਧ ਵੱਧ ਕੇ ਉਹ ਕਿਸ ਲੈਵਲ ਤੱਕ ਜਾ ਪਹੁੰਚੇ। ਔਰ ਜਿਹੜੀ ਉਹਨਾਂ ਨੇ ਗੱਲ ਆਖੀ ਹੈ ਨਾ ਕਿ ਉਹ ਅਸਲ ਵਿੱਚ ਕਰਦੇ ਕੀ ਹੈਗਾ, ਸੈਣੀ ਸਾਹਿਬ ਇੱਕ ਨਾ ਕਹਾਣੀ ਬੁਣੀ ਜਾਂਦੀ ਹੈ, ਹੁਣ ਜਿਵੇਂ ਤੁਹਾਡਾ ਘਰ ਹੈ, ਤੁਹਾਡਾ ਸਟੂਡੀਓ ਹੈ, ਤੁਹਾਡਾ ਚੈਨਲ ਹੈ, ਕਹਾਣੀ ਘੜੀ ਜਾਂਦੀ ਹੈ, ਪਹਿਲਾਂ ਉਹ ਸਿੱਧਾ ਹੱਥ ਨਹੀਂ ਪਾਉਂਦੇ ਆ ਕੇ, ਮੇਰੀ ਕੀ ਹਿੰਮਤ ਹੈ ਕਿ ਮੈਂ ਤੁਹਾਨੂੰ ਤੁਹਾਡੇ ਘਰ ਦੇ ਵਿੱਚੋਂ ਆਣ ਕੇ ਬਾਹਰ ਕੱਢ ਦਿਆਂ, ਨਹੀਂ ਨਹੀਂ ਤੁਹਾਡੇ ਮਹੱਲੇ ਵਾਲਿਆਂ ਨੇ ਇਕੱਠੇ ਹੋਣਾ, ਉਹਨੇ ਕਹਿਣਾ ਯਾਰ ਇਹਨੂੰ ਫੜ ਕੇ ਢਾਓ, ਯਾਰ ਸਾਡੀ ਭਾਵੇਂ ਸੈਣੀ ਸਾਹਿਬ ਨਾਲ ਬਣਦੀ ਨਹੀਂ ਬਣਦੀ, ਬਾਹਰੋਂ ਆ ਕੇ ਕਿਸੇ ਹੋਰ ਸ਼ਹਿਰੋਂ ਬੰਦਾ ਆ ਕੇ ਸੈਣੀ ਸਾਹਿਬ ਨੂੰ ਉਹਦੇ ਘਰ 'ਚੋਂ ਕੱਢ ਦੇਵੇ, ਇੱਦਾਂ ਕਿੱਦਾਂ ਹੋ ਸਕਦਾ ਯਾਰ, ਨਹੀਂ ਹੋਣ ਦਿੰਦਾ। ਉਹ ਫਿਰ ਕੀ ਕਰਦੇ ਹੈਗੇ ਬੰਦੇ, 100 ਸਾਲ ਦੀ ਪਲੈਨਿੰਗ ਹੁੰਦੀ ਹੈ, ਜਿਹੜੇ ਤੁਹਾਡੇ ਮੁਹੱਲੇ ਦੇ ਆਸੇ ਪਾਸੇ ਦੇ ਲੋਕ ਹੁੰਦੇ ਆ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ, ਜਿਹੜੇ ਵਰਕਰ ਤੁਹਾਡੇ ਕੋਲ ਕੰਮ ਕਰਦੇ ਆ ਉਹਨਾਂ ਦੇ ਨਾਲ ਰਾਬਤੇ ਕਾਇਮ ਕੀਤੇ ਜਾਂਦੇ ਆ, ਫਿਰ ਇੱਕ ਕਹਾਣੀ ਘੜੀ ਜਾਂਦੀ ਹੈ
एक कहानी घड़ के तो फिर उन्होंने प्रचारिया जाता, नाल इंतजार किया जाता कि आप अंदर तैयारी कर लीए, आप दस्तावेज तैयार कर लीए, असी अपने सैल कैम कर लीए, दस्तावेज प्लस साढ़े सैल सैल जड़े उस कलोनी जो तो, जिते तुम रेंगे जो वह सारा कुछ आप सारा कुछ कर उस तो बाद फिर इंतजार किया जाता। इंतजार इस गल का किया जाता है कि जिमें जो साढ़े राज भाग आ जाए, जिदा 47 राज भाग इन्हों के हाथ आ गया, उस तो बाद फिर 25 साल पहला जो एजेंडा तय किया जो RSS हो चाहती है उन्होंने फिर लागू करने वाले पास तुरदे आ, फिर 76 वरे फिर इंतजार करते हैं। हुण की हो गया भला, हुण उही महल्ले वाले उही कलोनी वाले जिहड़े कहिंदे सीगे कि सज्जन नूं आपां गली च नहीं वड़न देना, हुण उही सज्जन नूं हत्थी छावां करदे आ। अगे प्रीत सिंह जी घरे बैठ के दाल फुलका छकदे सीगे ते पनीर खाने सीगे, हुण गुआंढियां दे घरे चलदे मुर्गे ऐन पूरे जाहो जलाल पूरा। हुण की हो गया भला, हुण उह कहिंदे सज्जन साहब कोई गल नहीं तुसीं करिओ अटैक, कोई गल नहीं असीं तुहाडा साथ देंगे। फिर जिहड़े तुहाडे शुभ चिंतक जिन्हां नूं तुसीं अपने समझदे सीगे कि साढ़े अपने ही ने, जदों मुकद्दस स्थान के उपर हमला हुंदा ना जी, तुहाडे साढ़े वर्गे जिहड़े दीदे सीगे उन्हां दे भी काबू च सीगे, उन्हां दे ऐं हो चुक कर लिओ सी अगलिआं ने, अगर कहिंदे तुसीं हमलावर हो के आओ, फिर तुहाडे अपने भैण भरा भी कहिंदे कि तुसीं आओ सज्जन साहब तुसीं ठीक कहिंदे हो, ये घर वाकई तुहाडा ही है। सो इदां करके कहानी घड़ी जाती है कहानी, और बहुत सारे लोग जिन्हां विच हो सकदा तुहाडे अपने बच्चे भी होण, वह कहानी इन्ने वधिया तरीके नाल घड़ी हुई तो प्रभावित होकर वह भी शक्की हो जाते हैं कि पापा जी तुसीं कहने तो होंगे सके भी घर ये पुत तेरा ही आए साडा ही आए, पर अंकल की कहानी मैं पढ़ी आ, मैं कलोनी वाले ने भी गल्लां कीतियां, कलोनी वाले ने बच्चों नाल भी गल्लां कीतियां, उन्हां दीआं गल्लां सुन के मैनू भी लगन लग पिया ये घर साडा नहीं हैगा। ਇੰਨੇ ਵਧੀਆ ਤਰੀਕੇ ਨਾਲ ਸੈਣੀ ਸਾਹਿਬ ਉਹਨਾਂ ਨੇ ਕੰਮ ਕੀਤਾ, ਤੁਹਾਨੂੰ ਚੇਤੇ ਆ, ਮੈਨੂੰ ਚੇਤੇ ਆ, ਪੱਤਰਕਾਰ ਨੂੰ ਚੇਤੇ ਆ, ਉਹ ਇਹ ਗੱਲ ਕਹਿੰਦੇ ਹੁੰਦੇ ਸੀਗੇ ਉਸ ਵੇਲੇ ਲੋਕ ਕਿ ਉੱਥੇ ਬਾਬਰੀ ਮਸਜਿਦ ਨੂੰ ਢਾਹ ਕੇ ਰਾਮ ਮੰਦਿਰ ਦਾ ਨਿਰਮਾਣ ਕਰਨਾ ਇੰਨਾ ਸੌਖਾ ਨਹੀਂ ਹੈ, ਲਹੂ ਦੀਆਂ ਨਦੀਆਂ ਤਰਨੀਆਂ ਪੈਣਗੀਆਂ, ਕਿਸੇ ਨੂੰ ਲਹੂ ਦੀ ਨਦੀ ਨਹੀਂ ਤਰਨੀ ਪਈ, ਲਹੂ ਦੀ ਨਦੀ ਤਾਂ ਤਰਨੀ ਪੈਣੀ ਸੀਗੀ ਜੇ ਸੱਜਣ ਸਿੱਧਾ ਜਾ ਕੇ ਸੈਣੀ ਨੂੰ ਹੱਥ ਪਾਉਂਦਾ, ਜੇ ਪਲੈਨਿੰਗ ਨਾਲ ਪਾਇਆ ਹੋਇਆ ਕੋਈ ਲਹੂ ਦੀ ਨਦੀ ਨਹੀਂ ਤਰਨੀ ਪਈ, ਅਗਰ ਇਹਨਾਂ ਸਗੋਂ ਆਖਿਆ ਆਓ ਜੀ ਵੈਲਕਮ, ਆਹ ਸਾਰਾ ਕੁਛ ਵਾਪਰਿਆ। ਉਰੇ ਮੈਨੂੰ ਉਹੀ ਚੀਜ਼ ਆ ਸਾਰੀ ਕਹਾਣੀ ਦੇ ਵਿੱਚ, ਮੈਨੂੰ ਜਦੋਂ ਤੁਸੀਂ ਕਹਾਣੀ ਸੁਣਾ ਰਹੇ ਸੀ ਨਾ ਵੀ ਸਾਡੇ ਆਪਣੀ ਬੁਲਾਣਗੇ, ਸਾਡੇ ਆਪਣੀ ਕਹਿਣਗੇ ਆਓ ਤੁਹਾਡਾ ਘਰ ਹੈ ਜੀ, ਤੁਹਾਡਾ ਘਰ ਹੈ ਆਓ, ਤੇ ਜਿੱਦਣ ਸਾਡੇ ਘਰ ਦੇ ਉੱਤੇ ਉਹ ਹਮਲਾ ਹੋਇਆ ਜਿਹੜੇ ਕਹਿੰਦੇ ਸੀ ਅਸੀਂ ਨਾਲ ਖੜਾਂਗੇ, ਲੱਗਿਆ ਰਿਹਾ ਸੱਜਣ, ਲੱਗਿਆ ਰਿਹਾ ਸੈਣੀ, ਨਾਲ ਖੜੇ ਆ ਤੇਰੇ, ਨੱਪੀ ਰੱਖ ਕਿੱਲੀ, ਤੇ ਜਿੱਦਣ ਸੈਣੀ ਫਰੰਟ ਫਿੱਟ ਤੇ ਆਇਆ ਤੇ ਮੇਰੇ ਉੱਤੇ ਹਮਲਾ ਹੋਇਆ, ਤੇ ਉਹ ਸਾਰੀ ਕਹਾਣੀ ਦੇ ਵਿੱਚ ਨਾ ਮੈਨੂੰ ਸ੍ਰੀ ਅਕਾਲ ਤਖ਼ਤ ਸਾਹਿਬ 84 ਦਾ ਉਹ ਮੰਜ਼ਰ ਯਾਦ ਆ ਰਿਹਾ ਸੀਗਾ ਵੀ ਹਮਲੇ ਹੁੰਦੇ ਨੇ ਤੇ ਸਾਡੇ ਆਪਣੇ ਹੱਥ ਖੜੇ ਕਰਕੇ ਉਦੋਂ ਬਾਹਰ ਆਉਂਦੇ ਨੇ, ਉਦੋਂ ਥਿੰਕ ਟੈਂਕ ਨੇ ਮਾਲਾ 'ਚ ਸਾਡੇ ਆਪਣੇ ਪੱਗਾਂ ਵਾਲੇ ਉਹ ਪਰੋਏ ਹੋਏ ਸੀਗੇ, ਲੌਂਗੋਵਾਲ ਵਰਗੇ, ਰਾਮੂਵਾਲੀਏ ਵਰਗੇ, ਠੀਕ ਹੈ ਡਰੌੜੇ ਵਰਗੇ, ਜਿਹੜੇ ਨਾਲ ਰਹੇ, ਜਿਹਨਾਂ ਨੇ ਘਾਣ ਹੋਣ ਦਿੱਤਾ ਤੇ ਬਾਅਦ 'ਚ ਆ ਕੇ ਵਜ਼ੀਰੀਆਂ ਸਾਂਭੀਆਂ, ਸਾਡੇ ਸਾਹਮਣੇ ਐਗਜ਼ੈਂਪਲ ਨੇ ਜਿਹੜੀ ਕਹਾਣੀ ਤੁਸੀਂ ਸੁਣਾਈ ਜੀ, ਮਤਲਬ ਉਹ ਸਿੰਪਲ ਸਿਰਫ ਬਾਬਰੀ ਮਸਜਿਦ ਨਹੀਂ, ਉਹ ਦਰਬਾਰ ਸਾਹਿਬ ਦੇ ਨਾਲ ਵੀ ਪੂਰੀ ਤਰ੍ਹਾਂ ਬਹਿੰਦੀ ਹੈ, ਮੈਚ ਕਰਦੀ ਹੈ, ਉਹ ਤਾਂ ਹੈ ਕਿਉਂਕਿ ਉਹ ਅੱਗੇ 50 ਸਾਲ ਦਾ, ਜਿਹੜਾ ਤੁਸੀਂ ਕਿਹਾ 100 ਸਾਲ ਦਾ, ਉਹਨਾਂ ਦਾ ਰੋਡ ਮੈਪ ਬਣਿਆ ਆ, ਉਹ ਸਾਡੇ ਵਾਂਗੂ ਅਗਰੈਸ਼ਨ ਚ ਆ ਕੇ ਗੁੱਸੇ ਚ ਆ ਗਏ, ਕਿਉਂਕਿ ਅਸੀਂ ਸਿੱਖ ਸਟੇਜਾਂ ਤੋਂ ਵੀ ਦੇਖਦੇ ਹਾਂ ਜ਼ਿਆਦਾਤਰ, ਠੀਕ ਹੈ, ਅਸੀਂ ਪ੍ਰਚਾਰ ਦੇ ਜਾਇ ਤੋਂ ਪ੍ਰੇਮ ਖੇਲਣ ਕਾ ਚਾਹੋ ਸਿਰ ਧਰ ਤਲੀ ਗਲੀ ਮੋਰੇ ਆਓ, ਤੇ ਕਈ ਅਖੌਤੀ ਸਾਡੇ ਹੈਗੇ ਨੇ, ਆਓ ਸਿੰਘੋ ਸਿਰ ਦੇਣੇ ਆ, ਸਿਰ ਦੇਣੇ ਆ, ਕੋਈ ਗੱਲ ਨੀ ਕਰਦਾ ਨੌਜਵਾਨਾਂ ਨੂੰ ਕਿ ਵਰਤ ਵੀ ਲਓ। ਨਾਲੇ ਇੱਥੇ ਜਿਹੜੀ ਨਾ ਤੁਸੀਂ ਗੁਰਬਾਣੀ ਦੀ ਪੰਕਤੀ ਬੋਲਦੇ ਆ ਨਾ, ਇਹਦੇ ਅਰਥ ਭਾਵ ਵੀ ਸਾਨੂੰ ਵੈਸੇ ਚੰਗੀ ਤਰ੍ਹਾਂ ਦੁਵੱਲੀ ਤਰ੍ਹਾਂ ਸਮਝਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਕੋਈ ਵੀ ਜਿਹੜੇ ਗੁਰਬਾਣੀ ਦੇ ਅਰਥ ਵਾ ਉਹ ਪੱਕਾ ਨਹੀਂ ਹੈਗਾ ਕਿ ਜੋ ਮੈਂ ਕਰ ਦਿੱਤੇ ਆ ਤੇ ਸਿੱਧੀ ਵੀ ਅਰਥ ਉਹੀ ਹੈ, ਬੜੀ ਗਹਿਰਾਈ ਹੁੰਦੀ ਹੈ, ਜੋ ਤੋਂ ਪ੍ਰੇਮ ਖੇਲਣ ਕਾ ਚਾਹੋ ਸਿਰ ਧਰ ਤਲੀ ਗੁਲੀ ਮੁਰੀ ਆਓ। ਹੁਣ ਇੱਕ ਜਿਹੜਾ ਪ੍ਰੇਮ ਦੀ ਖੇਡ ਆ ਨਾ ਜੀ, ਉਹ ਬੰਦਾ ਨਾ ਇੱਕ ਪਿਆਰਾ ਜਿਹੜਾ ਹੈਗਾ ਦੂਜੇ ਪਿਆਰ ਕਰਨ ਵਾਲੇ ਨੂੰ ਪਤਾ ਕੀ ਕਹਿੰਦਾ, ਉਹ ਇਹ ਨਹੀਂ ਕਹਿੰਦਾ ਵੀ ਸਿਰ ਵੱਢ ਕੇ ਤੇ ਤੂੰ ਮੇਰੇ ਕੋਲ ਨੂੰ ਫਿਰ ਆ ਜਾ, ਉੱਥੇ ਕਈ ਵਾਰ ਆਹ ਵੀ ਗੱਲ ਹੁੰਦੀ ਹੈ ਭਈ ਜੋ ਤੋਂ ਪ੍ਰੇਮ ਖੇਡਣ ਕਾ ਚਾਹੋ ਸਿਰ ਧਰ ਤਲੀ ਗਲੀ ਮੋਰਿਓ, ਭਈ ਆਪਣਾ ਆਪਾਂ ਮੈਨੂੰ ਸਮਰਪਿਤ ਕਰਕੇ ਤੇ ਫਿਰ ਮੇਰੇ ਕੋਲ ਆ, ਆਪਾਂ ਦੋ ਸੱਜਣ ਮਿੱਤਰ ਵਾ, ਪਤੀ ਪਤਨੀ ਆ, ਪਿਓ ਧੀ ਆ, ਭੈਣ ਭਰਾ ਆ, ਸੱਜਣ ਕਿੱਦਾਂ ਨਿਭਦੀ ਭਲਾ, ਐਂ ਨਿਭਦੀ ਨਾ ਜੀ, ਅਗਲਾ ਕਹਿੰਦਾ ਆਪਣੀ ਹੁਸ਼ਿਆਰੀ ਨਾ ਮਾਰਿਆ ਕਰ ਯਾਰ, ਫਿਰ ਨਹੀਂ ਨਿਭਦੀ ਮੇਰੀ, ਏਦਾਂ ਹੀ ਆ ਨਾ ਜੀ, ਭਈ ਆਪਣਾ ਸ਼ਬਦ ਗੁਰੂ ਦੇ ਨਾਲ ਜੁੜਨਾ ਆ, ਹਾਂਜੀ, ਤੇ ਤਾਂ ਵੀ ਤੁਸੀਂ ਅਗਰ ਸ਼ਬਦ ਗੁਰੂ ਦੇ ਨਾਲ ਵੀ ਜੁੜਨਾ ਆ ਤਾਂ ਵੀ ਆਪਣਾ ਸਭ ਕੁਝ ਤਿਆਗ ਕੇ ਤੁਸੀਂ ਪੂਰੀ ਤਰ੍ਹਾਂ ਸਮਰਪਿਤ ਹੋਵੋ ਤਾਂ ਦੋਨੋਂ ਚੀਜ਼ਾਂ ਹਾਂਜੀ, ਜਿਹੜਾ ਸਿਰ ਜਿਹਦਾ ਹੈਗਾ ਜੇ ਇਹ ਘਟਾਉਣ ਦੀ ਲੋੜ ਪਈ ਤੇ ਤਦ ਵੀ ਆ, ਦੋਨੋਂ ਹੀ ਤਰ੍ਹਾਂ ਆ, ਹਾਂਜੀ ਏਦਾਂ ਤਦ ਵੀ, ਕਿਉਂਕਿ ਉਹ ਤਾਂ ਵਿਆਖਿਆ ਕਰਨ ਦੇ ਉੱਤੇ ਵੀ ਅਸੀਂ ਉਹਨਾਂ ਸ਼ਬਦਾਂ ਦੀ ਵਿਆਖਿਆ ਕਰ ਕਿੱਦਾਂ ਰਹੇ ਆ, ਪਰ ਗੱਲ ਇਹ ਹੈ ਨਾ ਕਿ ਪ੍ਰਚਾਰ ਦੋਨੋਂ ਤਰੀਕੇ ਨਾਲ ਤਾਂ ਕਦੀ ਕਿਸੇ ਨੇ ਕੀਤਾ ਹੀ ਨਹੀਂ ਜੀ, ਪ੍ਰਚਾਰ
क्योंकि प्रचारक जेड़े ने ना वो भी उस थिंक टैंक तो बहुते निकले हैं जेड़े अज गुरु घर बैठ के प्रचार करते हैं। बीते दिन मैनू हुण गुरबाणी दी पंक्ति भुल गई है, मंजी साहब दीवान हॉल तो ही कथा हो रही थी, तो नीच शब्द आया, तो वह नीच शब्द जेड़ा नीच नीचो जात कुछ अजिहे शब्द सीगे, ते ओनू नीच शब्द नू नीवियां जातां दे नाल जोड़ दिता सी, जबकि ओदे अर्थ सीगे भी अगर तुसी माड़े ते नीच कर्म करदे हो तां तुसी अकिरत घणो, ते उस दे उत्ते मैं पूरा एपीसोड कीता सी। मैनू क्योंकि अजिहा किते भी बाणी दे विच नहीं है कि किसे भी जात नू नीवां दिखाया होवे, शब्द गुरु च गुरबाणी दे विच किते भी अजिहा नहीं है। पर हुण साडे प्रचारक ही जद उधरले पासे चले गए, ते उहनां ने फिर मतलब 78 की उन्होंने समझाना है सारी नौजवानी, 84 की समझाना है, 66 की समझाना है, या बाबरी मस्जिद की समझाणगे, कौंके जी दे कतल उन्हां दा होया वो उन्होंने की दर्शाणगे जिहड़े 30 साल मूंह दे उत्ते हाथ रखी बैठे सी, ते अज जदों उन्होंने पता कि बेड़ा डुब गया बादलां दा, ते हुण इह रिपोर्ट बाहर कढो, ते 600 सफ़िआं दी रिपोर्ट ते 7 सफ़े बाहर कढ के रखिआ। मैं कहना आ 600 सफ़े जनतक दा करो, फिर देखो किन्ने राज होर खुलणगे। सात सफे बहुत ने, सात सफे नहीं सहन देंदे, सात सफे नहीं सहन देंदे, पर ओ लई जांदे बाहर आ गए, ओही कह रहे हैं। फिर इन्हां दा की हाल होगा? ए सिंपल, मैं तुहानूं लास्ट टाइम भी कहा सीगा, जिद्दां 1100 पन्नियां दी रिपोर्ट ईश्वर सिंह दी 328 रूपां नूं लैके सी, उह सिरे तों सिरे तक मैं डे वन नकारती सी, पर रिपोर्ट दे विच निचोड़ नकारिया सीगा भी नहीं है इह सही, पर जिहड़े बयान सीगे ओह बयान बहुत कुछ बयान करदे सी, ਜਿਹੜੇ ਲੋਕਾਂ ਨੇ ਦਿੱਤੇ ਸੀ, ਗਵਾਹਾਂ ਨੇ ਬਿਆਨ ਦਿੱਤੇ ਸੀ। ਓਦਾਂ ਹੀ ਇਸ ਰਿਪੋਰਟ ਦੇ ਵਿੱਚ ਬਿਆਨ ਕਿਹਨੇ ਕੀ ਦਿੱਤਾ, ਇਹ ਚ ਤਾਂ ਬਹੁਤ ਸ਼ਾਰਟ ਚ ਆ। ਹੁਣ ਰਾਮ ਮੰਦਿਰ ਦੀ ਜਿੱਥੇ ਤੱਕ ਗੱਲ ਹੈਗੀ ਆ, ਆਪਾਂ ਜਿਹੜੀ ਗੱਲ ਕਰ ਰਹੇ ਹਾਂ ਉਹਦੇ ਵਿੱਚ ਸਾਡੇ ਕਈ ਔਖੌਤੀ ਨੇ। ਹੁਣ 92 ਦੀ ਅਗਰ ਤੁਹਾਨੂੰ ਯਾਦ ਹੋਵੇ, ਤਾਂ ਮੈਨੂੰ ਆਈ ਥਿੰਕ ਟਾਈਮਸ ਆਫ ਇੰਡੀਆ ਦੀ ਗੱਲ ਜਾਂ ਟ੍ਰਿਬਿਊਨ ਦੀ ਗੱਲ ਹੈ, ਬਾਦਲ ਸਾਹਿਬ ਨੇ ਆਪ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਇਹ ਬੰਦੇ ਚਾਹੀਦੇ ਅਸੀਂ ਭੇਜੀਏ, ਡਿਮੋਲਿਸ਼ਿੰਗ ਵੇਲੇ ਤੁਹਾਨੂੰ ਯਾਦ ਹੋਊਗਾ, ਠੀਕ ਹੈ। ਪ੍ਰਕਾਸ਼ ਸਿੰਘ ਬਾਦਲ ਦਾ ਬਿਆਨ ਸੀਗਾ ਇਹ, ਇੱਕ ਦੋ ਆਈ ਥਿੰਕ ਕਿਸੇ ਰਾਈਟਰਸ ਨੇ ਇੱਕ ਦੋ ਕਿਤਾਬਾਂ ਦੇ ਵਿੱਚ ਵੀ ਲਿਖਿਆ ਹੈ, ਮੈਨੂੰ ਲੱਭਣਾ ਪੈਣਾ ਹੈ ਉਹ। ਹੁਣ ਤੁਸੀਂ ਹੁਣ ਮੈਂ ਤਾਂ ਇਸ ਨੂੰ ਪ੍ਰੋਸਪੈਕਟਿਵ ਨੂੰ ਇਸ ਤਰੀਕੇ ਨਾਲ ਦੇਖਦਾ, ਸਿੱਧਾ ਉਹਨਾਂ ਨੇ ਬਾਦਲਾਂ ਨੂੰ ਨਿਯੋਤਾ ਦੇਣਾ ਸੀ, ਬਾਦਲਾਂ ਨੂੰ ਨਿਯੋਤਾ ਦੇਣ ਜੋਗੇ ਹੈ ਨੀ ਕਿਉਂਕਿ ਉਹਨਾਂ ਦੀ ਕਿਸ਼ਤੀ ਡੁੱਬੀ ਹੈ। ਜੇ ਅੱਜ ਸੱਤਾ ਤੇ ਕਾਬਜ਼ ਹੁੰਦੇ ਤਾਂ ਫਿਰ ਸੀਐਮ ਨੂੰ ਜਾਣਾ ਸੀ ਨਿਯੋਤਾ, ਉਹ ਭਗਵੰਤ ਮਾਨ ਨੂੰ ਨਹੀਂ ਗਿਆ ਹੋਊਗਾ ਮੇਰੇ ਹਿਸਾਬ ਨਾਲ, ਠੀਕ ਹੈ ਜੀ। ਬਾਦਲਾਂ ਨੂੰ ਜਾਣਾ, ਜਥੇਦਾਰਾਂ ਨੂੰ ਭੇਜ ਰਹੇ ਨੇ ਸੱਦਾ ਪੱਤਰ, ਹਾਂ। ਹੁਣ ਉਹਨਾਂ ਨੂੰ ਅਗਰ ਨਿਯੋਤਾ ਗਿਆ ਵੀ ਹੋਊਗਾ ਤਾਂ ਉਹਨਾਂ ਨੇ ਕਿਹਾ ਹੋਊਗਾ, ਭਾਈ ਕੌਮ ਦੀ ਹਿਮਾਇਤ ਹੁਣ ਅਸੀਂ ਨੀ ਕਰਨ ਜੋਗੇ, ਉਹ ਜਥੇਦਾਰ ਅਸੀਂ ਬਿਠਾਇਆ ਆ, ਉਹ ਜਥੇਦਾਰ ਕਰਦਾ ਆ, ਤੁਸੀਂ ਉਹਨੂੰ ਭੇਜੋ। ਜੇ ਉਹ ਉੱਥੇ ਪਹੁੰਚ ਗਿਆ ਤਾਂ ਸਮਝ ਲਓ ਸਾਰੀ ਸਿੱਖ ਕੌਮ ਨੇ ਹਾਮੀ ਭਰਤੀ, ਕਿਉਂਕਿ ਉਹ ਸਿੱਖ ਕੌਮ ਦੇ ਅਕਾਲ ਦੇ ਤਖ਼ਤ ਦਾ ਜਥੇਦਾਰ ਆ। जे ਇਹ ਸਾਡਾ ਥਾਪਿਆ ਹੋਇਆ ਜਥੇਦਾਰ ਜੇ ਉੱਥੇ ਪਹੁੰਚ ਗਿਆ ਤਾਂ ਸਮਝ ਲਓ ਸਿੱਖ ਕੌਮ ਦੀ ਹਾਜ਼ਰੀ ਲੱਗ ਗਈ, ਇਹ ਇਹਨਾਂ ਨੂੰ ਲੱਗਦਾ ਏਦਾਂ। ਨੰਬਰ 1 ਇਹਨਾਂ ਨੂੰ ਲੱਗਦਾ, ਤੇ ਨੰਬਰ 2 ਜਿਹੜੇ ਉਹ ਵਾਲੇ ਹੈਗੇ ਆ ਜਿਨ੍ਹਾਂ ਨੇ ਸੱਦਾ ਦਿੱਤਾ ਹੈਗਾ ਆ, ਉਹਨਾਂ ਨੂੰ ਵੀ ਇਹ ਲੱਗਦਾ ਵੀ ਜੇ ਇਹ ਆ ਗਏ ਤਾਂ ਅਸੀਂ ਦੁਨੀਆ ਨੂੰ ਇਹ ਦਰਸਾਉਣ ਵਿੱਚ ਕਾਮਯਾਬ ਹੋ ਜਾਵਾਂਗੇ ਕਿ ਸਿੱਖ ਕਮਿਊਨਿਟੀ ਦੀ ਵੀ ਹਾਜ਼ਰੀ ਲੱਗੀ ਹੈ। ਕਿੱਦਾਂ ਭਲਾ ਉਹ ਏਦਾਂ ਭਲਾ, ਹਾਂ ਉਹ ਏਦਾਂ ਭਲਾ, ਜਦੋਂ ਨਾ ਸੁਪਰੀਮ ਕੋਰਟ ਜਦੋਂ ਕੇਸ ਚੱਲਿਆ ਕੋਰਟ ਦੇ ਵਿੱਚ, ਸੈਣੀ ਸਾਹਿਬ ਜਦੋਂ ਨਾ ਕੋਰਟ ਦੇ ਵਿੱਚ ਕੇਸ ਚੱਲਦੇ ਆ, ਜ਼ਮੀਨਾਂ ਦੇ ਕੇਸ ਚੱਲਦੇ ਆ ਜਾਂ ਪਤੀ ਪਤਨੀ ਵਾਲਾ ਕੇਸ ਚੱਲਦਾ, ਬੜੇ ਲੰਬੇ ਲੰਬੇ ਕੇਸ ਚੱਲਦੇ ਆ, ਮੁੱਕਣ ਦਾ ਨਾਂ ਨਹੀਂ ਲੈਂਦੇ ਹੁੰਦੇ ਇਹ, ਤਾਂ ਕੋਰਟ ਦੇ ਵਿੱਚ ਜਦੋਂ ਕੇਸ ਚੱਲਦਾ ਆ, ਪਹਿਲਾਂ ਹੇਠਲੀ ਕੋਰਟ ਫਿਰ ਉੱਪਰਲੀ ਕੋਰਟ ਫਿਰ ਉਦੋਂ ਉੱਪਰਲੀ, ਫਿਰ ਸੁਪਰੀਮ ਕੋਰਟ ਦੇ ਵਿੱਚ ਜਦੋਂ ਇਹ ਕੇਸ ਚੱਲਿਆ ਨਾ ਜੀ, ਸੰਨ 9 ਨਵੰਬਰ 2019 ਨੂੰ, 9 ਨਵੰਬਰ ਤੇ 2019 ਨੂੰ ਫੈਸਲਾ ਆਉਂਦਾ ਹੈਗਾ ਜੀ ਸੁਪਰੀਮ ਕੋਰਟ ਦਾ। ਉਸ ਫੈਸਲੇ ਦੇ ਮੁਤਾਬਕ ਵੀ ਜਿਹੜੇ ਇਹ ਜ਼ਮੀਨ ਹੈਗੀ ਆ ਜਿੱਥੇ ਉਹ ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ, ਵੀ ਇਹ ਜ਼ਮੀਨ ਇੱਕ ਟਰੱਸਟ ਨੂੰ ਸੌਂਪ ਦਿੱਤੀ ਜਾਵੇ, ਜਿਹੜਾ ਇਹਨਾਂ ਨੇ ਟਰੱਸਟ ਬਣਾਇਆ ਵੀ ਉਹਨੂੰ ਸੌਂਪ ਦਿੱਤੀ ਜਾਵੇ। ਕਾਹਦੇ ਵਾਸਤੇ? ਭਲਾ ਉੱਥੇ ਮੰਦਿਰ ਬਣਾਉਣ ਦੇ ਵਾਸਤੇ, ਉੱਥੇ ਰਾਮ ਜੀ ਦਾ ਮੰਦਿਰ ਬਣਾਉਣ ਦੇ ਵਾਸਤੇ। ਹੁਣ ਇੱਕ ਗੱਲ ਹੋਰ ਮੈਂ ਕਰ ਦਿੰਦਾ ਜ਼ਰੂਰ ਸੈਣੀ ਸਾਹਿਬ, ਜਿਹੜੀ ਆਹ ਗੱਲ ਵਾ ਨਾ ਵੀ 14ਵੀਂ, ਤੁਸੀਂ ਨਾ ਗੂਗਲ 'ਤੇ ਜਦੋਂ ਜਾ ਕੇ ਸਰਚ ਮਾਰੋਗੇ, ਮੈਂ ਗੂਗਲ 'ਤੇ ਜਾ ਕੇ ਸਰਚ ਮਾਰੀ ਸੀ, ਅਤੇ ਮੈਂ ਉੱਥੇ ਦੇਖਦਾ ਜਾ ਕੇ ਵੀ 14ਵੀਂ ਸ਼ਤਾਬਦੀ ਵਿੱਚ ਹਿੰਦੁਸਤਾਨ 'ਤੇ ਮੁਗਲਾਂ ਦਾ ਕਬਜ਼ਾ ਹੋਇਆ ਸੀਗਾ, ਅਤੇ ਉਦੋਂ ਉਹਨਾਂ ਨੇ ਫਿਰ ਪਹਿਲਾਂ ਤੋਂ ਬਣੇ ਹੋਏ ਰਾਮ ਮੰਦਿਰ ਨੂੰ ਢਾਹ ਕੇ ਉੱਥੇ ਬਾਬਰੀ ਮਸਜਿਦ ਦਾ ਨਿਰਮਾਣ ਕਰਵਾਇਆ ਸੀਗਾ। ਹੁਣ ਗੂਗਲ 'ਤੇ ਕਿਹਨੇ ਲਿਖਿਆ ਭਲਾ?
ਤੁਸੀਂ ਵੀ ਕੁਛ ਵੀ ਲਿਖ ਸਕਦੇ ਹੋ ਗੂਗਲ ਤੇ, ਮੈਂ ਵੀ ਕੁਛ ਵੀ ਲਿਖ ਸਕਦਾ ਗੂਗਲ ਤੇ, ਪਰ ਹੁਣ ਉਹਦੇ ਵਿੱਚ ਗੱਲ ਇਹ ਆ ਕਿ ਤੁਸੀਂ ਉੱਥੇ ਬੁੱਧ ਧਰਮ ਦੀਆਂ ਮੂਰਤੀਆਂ ਦਾ ਵੀ ਜ਼ਿਕਰ ਕੀਤਾ ਵੀ ਉੱਥੋਂ ਉਹ ਨਿਕਲਦੀਆਂ ਜਦੋਂ, ਫਿਰ ਉੱਥੇ ਬਹੁਤ ਕੁਛ ਸ਼ੱਕੀ। ਹੁਣ ਮੈਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ ਕਿ ਉੱਥੇ ਪਹਿਲਾਂ ਤੋਂ ਹੈਗਾ ਸੀਗਾ ਜਾਂ ਨਹੀਂ ਹੈਗਾ, ਮੈਂ ਤੇ ਇਹ ਗੱਲ ਕਰਦਾ ਇੱਕ ਕੰਪੈਰੀਜ਼ਨ ਮੈਂ ਇਹ ਕੀਤਾ ਕਿ ਜੇ ਉਸ ਵੇਲੇ ਵਾਕਈ ਇੱਦਾਂ ਸੀਗਾ ਤਾਂ ਉਹਨਾਂ ਨੇ ਇੰਤਜ਼ਾਰ ਕੀਤਾ। ਤੁਸੀਂ ਦੇਖੋ 14ਵੀਂ ਸਦੀ, 15ਵੀਂ ਆਈ, ਫਿਰ 16ਵੀਂ ਆਈ, 17ਵੀਂ ਆਈ, 18ਵੀਂ ਆਉਂਦੀ ਆ, 19ਵੀਂ ਆਉਂਦੀ ਆ, 20ਵੀਂ, 21ਵੀਂ ਸਦੀ ਚੱਲ ਪਈ। ਤੁਸੀਂ ਦੇਖੋ ਇੰਨੀਆਂ ਸਦੀਆਂ ਉਹਨਾਂ ਨੇ ਇੰਤਜ਼ਾਰ ਕੀਤਾ। ਅਸੀਂ ਤਾਂ ਕਈ ਵਾਰ ਦਹਾਕਿਆਂ ਦੀਆਂ ਗੱਲਾਂ ਕਰਦੇ ਹਾਂ, ਦਹਾਕਿਆਂ ਦੀਆਂ, ਉਹਨਾਂ ਨੇ ਸਦੀਆਂ ਦਾ ਇੰਤਜ਼ਾਰ ਕੀਤਾ। ਜੇ ਸੱਚਮੁੱਚ ਇੱਦਾਂ ਵੀ ਸੀਗਾ ਕਿ ਪਹਿਲਾਂ ਤਾਂ ਉੱਥੇ ਰਾਮ ਮੰਦਰ ਸੀਗਾ ਔਰ ਉਹਨਾਂ ਨੇ ਇੰਨੀਆਂ ਸਦੀਆਂ ਇੰਤਜ਼ਾਰ ਕਰਨ ਤੋਂ ਬਾਅਦ ਕਿੰਨੀ ਜੱਦੋਜਹਿਦ ਕੀਤੀ, ਜੱਦੋਜਹਿਦ ਕਰਨ ਤੋਂ ਬਾਅਦ ਉਹਨਾਂ ਨੇ ਦੁਬਾਰਾ ਉੱਥੇ ਰਾਮ ਮੰਦਰ ਦਾ ਨਿਰਮਾਣ ਕਰਵਾਇਆ। ਔਰ ਭਾਰਤ ਦੇ ਵਿੱਚ ਆਪਾਂ ਕਹਿੰਦੇ ਕਿ 2 ਕਰੋੜ ਮੁਸਲਮਾਨ, ਵੈਸੇ ਮੈਂ ਸਮਝਦਾ 2 ਕਰੋੜ, ਮਾਫ ਕਰਨਾ, 20 ਕਰੋੜ ਤੋਂ ਵੱਧ ਮੁਸਲਮਾਨ, ਸਿੱਖਾਂ ਦੀ ਗਿਣਤੀ ਆਮ ਕਰਕੇ ਨਾ ਆਪਾਂ, ਹਾਂਜੀ ਆਮ ਕਰਕੇ ਕਹਿੰਦੇ ਵੀ 2 ਕਰੋੜ ਸਿੱਖਾਂ ਦੀ ਗਿਣਤੀ, 2 ਕਰੋੜ ਨਹੀਂ ਹੈ ਸਿੱਖਾਂ ਦੀ ਗਿਣਤੀ। ਜਦੋਂ ਤੁਸੀਂ ਸਿੱਖ ਲੀਗਰ ਬਣ ਜਾ ਰਹੇ ਸਿੱਖ, ਔਰ ਸਾਰੇ ਪੂਰੇ ਭਾਰਤ ਵਿੱਚ ਤੁਸੀਂ ਜਦੋਂ ਗਿਣਤੀ ਮਾਰ ਕੇ ਵੇਖ ਲਓ ਸਿੱਖਾਂ ਦੀ ਗਿਣਤੀ ਜ਼ਿਆਦਾ ਹੈ, ਪਰ ਉਹ ਤੁਸੀਂ ਮੁਸਲਮਾਨਾਂ ਦੇ ਮੁਕਾਬਲੇ ਸਿੱਖਾਂ ਦੀ ਗਿਣਤੀ ਫਿਰ ਵੀ ਬੜੀ ਘੱਟ ਰਹਿ ਜਾਂਦੀ ਆ, ਉਹਨਾਂ ਦੀ ਗਿਣਤੀ ਬੜੀ ਜ਼ਿਆਦਾ ਆ। ਪਰ ਬਾਵਜੂਦ ਇਹਦੇ ਰਾਮ ਜਦੋਂ ਉੱਥੇ ਢਹਿ ਢੇਰੀ ਕੀਤਾ ਗਿਆ, ਉਹਨਾਂ ਦੀ ਚੁੱਪੀ ਦੇ ਕੀ ਮਾਇਨੇ ਕੱਢੇ ਜਾਣ ਭਲਾ, ਕੀ ਉਹਨਾਂ ਦੇ ਮੁਲਕ ਵੀ ਹੈਗੇ ਆ ਹੋਰ, ਸਿੱਖਾਂ ਦੇ ਕੋਲ ਤਾਂ ਨਹੀਂ ਕੋਈ ਮੁਲਕ ਹੈਗਾ ਨਾ, ਸਿੱਖਾਂ ਦੇ ਤਾਂ ਨਾਲ ਕੋਈ ਤਾਕਤ ਨਹੀਂ ਖੜਦੀ। ਉਹਨਾਂ ਦੇ ਕਿੰਨੇ ਹੀ ਮੁਲਕ ਇਸ ਧਰਤੀ ਦੇ ਉੱਪਰ ਹੋਣ ਦੇ ਬਾਵਜੂਦ ਵੀ, ਜਾਂ ਤਾਂ ਫਿਰ ਉਹ ਇਹ ਕਹਿ ਦੇਣ ਵੀ ਨਹੀਂ ਵੀ ਇੱਦਾਂ ਹੀ ਸੀਗਾ, ਅਸੀਂ ਵੀ ਇਹ ਗੱਲ ਮੰਨਦੇ ਹਾਂ ਕਿ ਸਾਥੋਂ ਪਹਿਲੀਆਂ ਹਾਕਮਾਂ ਨੇ ਉਹਨਾਂ ਨੇ 14ਵੀਂ ਸਦੀ ਦੇ ਵਿੱਚ ਇੱਦਾਂ ਹੀ ਕੀਤਾ ਸੀਗਾ, ਇਸ ਕਰਕੇ ਚਲੋ ਹੁਣ ਅੱਜ ਉਹਨਾਂ ਦਾ ਜ਼ੋਰ ਲੱਗ ਗਿਆ ਅਤੇ ਅੱਜ ਉਹਨਾਂ ਨੇ ਆਪਣਾ ਸਥਾਨ ਵਾਪਸ ਲੈ ਲਿਆ ਜਾਂ ਇੱਦਾਂ ਆ ਜਾਣ। ਜਿਹੜੀ ਤੁਸੀਂ ਗੱਲ ਕਰਦੇ ਸੀ ਨਾ ਕਿੱਦਾਂ ਆਪਣੇ ਖਾਤੇ 'ਚ ਭੁਗਤਾਉਂਦੇ ਆ, ਜਿਹੜਾ ਉਹਨਾਂ ਨੇ ਸੱਦਾ ਪੱਤਰ ਦਿੱਤਾ, ਕੁੱਲ ਦੁਨੀਆਂ ਨੂੰ ਦੱਸਣ ਵਿੱਚ ਕਾਮਯਾਬ ਹੋ ਜਾਂਗੇ ਕਿ ਅਸੀਂ ਸਿੱਖਾਂ ਦੀ ਹਾਜ਼ਰੀ ਲਵਾ ਲਈ, ਜਿਵੇਂ ਉਹਨਾਂ ਨੇ ਜਦੋਂ ਕੋਰਟ ਵਿੱਚ ਕੇਸ 'ਚ ਲਿਆ ਸੀਗਾ ਉਸ ਵੇਲੇ ਵੀ ਵਿੱਚ ਸਿੱਖਾਂ ਦੀਆਂ ਗਵਾਹੀਆਂ ਵੀ ਭੁਗਤਾ ਲਈਆਂ, ਸਿੱਖ ਚਿਹਰੇ ਕਿੱਦਾਂ ਦੇ ਭਲਾ, ਸਿੱਖ ਜਿੱਦਾਂ ਦੇ ਇੱਕ ਨਿਹੰਗ ਸਿੱਖ ਪੂਰੇ ਬਣ 'ਚ ਦਮਾਲਾ ਐਨ ਸਜਾਇਆ ਹੋਇਆ ਅਤੇ ਖੰਡ ਸਾਰਾ ਕੁਛ ਕੀਤਾ ਹੋਇਆ। ਹੁਣ ਹਰਜੀਤ ਸਿੰਘ ਨਿਹੰਗ ਸਿੰਘ ਜਿਹਨੇ ਪਿੱਛੇ ਐਲਾਨ ਕੀਤਾ ਸੀਗਾ ਕਿ ਅਸੀਂ ਉੱਥੇ ਲੰਗਰ ਲਾਵਾਂਗੇ, ਮੈਂ ਕਹਿੰਦਾ ਜੀ ਸਾਰੀ ਸਿੱਖ ਕੌਮ ਨੇ ਕਿਹਾ ਯਾਰ ਅਕਲ ਕਰ ਲਓ, ਅਕਲ ਨੂੰ ਹੱਥ ਮਾਰੋ, ਪਰ ਅਗਲੇ ਨੂੰ ਸਾਹ ਹੀ ਉਦੋਂ ਆਇਆ ਚੰਗੀ ਤਰ੍ਹਾਂ ਵੀ ਜਿੰਨਾ ਚਿਰ ਟਰੱਕ ਤੋਰ ਨਹੀਂ ਲਏ ਨਾ ਉੱਧਰ ਨੂੰ, ਉਹ ਤੋਂ ਬਾਅਦ ਹੀ ਟੇਕ ਆਏ ਵੀ ਹਾਂ ਬਈ ਮੈਂ ਆਪਣਾ ਕੰਮ ਕਰ ਲਿਆ। ਹੁਣ ਭਾਵੇਂ ਆਖੀ ਜਾ ਕਹਿਣ ਦਾ ਭਾਵੇ ਅਗਲਿਆਂ ਨੇ ਆਪਣੇ ਖਾਤੇ 'ਚ ਤੁਹਾਨੂੰ ਭੁਗਤਾ ਲਿਆ। ਜਿਹੜਾ ਤੁਹਾਡਾ ਸਵਾਲ ਸੀਗਾ ਨਾ ਵੀ ਇਹਨੂੰ ਕਿੱਦਾਂ ਦੇਖਦੇ ਹਾਂ, ਮੈਂ ਇਸ ਗੱਲ ਨੂੰ ਇੱਦਾਂ ਦੇਖਦਾ, ਉਹਨਾਂ ਨੇ ਇਸ ਸਾਰੇ ਕਸ ਨੂੰ ਆਪਣੇ ਖਾਤੇ 'ਚ ਭੁਗਤਾਉਣ ਦੇ ਵਾਸਤੇ ਦਸਤਾਵੇਜ਼ ਤਿਆਰ ਕਰ ਰੱਖੇ, ਉਹਨਾਂ ਨੇ ਸਿੱਖਾਂ ਦੀਆਂ ਗਵਾਹੀਆਂ ਵੀ ਉਦੋਂ ਰੱਖ ਛੱਡੀਆਂ ਸੀਗੀਆਂ ਇਹਨਾਂ ਨੇ, ਜਦੋਂ ਤੋੜ ਭੰਨ ਕੀਤੀ ਗਈ ਉਸ ਵੇਲੇ ਵੀ ਤੁਹਾਡੀ ਹਾਜ਼ਰੀ ਵਿੱਚ ਰੱਖੀ ਅਗਲਿਆਂ ਨੇ ਕਿ ਸਿੱਖ ਵੀ ਨਾਲ ਸੀਗੇ ਸਾਡੇ ਇਸ ਭੰਨ ਤੋੜ ਦੇ ਵਿੱਚ, ਜਦੋਂ ਕੋਰਟ 'ਚ ਕੇਸ ਉਸ ਵੇਲੇ ਵੀ ਸਿੱਖ ਨਾਲ ਦਿਖਾਉਂਦੇ ਆ ਤੁਹਾਨੂੰ ਚਿਹਰੇ ਮੋਹਰੇ, ਤੁਸੀਂ ਗੂਗਲ 'ਤੇ ਜਾ ਕੇ ਸਰਚ ਮਾਰ ਕੇ ਚੰਗੀ ਤਰ੍ਹਾਂ ਸਟੱਡੀ ਕਰਕੇ ਵੇਖ ਲਿਓ, ਆਮ ਲੋਕ ਵੀ ਵੇਖ ਸਕਦੇ ਆ ਉਹ। ਲੇਕਿਨ ਜਿਹੜੀ ਆਪਾਂ ਖਾਲਸੇ ਦੀ ਗੱਲ ਕਰਦੇ ਹਾਂ ਨਾ ਜੀ, ਖਾਲਸਾ ਹੀ ਵਿਚਾਰਧਾਰਾ ਅਤੇ ਸਮੁੱਚੇ ਰੂਪ ਦੇ ਵਿੱਚ ਖਾਲਸਾ ਪੰਥ ਜਿਹੜਾ ਇਹਨਾਂ ਲੋਕਾਂ ਨੂੰ ਨਕਾਰ ਚੁੱਕਾ ਹੈ, ਇਹਨਾਂ ਜਥੇਦਾਰਾਂ ਨੂੰ ਨਕਾਰ ਚੁੱਕਾ ਹੈ, ਉਹ ਖਾਲਸਾ ਪੰਥ ਇਹਦੇ ਵਿੱਚ ਆਪਣੀ ਹਾਜ਼ਰੀ ਨਹੀਂ ਲਵਾ ਰਿਹਾ। ਉਹਨਾਂ ਨੂੰ ਭੁਲੇਖਾ ਹੋ ਸਕਦਾ ਸੱਦਾ ਭੇਜਣ ਵਾਲਿਆਂ ਨੂੰ, ਅਤੇ ਸੱਦਾ ਪੱਤਰ ਪ੍ਰਵਾਨ ਕਰਕੇ ਜੇ ਇਹ ਜਾਂਦੇ ਆ ਇਹਨਾਂ ਨੂੰ ਭੁਲੇਖਾ ਹੋ ਸਕਦਾ, ਪਰ ਜਿਹੜਾ ਉਹ ਖਾਲਸਾ ਉਸ ਰਾਜ ਦੇ ਲਈ ਯਤਨਸ਼ੀਲ ਹੈ, ਜਿਹੜਾ ਰਾਜ ਕਦੀ ਇੱਥੇ ਹੋਇਆ ਕਰਦਾ ਸੀ ਸੈਣੀ ਸਾਹਿਬ, ਜਦੋਂ ਤੁਹਾਡੇ ਰਾਜ ਨਹੀਂ ਨਾ ਹੁੰਦੇ, ਇਹ ਰਾਜ ਦੇ ਕ੍ਰਿਸ਼ਮੇ ਆ ਜਿਹੜਾ ਉਹ ਜੋ ਕੁਛ ਵੀ ਕਰ ਰਹੇ ਨੇ, ਜਦੋਂ ਤੁਹਾਡੇ ਆਪਦੇ ਰਾਜ ਭਾਗ ਨਹੀਂ ਹੁੰਦੇ ਨਾ ਉਸ ਵੇਲੇ ਫਿਰ ਤੁਹਾਡੇ ਲੋਕਾਂ ਨੂੰ ਉਹ ਵਰਤ ਲੈਂਦੇ ਹੁੰਦੇ ਹੈ, ਪਰ ਜਦੋਂ ਤੁਹਾਡੇ ਆਪਦੇ ਰਾਜ ਭਾਗ ਹੁੰਦੇ ਨੇ ਉਸ ਵੇਲੇ ਫਿਰ ਤੁਸੀਂ ਤੁਹਾਡੇ ਹਾਕਮ ਤੁਹਾਡੀ ਮਰਿਆਦਾ ਤੁਹਾਡੇ ਇਹਨਾਂ ਆਗੂਆਂ ਨੂੰ ਰੋਕਦੀ ਆ ਕਿ ਸੱਦਾ ਪੱਤਰ ਪ੍ਰਵਾਨ ਨਹੀਂ ਕਰਨਾ, ਆ ਗਿਆ ਨਹੀਂ ਜਾਣਾ, ਆ ਗਿਆ ਜਾਓ, ਸੱਦਾ ਪੱਤਰ ਪ੍ਰਵਾਨ ਕਰੋ, ਸੱਦਾ ਨਹੀਂ ਵੀ ਆਇਆ ਤਦ ਵੀ ਹਾਜ਼ਰੀ ਲਵਾ ਕੇ ਆਓ, ਉਸ ਵੇਲੇ ਫਿਰ ਫੈਸਲੇ ਹੁੰਦੇ ਆ। ਪਰ ਹੁਣ ਜਿਸ ਹਾਲਾਤ ਦੇ ਵਿੱਚ ਸਿੱਖ ਕੌਮ ਇਸ ਵੇਲੇ ਅੱਜ ਲੰਘ ਰਹੀ ਹੈ ਨਾ, ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਅੱਜ ਸਿੱਖ ਕੌਮ ਬਜਵੇਂ ਰੂਪ ਦੇ ਵਿੱਚ ਉਸ ਤਾਕਤ ਦੇ ਵਿੱਚ ਨਹੀਂ ਹੈ ਕਿ ਉਹ ਇਹਨਾਂ ਨੂੰ ਰੋਕ ਸਕੇ, ਪਰ ਮੈਂ ਇਸ ਨਜ਼ਰੀਏ ਤੋਂ ਦੇਖਦਾ ਉਹਨਾਂ ਨੇ ਆਪਣਾ ਕੰਮ ਕਰੀ ਜਾਣਾ, ਇਹਨਾਂ ਨੂੰ ਖਾਤੇ 'ਚ ਭੁਗਤਾਈ ਜਾਣਾ, ਇਹਨਾਂ ਨੇ ਭੁਗਤੀ ਜਾਣਾ, ਲੇਕਿਨ ਖਾਲਸਾ ਆਪਣਾ ਜਲੌ ਜਿਹੜਾ ਹੈਗਾ ਵੱਖਰੇ ਰੂਪ ਦੇ ਵਿੱਚ ਦਿਖਾਉਂਦਾ ਹੀ ਰਹੂੰਗਾ, ਔਰ ਉਹ ਜਿਹੜਾ ਉਭਾਰ ਹੈਗਾ ਅੱਜ ਨਹੀਂ ਤਾਂ ਕੱਲ੍ਹ ਇੱਕ ਦਿਨ ਜ਼ਰੂਰ ਉੱਭਰ ਕੇ ਸਾਹਮਣੇ ਆਈ ਜਾਣਾ, ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਮੈਂ ਇੱਦਾਂ ਦੇਖਦਾ ਜੀ ਇਹਨੂੰ। ਬਿਲਕੁਲ, ਕਿਉਂਕਿ ਦੇਖੋ ਅਗਰ ਅਸੀਂ ਕਹਿੰਦੇ ਹਾਂ ਵੀ ਸਾਡੀ ਸੱਤਾ ਤੇ ਸਿਆਸਤ ਤੇ ਧਾਰਮਿਕ ਆਗੂ ਜਿੰਨੇ ਸਿੱਖ ਕੌਮ ਦੇ ਰਿਪ੍ਰੈਜ਼ੈਂਟੇਟਿਵ ਹੈਗੇ ਨੇ ਸਾਹਮਣੇ, ਉਹਨਾਂ ਦੇ ਵਿੱਚੋਂ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ ਕਿ 90% ਨੂੰ ਘੁਣ ਲੱਗਿਆ ਆ, 10% ਵਿਚਾਰੇ ਸੁਹਿਰਦ ਹੋਣਗੇ ਜਿਹੜੇ ਦਿਲੋਂ
ਕੌਮ ਦਾ ਦਰਦ ਰੱਖਦੇ ਨੇ ਤੇ ਦਿਲੋਂ ਕੌਮ ਦੇ ਹੱਕ ਚ ਭੁਗਤਦੇ ਨੇ। ਮੰਤਰੀਆਂ ਦੇ ਵਿੱਚ ਵੀ ਹੈਗੇ ਨੇ 10% ਤੇ ਧਾਰਮਿਕ ਆਗੂਆਂ ਦੇ ਵਿੱਚ ਵੀ 10% ਹੈਗੇ ਨੇ। ਮਤਲਬ 100 ਪਿੱਛੇ 90 ਬਕਾਊ ਲਾਣਾ ਆ, ਉਹਦੇ ਵਿੱਚ ਕੋਈ ਦੁਰਾਹੇ ਨਹੀਂ ਹੈ। ਤੇ ਕਈ ਤਾਂ ਅਜਿਹੇ ਨੇ ਜਿਨ੍ਹਾਂ ਨੇ ਕੌਮ ਵਾਸਤੇ ਕਦੀ ਬਹੁਤ ਕੁਰਬਾਨੀਆਂ ਵੀ ਕੀਤੀਆਂ, ਪਰ ਉਹ ਅੱਜ ਦੀ ਤਰੀਕ ਦੇ ਵਿੱਚ ਟੌਟ ਬਣੇ ਆ ਜਾਂ ਦਲਾਲ ਬਣੇ ਆ ਸੈਂਟਰ ਦੇ। ਪਰ ਅਸੀਂ ਜਾਣ ਬੁੱਝ ਕੇ ਉਹਨਾਂ ਚੀਜ਼ਾਂ ਨੂੰ, ਕਿਉਂਕਿ ਸਮੇਂ ਦੇ ਹਾਲਾਤ ਨੇ ਉਹ ਚੀਜ਼ਾਂ। ਤੁਸੀਂ ਵੀ ਸਮਝਦੇ ਵੀ ਅਗਰ ਗੁਲਾਮ ਗੁਲਾਮ ਹੀ ਹੁੰਦਾ ਹੈ, ਚਾਹੇ ਅਸੀਂ ਆਜ਼ਾਦ ਮੁਲਕ 'ਚ ਰਹਿ ਰਹੇ ਹਾਂ, ਚਾਹੇ ਅਸੀਂ ਆਜ਼ਾਦੀ ਵਾਸਤੇ 85% ਤੋਂ ਵੱਧ ਕੁਰਬਾਨੀਆਂ ਇਸ ਮੁਲਕ ਵਾਸਤੇ ਦਿੱਤੀਆਂ ਨੇ, ਪਰ ਸਾਨੂੰ ਸਮੇਂ ਸਮੇਂ ਸਿਰ ਇਸ ਚੀਜ਼ ਦਾ ਅਹਿਸਾਸ ਕਰਵਾਇਆ ਜਾਂਦਾ ਵੀ ਤੁਸੀਂ ਸਿੱਖੋ ਕਿ ਸਾਡੀ ਹਿੰਦੂ ਹੋ, ਤੁਸੀਂ ਸਾਡੇ ਪੈਰ ਦੇ ਥੱਲੇ ਹੋ, ਤੁਹਾਡਾ ਪੈਰ ਸਾਡੇ ਪੈਰ ਦੇ ਵਿੱਚ ਹੀ ਆਉਂਦਾ, ਹਾਥੀ ਦਾ ਪੈਰ ਸਾਡਾ ਬਣ ਗਿਆ ਆ। ਕਦੇ ਤੁਹਾਡਾ ਸੀਗਾ, ਜਦੋਂ ਸੀਗਾ ਉਹ ਹਲੀਮੀ ਰਾਜ, ਹੁਣ ਚਲਾ ਗਿਆ ਆ, ਹੁਣ ਉਹ ਰਾਜ ਵਾਪਸ ਨਹੀਂ ਆ ਸਕਦਾ। ਅਸੀਂ ਜਿੱਦਾਂ ਮਰਜ਼ੀ ਤੁਹਾਨੂੰ ਤੋਰੀਏ, ਜਿੱਦਾਂ ਮਰਜ਼ੀ ਤੁਹਾਨੂੰ ਕੁੱਟੀਏ, ਜਿੱਦਾਂ ਮਰਜ਼ੀ ਤੁਹਾਨੂੰ ਲੁੱਟੀਏ, ਜਿੱਦਾਂ ਮਰਜ਼ੀ ਤੁਹਾਨੂੰ ਸੁੱਟੀਏ, ਤੁਹਾਨੂੰ ਉਹ ਪ੍ਰਵਾਨ ਕਰਨਾ ਪੈਣਾ ਆ। ਸੋ ਇਹ ਚੀਜ਼ ਸਿਰਫ ਸਿੱਖਾਂ ਦੇ ਨਾਲ ਨਹੀਂ, ਘੱਟ ਗਿਣਤੀਆਂ ਜਿੰਨੀਆਂ ਨੇ ਉਹ ਸਾਰਿਆਂ ਦੇ ਨਾਲ ਹੁੰਦੀਆਂ ਨੇ। ਬੀਤੇ ਦਿਨੀ ਜਿੱਦਾਂ ਮਤਲਬ ਨਾਗਾਲੈਂਡ ਦੇ ਵਿੱਚ ਜੋ ਕੁਝ ਵਾਪਰਿਆ ਸੀਗਾ ਉਹ ਸਾਰੀ ਦੁਨੀਆਂ ਨੂੰ ਪਤਾ ਆ। ਹੋਰ ਥਾਵਾਂ ਦੇ ਵਿੱਚ ਜਿੱਦਾਂ ਧੀਆਂ ਭੈਣਾਂ ਦੇ ਨਾਲ ਜੋ ਕੁਝ ਵਾਪਰਿਆ ਉਹ ਦੁਨੀਆਂ ਜਾਣਦੀ ਹੈ। ਕਿੱਥੇ ਕਿੱਥੇ ਯੂਪੀ MP ਦੇ ਵਿੱਚ ਦੇਖ ਲਓ, ਮਤਲਬ ਮੀਨੀਆਂ ਜਿਹਨੂੰ ਆਪਾਂ ਐਸੀ ਕੈਟੇਗਰੀ ਕਹਿ ਰਹੇ ਹਾਂ, ਉਹਨਾਂ ਦੀ ਧੀਆਂ ਦੇ ਨਾਲ ਕੀ ਕੁਝ ਹੋਇਆ। ਹੁਣ ਉੱਥੇ ਸਾਫ ਸਰੇਆਮ ਪਤਾ ਆ ਵੀ ਕਿਹੜੇ ਬੰਦੇ ਨੇ, ਕਿਹੜੇ BJP ਦੇ ਲੀਡਰ ਨੇ, ਜਾਂ ਕਿਹੜੇ XYZ ਨੇ ਕੀ ਕੀਤਾ, ਕਿਹੜੇ ਭਾਣੇ ਨੇ ਕੀ ਕੀਤਾ, ਸਭ ਕੁਛ ਸਾਹਮਣੇ ਆ। ਸਜ਼ਾ ਦੇ ਨਾਮ ਦੇ ਉੱਤੇ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਾ ਇੱਜ਼ਤ ਬਰੀ ਵੀ ਕਰ ਦਿੱਤਾ ਜਾਂਦਾ ਹੈ। ਤੇ ਇੱਥੇ ਜੇ ਸੱਜਣ ਨੇ ਕੋਈ ਗਲਤੀ ਕੀਤੀ ਹੈ, ਕਿਸੇ ਸਕੀਮ ਦਾ ਹਿੱਸਾ ਹੀ ਬਣ ਗਿਆ ਨਾ, ਤਾਂ ਉਹਦੇ ਅਜਿਹਾ ਪਰਚਾ ਪਾ ਕੇ ਅਜਿਹੇ ਤਰੀਕੇ ਨਾਲ ਸੁੱਟਿਆ ਜਾਣਾ ਵੀ ਸੱਜਣ ਸਜ਼ਾ 6 ਮਹੀਨੇ ਦੀ ਭੋਗ ਕੇ ਬਾਹਰ ਵੀ ਆ ਜਾਵੇ ਨਾ, ਤਾਂ ਅਗਲੇ ਉਹਦੇ 60 ਸਾਲ ਤਰੀਕਾ ਭੋਗਦੇ ਨਿਕਲ ਜਾਣ। ਕਦੀ ਇਸ ਕੋਰਟ, ਕਦੀ ਉਸ ਕੋਰਟ, ਕਦੀ ਇਸ ਕਚਹਿਰੀ, ਕਦੀ ਉਸ ਕਚਹਿਰੀ। ਹੁਣ ਆਹ ਜਿਹੜਾ ਗੁਲਾਮੀ ਦਾ ਪਟਾ ਆ, ਇਹ ਸਾਰੀ ਸਿੱਖ ਕੌਮ ਨੇ ਨੀ ਪਾਇਆ। ਸਿੱਖ ਕੌਮ ਇੱਕ ਆਜ਼ਾਦ ਸ਼ਖਸੀਅਤ ਆ, ਇਹ ਸੰਗਤ ਨੂੰ ਬਹੁਤ ਧਿਆਨ ਦੇ ਨਾਲ ਸਮਝਣਾ ਪੈਣਾ ਆ। ਤੇ ਇਹ ਜਿੱਦਣ ਤੁਸੀਂ ਸਮਝ ਲਓਗੇ ਨਾ, ਮੈਂ ਕਹਿ ਰਿਹਾ ਵੀ ਅਸੀਂ 90% ਜੰਗ ਜਿੱਤ ਜਾਵਾਂਗੇ, ਕਿਉਂਕਿ ਗੱਦਾਰ ਜਿਹੜੇ ਨੇ ਬੇਸ਼ੱਕ ਉਹ 90% ਨੇ, 10% ਸੁਹਿਰਦ ਨੇ, ਪਰ ਬਾਹਰ ਜਿਹੜੀ ਸੰਗਤ ਬੈਠੀ ਹੈ ਉਹ ਉਸ ਥਾਂ ਦੇ ਉੱਤੇ 90% ਹੈ, ਤੇ ਸਿਆਸਤ ਦੇ ਵਿੱਚ ਵਾਲੇ ਸਾਰਾ ਕੁੰਮਾ ਮਿਲਾ ਕੇ ਉਹ 10% ਉੱਥੇ ਰਹਿ ਜਾਂਦੇ। ਜੇ ਸਿੱਖ ਸੰਗਤ ਘੱਟ ਗਿਣਤੀਆਂ ਦੀ ਸਾਰੀ ਤਾਦਾਦ ਇਹ ਸਮਝ ਲਵੇ ਨਾ ਵੀ ਸਾਨੂੰ ਸਮਝ ਆ ਰਿਹਾ ਆ ਵੀ ਇਹ ਕਿਹੜੇ ਪਾਸੇ ਨੂੰ ਜਾ ਰਹੇ ਨੇ, ਇਹ ਸਾਰੇ ਵਿਕੇ ਹੋਏ ਨੇ, ਸੱਤਾ ਸਾਂਭ ਰਹੇ ਨੇ, ਸਿਆਸਤ ਸਾਂਭ ਰਹੇ ਨੇ, ਸਾਂਭਣ ਘਾਣ ਕਰ ਰਹੇ ਨੇ, ਕਰਨ ਗੋਲਕਾਂ ਵੇਚ ਰਹੇ ਨੇ ਖਾਣ, ਪਰ ਸਾਡੀ ਕੌਮ ਦਾ ਬੇੜਾ ਨਾ ਬਿਠਾਣ। ਜਿੱਦਣ ਸਾਡੀ ਕੌਮ ਦਾ ਇਹਨਾਂ ਨੇ ਬੇੜਾ ਬਿਠਾਉਣਾ ਸ਼ੁਰੂ ਕੀਤਾ, ਜਿੱਦਣ ਕੋਈ ਵੀ ਕੌਮ, ਚਾਹੇ ਸਿੱਖ ਕੌਮ ਹੋਵੇ, ਚਾਹੇ ਮੁਸਲਮਾਨ ਵੀਰ ਹੋਣ, ਬੋਧੀ ਹੋਣ, ਜੈਨੀ ਹੋਣ, ਸਾਰੇ ਸਿਰ ਜੋੜ ਕੇ ਧੜੇਬਾਜ਼ੀਆਂ ਤੋਂ ਉੱਤੇ ਉੱਠ ਕੇ, ਸੰਤਰੀਆਂ ਮੰਤਰੀਆਂ ਤੋਂ ਉੱਤੇ ਉੱਠ ਕੇ ਇੱਕ ਸੁਰ ਦੇ ਵਿੱਚ ਜ਼ੋਰ ਦਾ ਨਾਰਾ ਮਾਰਨਗੇ ਨਾ, ਸਰਕਾਰਾਂ ਹਿੱਲਣਗੀਆਂ। ਪਰ ਇਹਨਾਂ ਨੇ ਸਾਡੀਆਂ ਬੇੜੀਆਂ 'ਚ ਅਜਿਹੇ ਵੱਟੇ ਪਾਏ ਆ ਵੀ ਅਸੀਂ ਸਿਰ ਜੋੜਨ ਵਾਸਤੇ ਹੀ ਤਿਆਰ ਨਹੀਂ। ਸਾਨੂੰ ਉਹਨਾਂ ਨੇ ਰੋਟੀ ਕਮਾਉਣ ਪਿੱਛੇ ਹੀ ਇੰਨਾ ਬਿਜ਼ੀ ਕਰਤਾ ਵੀ ਅਸੀਂ ਸਵੇਰੇ ਉੱਠਦੇ ਹਾਂ ਤੇ ਸਾਨੂੰ ਕਮਾਉਣ ਦਾ ਹੁੰਦਾ ਵੀ ਅੱਜ ਕਮਾਉਣਾ ਕੀ ਹੈ ਤੇ ਸ਼ਾਮ ਨੂੰ ਬੱਚਿਆਂ ਨੂੰ ਖਵਾਉਣਾ ਕੀ ਹੈ। ਜੇ ਚੰਗਾ ਕਮਾ ਵੀ ਰਹੇ ਹਾਂ ਤਾਂ ਉਸ ਤੋਂ ਵੱਧ ਪੈਸਾ ਕਿੱਦਾਂ ਕਮਾਉਣਾ, ਬੱਚੇ ਅਸੀਂ ਵਿਦੇਸ਼ਾਂ 'ਚ ਕਿੱਦਾਂ ਭੇਜੀਏ ਤੇ ਅਸੀਂ ਆਪਣਾ ਲਗਜ਼ਰੀ ਲਾਈਫ ਸਟਾਈਲ ਕਿੱਦਾਂ ਜੀਏ। ਤਾਂ ਹੀ ਕਹਿੰਦੇ ਆ ਰਿਕਸ਼ੇ ਚਲਾਉਣ ਵਾਲਾ ਇੱਕ ਸੁੱਖ ਦੀ ਨੀਂਦ ਸੋ ਲੈਂਦਾ ਆ ਰਿਕਸ਼ਾ ਚਲਾ ਕੇ ਕਮਾਈ ਕਰਦਾ, ਜਿਹੜੀਆਂ ਲੱਖਾਂਪਤੀ ਜਾਂ ਕਰੋੜਾਪਤੀ ਫਰਮਾਂ ਹੈਗੀਆਂ ਨੇ ਨਾ, ਉਹਨਾਂ ਨੂੰ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ, ਕਿਉਂਕਿ ਸਰਕਾਰਾਂ ਨੇ ਨੀ ਛੱਡਿਆ ਉਹਨਾਂ ਨੂੰ। ਜਿੰਨਾ ਉਹਨਾਂ ਦੇ ਉੱਤੇ ਇੰਟਰਸਟ ਪਾਉਂਦੇ ਨੇ ਉਸ ਤੋਂ ਜ਼ਿਆਦਾ ਉਹ ਕਮਾਉਂਦੇ ਨੇ ਤੇ ਅੱਗੇ ਸਕੀਮਾਂ ਲਾਉਂਦੇ ਨੇ, ਅਸੀਂ ਹੋਰ ਕਿੱਦਾਂ ਕਮਾਈਏ। ਕੌਮ ਗਈ ਪਹਾੜ 'ਚ, ਕੋਈ ਵੀ ਧਰਮ ਹੋਵੇ, ਕੌਮ ਇੱਕ ਪਾਸੇ ਆ। ਹੁਣ ਸਨਾਤਨ ਨੂੰ ਅਸੀਂ ਕਹਿੰਦੇ ਹਾਂ ਕਿ ਧਰਮ ਜਿਹੜਾ ਵੀ ਹੈਗਾ ਸਾਰੇ ਸਤਿਕਾਰਯੋਗ ਨੇ, ਹਿੰਦੂ ਧਰਮ ਹਿੰਦੂ ਧਰਮ, ਰਾਮ ਮੰਦਿਰ ਰਾਮ ਮੰਦਿਰ ਕਹਿੰਦੇ ਆ, ਪਰ ਅਗਰ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਸਨਾਤਨ ਕਿੱਥੇ ਹੈ ਤੁਹਾਡਾ, ਬੜੇ ਸਾਰੇ ਸਨਾਤਨ ਧਰਮ ਗੁਰੂ ਹੈ ਨੇ ਜਿਹੜੇ ਮੋਦੀ ਦੀ ਵੀ ਸਿੱਧੇ ਤੌਰ ਦੇ ਉੱਤੇ ਖਫਾਲਤ ਕਰਦੇ ਨੇ, ਹੁਣ ਵਰਖਲਾਪ ਭੁਗਤਦੇ ਨੇ ਵੀ ਨਹੀਂ ਸਾਨੂੰ ਇਹ ਚਾਹੀਦਾ, ਸਾਡਾ ਧਰਮ ਹੈ ਹੀ ਨਹੀਂ ਇਹ, ਅਸੀਂ ਸਨਾਤਨੀ ਆ, ਸਾਡੇ ਧਾਰਮਿਕ ਗ੍ਰੰਥ ਸਾਨੂੰ ਦਿਖਾਏ ਜਾਣ, ਪ੍ਰਕਾਸ਼ ਕੀਤੇ ਜਾਣ ਮੰਦਰਾਂ ਦੇ ਵਿੱਚ, 20 ਥਾਵਾਂ ਤੇ ਮੈਂ ਪੁੱਛ ਲਿਆ ਆ। ਇਹ ਚੀਜ਼ਾਂ ਮਤਲਬ ਉਹ ਨੇ ਜਿਹੜੀਆਂ ਸਦੀਆਂ ਤੋਂ ਪ੍ਰੋਜੈਕਟ ਕਰਕੇ ਮੁਕਾਈਆਂ ਗਈਆਂ, ਆਪਣੇ ਅਧੀਨ ਲਿਆਈਆਂ ਗਈਆਂ, ਤੇ ਹੁਣ ਦੁਨੀਆਂ ਕਹਿੰਦੀ ਵੀ ਨਾਗਪੁਰ ਜਾ ਕੇ ਦੇਖ ਲਓ ਭਾਈ, ਹਰ ਧਰਮ ਦਾ ਹਰ ਗ੍ਰੰਥ ਤੁਹਾਨੂੰ ਉੱਥੇ ਮਿਲੂਗਾ। ਕਿਉਂ ਕਹਿੰਦੀ ਹੈ ਦੁਨੀਆਂ? ਕਿਉਂਕਿ ਉਹਨਾਂ ਨੇ, ਉਹਨਾਂ ਦੇ ਥਿੰਕ ਟੈਂਕ ਨੇ ਉਹ ਸੋਚ ਰੱਖੀ ਸੀ, ਉਹਨਾਂ ਨੇ ਸਭ ਕੁਛ ਉੱਥੇ ਇਕੱਠਾ ਕਰ ਲਿਆ, ਸਾਡੇ ਪ੍ਰਾਂਤਨ ਹੱਥ ਲਿਖਤ ਖਰੜੇ, ਸਾਡੇ ਗ੍ਰੰਥ, ਸਾਡੀਆਂ ਕਿਤਾਬਾਂ ਹੱਥ ਲਿਖਤ, ਸਾਡੇ ਬੁੱਧੀਜੀਵੀਆਂ ਦੀਆਂ, ਸਾਡੇ ਗੁਰੂਆਂ ਦੀਆਂ ਲਿਖਤਾਂ,
ਸਾਰੀਆਂ ਉਹਨਾਂ ਨੂੰ ਸਮਝਾਉਂਦੀਆਂ ਨੇ ਵੀ ਇਸ ਕੌਮ ਦੇ ਵਿੱਚ ਪਲੱਸ ਪੁਆਇੰਟ ਕੀ ਹੈ ਤੇ ਇਸ ਕੌਮ ਨੂੰ ਅਸੀਂ ਮਾਰ ਕਿੱਦਾਂ ਸਕਦੇ ਹਾਂ, ਉਸ ਦੇ ਸਾਡਾ ਨਹੀਂ ਉਸ ਸਾਰਿਆਂ ਦਾ। ਪਰ ਜਿਹੜੇ ਖਾਤੇ ਦੇ ਕਿੱਦਾਂ ਭੁਗਤਾਉਣਾ ਸਾਰੇ ਉਹਨਾਂ ਨੂੰ ਇਹ ਚੁਣ ਚੁਣ ਕੇ, ਹਾਂਜੀ ਹਾਂ, ਜਾਂ ਤਾਂ ਚੁਣ ਚੁਣ ਕੇ ਮਾਰ ਦੇਣਗੇ ਤੇ ਜਾਂ ਇਹਨਾਂ ਨੇ ਉਹ ਬੁੱਧੀਜੀਵੀ ਬਣਾ ਕੇ ਆਪ ਤਿਆਰ ਕਰਵਾ ਕੇ ਘੜ ਕੇ ਭੇਜਣੇ ਆ ਕਿ ਜਾ ਕੇ ਹੁਣ ਆਹ ਪ੍ਰਚਾਰ ਕਰੋ। ਉਹ ਉਹੀ ਗੱਲ ਜਿਹੜੀ ਆਪਾਂ ਪਹਿਲਾਂ ਕਹਾਣੀ ਸੁਣਾ ਕੇ ਹਟੇ ਨਾ ਜੀ, ਭਈ ਜਿਹੜੇ ਗਾਂ ਤੁਹਾਡੇ ਨਵੇਂ ਬੱਚੇ ਹੈਗੇ ਆ, ਨਵੀਂ ਪੀੜ੍ਹੀ ਹੈਗੀ ਆ, ਉਹਨਾਂ ਨੇ ਉਹ ਗੱਲ ਨੂੰ ਸੱਚ ਮੰਨ ਲੈਣਾ, ਕਿਉਂਕਿ ਤੁਹਾਨੂੰ ਉਹਨਾਂ ਨੇ ਇਤਿਹਾਸ ਦੇ ਵਿੱਚ ਉਹਨਾਂ ਦੇ ਹਿਸਾਬ ਨਾਲ ਤੁਹਾਨੂੰ ਬਦਨਾਮ ਕਰਤਾ। ਪਰ ਇੱਦਾਂ ਹੋਣਾ ਨਹੀਂ, ਤੁਹਾਡੇ ਨਾਲ ਨਹੀਂ ਸੈਣੀ ਸਾਹਿਬ ਇੱਦਾਂ ਹੋਊਗਾ, ਕਿਉਂਕਿ ਜਿਹੜੀ ਖਾਲਸੇ ਵਿਚਾਰਧਾਰਾ ਹੈਗੀ ਨਾ, ਖਾਲਸਾ ਇੱਦਾਂ ਨਹੀਂ ਹੋਣ ਦਊਂਗਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨਾ ਦਾ ਲਾਇਆ ਹੋਇਆ ਬੂਟਾ ਹੈਗਾ। ਹਾਂ, ਤੁਸੀਂ ਗੱਲ ਕਰਦੇ ਸੀ ਨਾ ਵੀ ਉਹ ਜਿਹੜੇ ਹੈਗੇ ਆ ਵੀ ਕਹਿੰਦੇ ਵਿਕਾਸ ਕੀ ਬੁਲੰਦੀਆਂ ਕੋ ਛੂ ਰਿਹਾ ਹੈ ਹਮਾਰਾ ਭਾਰਤ, ਉਹ ਇੱਕ ਸ਼ੰਕਰਾਚਾਰੀ ਹੈਗੇ ਨੇ, ਮੈਨੂੰ ਨਾਂ ਭੁੱਲ ਗਿਆ, ਇੱਕ ਦੋ ਸ਼ੰਕਰਾਚਾਰੀ ਆ ਉਹਨਾਂ ਵਿੱਚੋਂ ਨਾ ਇੱਕ ਸੱਜਣ ਨੇ ਕਿਹਾ ਹੈਗਾ, ਕਹਿੰਦਾ ਮੈਂ ਉੱਥੇ ਸ਼ੰਕਰਾਚਾਰੀ, ਉਹ ਕਹਿੰਦਾ ਮੈਂ ਉੱਥੇ ਨਹੀਂ ਜਾਣਾ ਹੈਗਾ, ਜਿਹੜਾ ਮੈਨੂੰ ਸੱਦਾ ਪੱਤਰ ਆਇਆ ਹੈਗਾ, ਕਹਿੰਦਾ ਮੈਨੂੰ ਜੇ ਨਾ ਇਹ ਸੱਦਾ ਆਇਆ ਹੈਗਾ ਕਿ ਇੱਕ ਬੰਦਾ ਆਪਣੇ ਨਾਲ ਤੂੰ ਲੈ ਕੇ ਉੱਥੇ ਨੂੰ ਆ ਜਾਈ, ਜਦੋਂ ਉਦਘਾਟਨ ਹੋਣਾ ਹੈਗਾ 22 ਤਰੀਕ ਨੂੰ, ਵੀ ਤੂੰ ਇੱਕ ਬੰਦਾ ਨਾਲ ਲੈ ਕੇ ਆ ਜਾਈ। ਉਹ ਕਹਿੰਦਾ ਵੀ ਜੇ ਮੈਨੂੰ 100 ਬੰਦੇ ਨਾਲ ਲੈ ਕੇ ਆਉਣ ਦਾ ਸੱਦਾ ਵੀ ਦਿੱਤਾ ਹੁੰਦਾ ਵੀ ਤੂੰ ਆਪਦੇ ਨਾਲ 100 ਬੰਦੇ ਲਈ, ਮੈਂ ਤਦ ਵੀ ਨਾ ਜਾਣਾ ਉੱਥੇ। ਕਿਉਂ ਨਾ ਜਾਣਾ ਭਲਾ? ਕਹਿੰਦਾ ਵੀ ਉਦਘਾਟਨ ਕਰਨਾ ਮੋਦੀ ਸਾਹਿਬ ਨੇ, ਮੇਰਾ ਕੋਈ ਰੁਤਬਾ ਆ, ਮਤਲਬ ਆਪਣੇ ਆਪ ਨੂੰ ਉਹ ਦੱਸਦਾ ਆ ਵੀ ਮੈਂ ਕੋਈ ਹੈਗਾ ਆ। ਕਹਿੰਦਾ ਮੈਂ ਨਹੀਂ ਉੱਥੇ ਜਾਣਾ ਉਦਘਾਟਨ, ਕਹਿੰਦਾ ਮੋਦੀ ਸਾਹਿਬ ਕਰਨ, ਮੈਂ ਉੱਥੇ ਕਹਿੰਦਾ ਤਾੜੀਆਂ ਮਾਰਨ ਜਾਣਾ ਕਹਿੰਦਾ। ਸੋ ਉਹਨੇ ਇਹ ਗੱਲ ਕਹੀ ਆ ਨਾਲ ਹੀ। ਮੈਂ ਵੇਖਦਾ ਸੋਸ਼ਲ ਮੀਡੀਆ 'ਤੇ ਸਾਡੀ ਸਿੱਖ ਕੌਮ ਉਹਦੀ ਰਜਮੀ ਸ਼ਲਾਘਾ ਕੀਤੀ ਜਾ ਰਹੀ ਹੈ, ਉਹਦਾ ਥੋੜ੍ਹਾ ਜਿਹਾ ਦੂਜਾ ਪਹਿਲੂ ਦੇਖਣ ਦੀ ਵੀ ਲੋੜ ਹੈ। ਉਹ ਇਸ ਕਰਕੇ ਨਹੀਂ ਕਹਿ ਰਿਹਾ ਹੈਗਾ ਕਿ ਮੈਂ ਉੱਥੇ ਨਹੀਂ ਜਾਣਾ, ਉਹ ਇਸ ਕਰ ਭਈ ਉੱਥੇ ਭਈ ਉਹਨਾਂ ਨੇ ਕਿਸੇ ਦੇ ਧਾਰਮਿਕ ਸਥਾਨ ਨੂੰ ਢਾਹ ਕੇ ਆਪਦਾ ਬਣਾ ਰਹੇ ਨੇ, ਜੇ ਵੋ ਕਰ ਰਹੇ ਆ, ਇੱਦਾਂ ਇਸ ਕਰਕੇ ਥੋੜ੍ਹੇ ਕਹਿ ਰਿਹਾ ਉਹ। ਉਹ ਤਾਂ ਮੋਦੀ ਸਾਹਿਬ ਦੀ ਤਾਰੀਫ ਵੀ ਕਰ ਰਿਹਾ ਹੈਗਾ, ਦੂਜਾ ਪਹਿਲੂ। ਹਾਂ, ਦੂਜਾ ਪਹਿਲੂ ਉਹ ਕਹਿੰਦਾ ਮੋਦੀ ਸਾਹਿਬ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੈ, ਮਤਲਬ ਜਿਹੜਾ ਸਾਡਾ ਹਿੰਦੂਤਵ ਹੈਗਾ, ਜਿਹੜਾ ਉਹਨਾਂ ਦਾ ਏਜੰਡਾ ਹੈਗਾ, ਉਹਨੂੰ ਬੜੇ ਵਧੀਆ ਤਰੀਕੇ ਨਾਲ ਗਾਹਾਂ ਨੂੰ ਲੈ ਕੇ ਜਾ ਰਹੇ ਹੈ, ਉਹ ਗੱਲ ਇਹ ਕਰ ਰਿਹਾ। ਪਰ ਉਹ ਆਪਣੀ ਪਰਸਨਲ ਗੱਲ ਕਰ ਰਿਹਾ, ਕਹਿੰਦਾ ਵੀ ਮੈਂ ਨਿੱਜੀ ਤੌਰ 'ਤੇ ਇਹ ਮਹਿਸੂਸ ਕਰਦਾ, ਇਹ ਕਹਿ ਨਹੀਂ ਰਿਹਾ, ਉਹਦੀ ਗੱਲਾਂ 'ਚ ਝਲਕਦੀ ਹੈ ਗੱਲ, ਮੈਂ ਉਹ ਬਿਆਨ ਕਰ ਰਿਹਾ, ਉਹਦੀਆਂ ਗੱਲਾਂ 'ਚੋਂ ਇਹ ਗੱਲ ਝਲਕਦੀ ਆ ਭਈ ਮੇਰੀ ਜਿਹੜੀ ਆਪਣੀ ਨਿੱਜ ਵਾ ਜਿਹੜਾ ਮੇਰਾ, ਉਹਨੂੰ ਸੱਟ ਜੀ ਲੱਗਦੀ ਆ, ਮੈਂ ਉੱਥੇ ਜਾ ਕੇ ਤਾੜੀਆਂ ਮਾਰਨੀਆਂ, ਮਤਲਬ ਉਹਨੂੰ ਇਹ ਲੱਗਦਾ ਕਿ ਮੇਰਾ ਕੋਈ ਰੁਤਬਾ ਹੈ ਜਿਹੜਾ ਉਹ ਉਦਘਾਟਨ ਹੈਗਾ, ਉਹ ਮੇਰੇ ਵਰਗੇ ਜਾਂ ਸਾਡੇ ਵਰਗੇ ਬੰਦਿਆਂ ਕੋਲ ਹੋਣਾ ਚਾਹੀਦਾ। ਇੱਕ ਗੱਲ ਹੁਣ ਨਾ ਤੁਸੀਂ ਗੱਲ ਕਰਦੇ ਸੀਗੇ ਕਿ ਵਿਕਾਸ ਕੀ, ਉਹਨਾਂ ਨੂੰ ਵਿਕਾਸ ਵਕੂਸ ਦੇ ਨਾਲ ਕੋਈ ਮਤਲਬ ਨਹੀਂ, ਤੁਸੀਂ ਜਿੱਦਾਂ ਗੱਲ ਕਰਦੇ ਹਟੇ ਹੋ ਨਾ ਵੀ ਉਹਨਾਂ ਨੇ ਸਾਰੇ ਧਾਰਮਿਕ ਗ੍ਰੰਥ ਉੱਤੇ ਰੱਖ ਕੇ ਉਹਨਾਂ ਨੇ ਆਪਣਾ ਰਾਜ ਕਿੱਦਾਂ ਕਰਨਾ ਹੈਗਾ, ਉਹਨਾਂ ਨੇ ਸਾਰਾ ਕੁਛ ਆਪਣੇ ਕੰਟਰੋਲ ਦੇ ਵਿੱਚ ਕਰਨਾ ਕਿੱਦਾਂ ਹੈਗਾ। ਨਾਰਾ ਦਿੱਤਾ ਜਾਂਦਾ ਰਾਮ ਮੰਦਿਰ ਵਹੀ ਬਣੇਗਾ, ਬਸ ਅਸੀਂ ਕਹਿੰਦੇ ਸਾਡੇ ਲਈ ਤਾਂ ਆਹੀ ਬਹੁਤ ਕੁਝ ਆ। ਮੈਂ ਇਹ ਗੱਲ ਕਹਿੰਦਾ, ਅਸੀਂ ਖਾਲਸਾ ਰਾਜ ਦੀ ਸੈਣੀ ਸਾਹਿਬ ਰੋਜ਼ ਗੱਲ ਕਰਦੇ ਹਾਂ, ਪੰਥਕ ਪੱਤਰਕਾਰ ਆਪਦੇ ਆਪ ਨੂੰ ਅਖਵਾਉਂਦੇ ਹਾਂ। ਮੈਂ ਇਹ ਗੱਲ ਕਹਿੰਦਾ ਕਿ ਜੇ ਸਿੱਖ ਇਹ ਗੱਲ ਕਹਿਣ ਕਿ ਅਸੀਂ ਮੁੜ ਉਹੀ ਰਾਜ ਦੇਖਣਾ ਚਾਹੁੰਦੇ ਹਾਂ, ਪਰ ਜਿਹੜੇ ਉਹਦੇ ਲਈ ਯਤਨਸ਼ੀਲ ਹੋਣ, ਜੇ ਉਹਨਾਂ ਦੇ ਕੋਲ ਪਲੈਨਿੰਗ ਕੁਛ ਇੱਦਾਂ ਦੀ ਹੋਵੇ ਕਿ ਤੁਹਾਡੇ ਉਸ ਮੁਲਕ ਦੇ ਵਿੱਚ ਕਿਸੇ ਨੂੰ ਰੋਟੀ ਹੀ ਚੰਗੀ ਤਰ੍ਹਾਂ ਨਾ ਮਿਲ ਪਾਉਣੀ ਹੋਵੇ, ਤਾਂ ਉਸ ਵੇਲੇ ਫਿਰ ਆਮ ਲੋਕ ਇਹ ਗੱਲ ਜ਼ਰੂਰ ਕਹਿ ਦੇਣਗੇ ਯਾਰ ਇੱਦਾਂ ਦੇ ਰਾਜ ਭਾਗ ਨੂੰ ਕਰਨਾ ਕੀ ਹੈ। ਪਰ ਸਿੱਖਾਂ ਦਾ ਰਾਜ ਇੱਦਾਂ ਦਾ ਨਹੀਂ ਹੋਊਗਾ, ਕਿਉਂਕਿ ਤੁਸੀਂ ਆਪਦਾ ਰੋਲ ਮਾਡਲ ਰਾਜ ਜਿਹੜਾ ਹੈਗਾ ਤੁਸੀਂ ਪੁਰਾਣਾ ਪਹਿਲਾਂ ਦਿਖਾਉਂਦੇ ਹੋ ਵੀ ਸਾਡੇ ਕੋਲ ਆਹ ਰਾਜ ਸੀਗਾ ਤੇ ਅਸੀਂ ਐਵੇਂ ਦਾ ਰਾਜ ਕੀਤਾ ਦੇਖਿਆ ਹੋਇਆ, ਹੁਣ ਪੜ੍ਹਾਇਆ ਜਾਂਦਾ। ਹਾਂਜੀ, ਹੁਣ ਜਿਹੜਾ ਇਹਨਾਂ ਵਾਲਾ ਹੈਗਾ ਆ, ਉਹ ਕਹਿੰਦੇ ਕਿ ਹਮਾਰਾ ਦੇਸ਼ ਵਿਕਾਸ। ਹੁਣ ਲੋਕ ਜਿਹੜੇ ਹੈਗੇ ਆ ਇਹ ਸੋਚਦੇ ਆ ਕਿ ਉਹਨਾਂ ਨੇ ਕਿਹਾ ਸੀ ਮੰਦਿਰ ਵਹੀਂ ਬਣੇਗਾ, ਬਸ ਅਸੀਂ ਇਹੀ ਸੋਚਦੇ, ਰੋਟੀ ਮਿਲੇ ਚਾਹੇ ਨਾ ਮਿਲੇ, ਵੀ ਜਿਹੜਾ ਉਹਨਾਂ ਨੇ ਕਹਿਤਾ ਨਾ ਸਾਡੀਆਂ ਭਾਵਨਾਵਾਂ, ਕਿਉਂਕਿ ਉਹ ਭਾਵਨਾਵਾਂ ਦੇ ਨਾਲ ਖੇਡਦੇ ਆ। ਦੇਖੋ ਕਿੱਦਾਂ ਖੇਡਿਆ ਜਾਂਦਾ ਭਾਵਨਾਵਾਂ ਦੇ ਨਾਲ, ਤੁਹਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਉਹਦੇ ਨਾਲ ਕਿੱਦਾਂ ਖੇਡ ਕੇ ਆਪਣੇ ਕੰਮ ਕਰਦੇ ਆ। ਵਿਕਾਸ ਗਿਆ ਪਹਾੜ ਦੇ ਵਿੱਚ, ਨਹੀਂ ਸੱਚ ਪਹਾੜ 'ਚ ਕਾਹਨੂੰ ਗਿਆ ਯਾਰ, ਵਿਕਾਸ ਤੋਂ ਬੁਲੰਦੀ ਉਹ ਕੋ ਛੂਨੇ ਗਿਆ ਹੋਇਆ ਹੈ, ਦੇਖੋ ਪਹਾੜ 'ਚ ਗਿਆ ਹੋ ਗਿਆ, ਉਹ ਬੁਲੰਦੀ ਨਹੀਂ ਮੈਨੂੰ ਹੁਣ ਤੱਕ ਨਜ਼ਰ ਆਉਂਦੀ ਹੈਗੀ ਕਿ ਬੁਲੰਦੀ ਕਿੱਥੇ ਗਈ। ਐਵੇਂ ਕੱਲ੍ਹ ਸੁਣ ਲਿਆ ਸੀਗਾ ਕਿਸੇ ਲੀਡਰ ਨੂੰ, ਬੀਜੇਪੀ ਦੇ ਨੂੰ, ਉਹ ਬੀਜੇਪੀ ਦਾ ਲੀਡਰ ਕਹਿੰਦਾ ਮੋਦੀ ਸਾਹਿਬ ਨੇ ਇਸ ਮੁਲਕ ਕੋ ਕਹਿੰਦਾ ਕੈਨੇਡਾ ਬਣਾ ਦਿਆ। ਮੈਂ ਯਾਰ ਹੱਦ ਹੋ ਗਈ, ਇੱਧਰ ਮੈਂ ਕਿਹਾ ਸਾਡੇ ਸੁਖਬੀਰ ਬਾਦਲ ਹੁਣਾਂ ਨੇ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿੱਤਾ। ਉਹ ਮੈਂ ਮੇਰਾ ਦਿਲ ਕੱਲੇ ਰਾਤੀ ਮੈਂ ਕਿਹਾ ਇੱਕ ਪ੍ਰੋਗਰਾਮ ਕੱਢ ਸੁੱਟਾ ਵੀ ਜਿਹੜੇ ਨੌਜਵਾਨ ਜਾ ਰਹੇ ਆ ਉਹਨਾਂ ਨੂੰ ਚਾਹੀਦਾ ਵੀ ਤੁਸੀਂ ਇੱਕ ਵਾਰ ਜਾ ਕੇ ਮਹਿੰਗਾਈ ਦਰ ਦੇਖ ਲਓ ਕਿੱਥੇ ਗਈ ਆ। ਨਹੀਂ ਨਹੀਂ ਦੇਖ ਲਓ ਇੰਡੀਆ ਦੀ ਕਿੱਥੇ ਚਲੀ ਗਈ ਆ। ਹਾਂਜੀ, ਨਾ ਦੋ ਹੀ ਚੀਜ਼ਾਂ, ਹਾਂਜੀ, ਤੇ ਮਹਿੰਗਾਈ ਦਰ, ਇਹੀ ਕੰਪੇਅਰ ਕਰ ਲਓ। ਮਨਮੋਹਨ ਸਿੰਘ ਦੇ ਵੇਲੇ ਡਾਲਰ ਦਾ ਰੇਟ ਕੀ ਸੀ ਤੇ ਇੰਡੀਅਨ ਕਰੰਸੀ ਕਿੱਥੇ ਸੀ ਤੇ ਅੱਜ ਕਿੱਥੇ ਆ, 90 ਦੇ ਨੇੜੇ ਪਹੁੰਚ ਗਿਆ ਆ ਇੱਕ ਡਾਲਰ। ਮਹਾਰਾਜਾ ਰਣਜੀਤ ਸਿੰਘ ਦੀ ਬੇਟੀ ਦੇ ਖਾਤੇ ਦੇ ਵਿੱਚ ਜਿਹੜਾ 3 ਟ੍ਰਿਲੀਅਨ, ਆਈ ਥਿੰਕ ਮੈਂ ਅਗਰ ਗਲਤ ਨਹੀਂ ਆ, 2-3 ਟ੍ਰਿਲੀਅਨ ਰੁਪਇਆ ਉਹਦੇ ਖਾਤੇ ਚ ਪਿਆ ਆ, ਤੇ ਉਹ ਪੈਸਾ ਉਹ ਹੈ ਓਨਾ ਆ ਇੰਡੀਆ ਦਾ। ਮੈਂ ਸਿਰਫ ਪੰਜਾਬ ਨਹੀਂ ਕਹਿ ਰਿਹਾ, ਇੰਡੀਆ ਦਾ ਜਿੰਨਾ ਬਜਟ ਇਹ ਦਿਖਾਉਂਦੇ ਨੇ, ਪੂਰੇ ਇੰਡੀਆ ਦਾ ਜਿੰਨਾ ਬਜਟ ਦਿਖਾਉਂਦੇ ਨੇ,
ਉਹਨਾਂ ਉਸ ਪੈਸੇ ਦੇ ਉੱਤੇ ਇੰਟਰਸਟ ਆ ਰਿਹਾ ਆ। ਇੰਡੀਅਨ ਗਵਰਨਮੈਂਟ ਨੇ ਉਹ ਪੈਸਾ ਕਲੇਮ ਕਰਨ ਦੀ ਵੀ ਕੋਸ਼ਿਸ਼ ਕੀਤੀ, ਬੀਤੇ ਦਿਨ 6 ਮਹੀਨੇ ਪਹਿਲਾਂ ਇਹ ਖਬਰ ਆਈਆਂ ਸੀ, ਕਲੇਮ ਕਰਨ ਦੀ ਕੋਸ਼ਿਸ਼ ਕੀਤੀ ਕਿ ਦਿਸ ਮਨੀ ਇਜ਼ ਬਿਲੋਂਗਸ ਟੂ ਇੰਡੀਆ। ਠੀਕ ਹੈ, ਬ੍ਰਿਟਿਸ਼ ਗਵਰਨਮੈਂਟ ਨੇ ਸਾਫ਼ ਮਨਾ ਕਰਤਾ ਵੀ ਨੋ, ਦਿਸ ਮਨੀ ਇਜ਼ ਬਿਲੋਂਗਸ ਟੂ ਸਿੱਖ ਨੇਸ਼ਨ, ਵੀ ਤੁਹਾਡਾ ਨਹੀਂ ਹੈਗਾ ਇਸ 'ਚ ਕੋਈ ਵੀ ਹੱਕ। ਉਹ ਓਦਾਂ ਹੀ ਪਿਆ ਆ। ਬਹੁਤ ਸਾਰੀਆਂ ਚੀਜ਼ਾਂ ਨੇ, ਹੁਣ ਇਹਨਾਂ ਨੂੰ ਡਰ ਤਾਂ ਉਹੀ ਆ ਨਾ ਮੇਨ, ਵੀ ਕੱਲ ਨੂੰ ਇਹਨਾਂ ਕੋਲ ਬੈਕਅਪ ਹੈਗੀ ਆ, ਸਭ ਕੁਛ ਹੈਗੇ, ਉਹ ਵੇਟ ਕਰ ਰਹੇ ਨੇ ਵੀ ਸਰਕਾਰੇ ਖਾਲਸਾ, ਦਰਬਾਰੇ ਖਾਲਸਾ, ਸਰਕਾਰੇ ਖਾਲਸਾ ਦਾ ਝੰਡਾ ਇੱਕ ਵਾਰ, ਕਿਉਂਕਿ ਚਾਈਨਾ ਨੇ ਸਾਫ਼ ਜਵਾਬ ਦਿੱਤਾ, ਜਿਹੜੇ ਚਾਈਨਾ ਕੋਲ ਆਕੂਪਾਈਡ ਸਰਕਾਰੇ ਖਾਲਸਾ ਲੈਂਡ ਹੈ, ਤਾਂ ਉਹਨਾਂ ਨੇ ਵੀ ਸਾਫ਼ ਕਹਿ ਤਾ 1964 ਦੇ ਵਿੱਚ ਜਾਂ 74 ਦੇ ਵਿੱਚ ਅਟਲ ਬਿਹਾਰੀ ਵਾਜਪੇਈ ਗਿਆ ਸੀ, ਨਾਲ ਗਾਂਧੀ ਦਾ ਮੁੰਡਾ ਸੀਗਾ, ਮੰਗਦੇ ਰਹੇ ਆ। ਠੀਕ ਹੈ, ਜਦੋਂ ਉੱਥੇ ਗਏ ਆ, ਉੱਥੇ ਜਾ ਕੇ ਉਹਨਾਂ ਨੇ ਕਿਹਾ ਵੀ ਆਹ ਲੈਂਡ ਤੁਸੀਂ ਸਾਨੂੰ ਦਿਓ, ਤਾਂ ਚਾਈਨਾ ਨੇ ਸਾਫ਼ ਮਨਾ ਕਰਤਾ ਸੀ, ਉਹਨਾਂ ਦੇ ਡਿਫੈਂਸ ਮਿਨਿਸਟਰ ਨੇ ਕਿ ਦਿਸ ਲੈਂਡ ਇਜ਼ ਬਿਲੋਂਗਸ ਟੂ ਖਾਲਸਾ ਜੀ, ਖਾਲਸਾ ਰਾਜ, ਓਕੇ, ਸਰਕਾਰੀ ਖਾਲਸਾ, ਸਰਕਾਰੀ ਖਾਲਸਾ, ਉਹ ਸਰਕਾਰੀ ਖਾਲਸਾ ਕਹਿੰਦੇ, ਦਿਸ ਲੈਂਡ ਇਜ਼ ਬਿਲੋਂਗਸ ਟੂ ਸਰਕਾਰੀ ਖਾਲਸਾ, ਵੈਨ ਦੇ ਆਰ ਗੋਇੰਗ ਟੂ ਕਲੇਮ ਦਿਸ ਲੈਂਡ ਦੈਨ ਵੀ ਆਰ ਯੂ ਨੋ ਗੋਇੰਗ ਟੂ ਫ੍ਰੀ ਦਿਸ ਲੈਂਡ, ਓਕੇ, ਵੀ ਤੁਹਾਡਾ ਨੀ ਹੈਗਾ ਇਹ। ਉਹ ਕੰਨ ਝਾੜਦੇ ਹੋਏ ਵਾਪਸ ਆ ਗਏ ਸੀ, ਤੇ ਇਹ ਕਿਸੇ ਹੋਰ ਨੇ ਲਿਖਿਆ, ਗਾਂਧੀ ਦੇ ਜਿਹਨੂੰ ਇਹ ਮਹਾਤਮਾ ਗਾਂਧੀ ਉਹਦੇ ਪੁੱਤ ਨੇ ਲਿਖਿਆ ਆ ਆਪਣੀ ਕਿਤਾਬ 'ਚ, ਵੀ ਚਾਈਨਾ 'ਚ ਗੱਲ ਕੀ ਕੀ ਹੋਈ ਸੀ ਸਾਡੀ ਉਹਨਾਂ ਨਾਲ। ਹੁਣ ਦੁਨੀਆ ਤਿਆਰ ਆ, ਆ ਹੁਣ ਬੌਬ ਆਥਰ, ਆਈ ਥਿੰਕ ਸਭ ਤੋਂ ਵੱਡਾ ਡਿਫੈਂਸ ਦੇ ਵਿੱਚ ਅਮਰੀਕਾ ਦੇ ਵਿੱਚ ਬੌਬ, ਆਈ ਥਿੰਕ ਉਹਨੇ 52-55 ਸਾਲ ਦਾ ਐਕਸਪੀਰੀਅੰਸ ਆ ਉਹਦਾ, ਉਹਦਾ ਇੰਨਾ ਲੰਬਾ ਚੌੜਾ ਆਰਟੀਕਲ ਆਇਆ, ਤੇ ਉਸ ਆਰਟੀਕਲ ਦੇ ਵਿੱਚ ਉਹਨੇ ਸਿੱਧੇ ਤੌਰ ਤੇ ਕਿਹਾ ਵੀ ਅਗਰ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਬਣਾਈ ਰੱਖਣੀ ਆ ਤਾਂ ਸਿੱਖਾਂ ਨੂੰ ਸਿੱਖਾਂ ਦਾ ਹੋਮ ਲੈਂਡ ਤੁਹਾਨੂੰ ਦੇਣਾ ਪੈਣਾ ਆ, ਨਹੀਂ ਤਾਂ ਜਦੋਂ ਹੁਣ ਯੁੱਧ ਲੱਗਿਆ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਤੇ ਉਹਦੇ ਨੇੜੇ ਤੇੜੇ ਦੇ ਇਲਾਕੇ 20 ਕਰੋੜ ਤੋਂ ਵੱਧ ਲੋਕਾਂ ਦੀ ਮੌਤ ਹੋਊਗੀ ਕਿਉਂਕਿ ਉਹ ਨਿਊਕਲੀਅਰ ਵਿਸਫੋਟ ਹੋਊਗਾ। ਹੁਣ ਇਹ ਕੋਈ ਸਿੱਖ ਨਹੀਂ ਕਹਿ ਰਿਹਾ, ਕੋਈ ਹੋਰ ਨਹੀਂ ਕਹਿ ਰਿਹਾ, ਇਹ ਉਹ ਬੰਦਾ ਕਹਿ ਰਿਹਾ ਆ ਜਿਹਨੇ 50-55 ਸਾਲ ਅਮੈਰੀਕਨ ਡਿਫੈਂਸ ਦੇ ਵਿੱਚ, ਸਿਕਿਉਰਿਟੀ ਡਿਫੈਂਸ ਦੇ ਵਿੱਚ ਉੱਚ ਪੱਧਰ ਦੇ ਉੱਤੇ ਜਿਹੜਾ ਰਿਹਾ ਆ ਡਿਫੈਂਸ ਦੇ ਵਿੱਚ, ਜਿੱਥੇ ਸਰਵਿਸ ਕੀਤੀ, ਜਿਹੜਾ ਸਿਕਿਉਰਿਟੀ ਇੰਚਾਰਜ ਰਿਹਾ ਆ, ਜਿਹੜਾ ਬੰਦਾ ਕਿ ਕਿਸੇ ਦਾ ਕੋਈ ਕਿਸੇ ਮਤਲਬ ਕੰਟਰੀ ਦਾ ਕੋਈ ਸੀਐਮ ਜਾਂ ਪੀਐਮ ਕਿਸੇ ਨੂੰ ਅਗਰ ਅਗਵਾ ਕੋਈ ਅੱਤਵਾਦੀ ਧਿਰ ਕਰਕੇ ਲੈ ਜਾਵੇ, ਜਿਹੜਾ ਬੰਦਾ ਉੱਥੇ ਜਾ ਕੇ ਉਹਨਾਂ ਨੂੰ ਕੀ ਚਾਹੀਦਾ ਸੰਧੀਆਂ ਕਰਵਾਉਂਦਾ ਹੁੰਦਾ ਸੀ, ਜਿਹੜਾ ਸਾਰੀ ਦੁਨੀਆ ਘੁੰਮਿਆ ਆ, ਉਹਨੇ ਸਿਰਫ ਤੇ ਸਿਰਫ ਖਾਲਸਾ ਰਾਜ ਨੂੰ ਲੈ ਕੇ, ਤੇ ਉਹਨੇ ਸਿਰਫ ਹੁਣ ਦੀ ਗੱਲ ਨੀ ਕੀਤੀ, ਉਹਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਗੱਲ ਕੀਤੀ ਹੈ, ਤੇ ਉਹਨੇ ਬ੍ਰਿਟਿਸ਼ ਗਵਰਨਮੈਂਟ ਨੂੰ ਸਿੱਧੇ ਤੌਰ ਦੇ ਉੱਤੇ ਦੋਸ਼ੀ ਠਹਿਰਾਇਆ ਕਿ ਬ੍ਰਿਟਿਸ਼ ਗਵਰਨਮੈਂਟ ਨੇ ਸਿੱਖਾਂ ਨੂੰ ਧੋਖਾ ਦਿੱਤਾ, ਤੇ ਇਹ ਧੋਖਾ ਪੂਰੀ ਦੁਨੀਆ ਨੂੰ ਭੁਗਤਣਾ ਪੈਣਾ, ਅੱਜ ਬੇਸ਼ੱਕ ਸਿੱਖ ਭੁਗਤ ਰਹੇ ਨੇ। ਇਹ ਚੀਜ਼ਾਂ ਛੋਟੀਆਂ ਨਹੀਂ ਹੈ, ਇਹ ਚੀਜ਼ਾਂ ਉੱਤੇ ਤੁਸੀਂ ਇੰਡੀਆ 'ਚ ਡਿਸਕਸ਼ਨ ਨਹੀਂ ਕਰ ਸਕਦੇ। ਬਿਲਕੁਲ, ਹਾਂ, ਉਹ ਇੰਨਾ ਐਕਸਪੀਰੀਅੰਸ ਬੰਦਾ ਜਿਹੜਾ ਹੈਗਾ, ਹਾਂ ਇੰਨਾ ਐਕਸਪੀਰੀਅੰਸ ਬੰਦਾ ਜਿਹੜਾ ਹੈਗਾ ਉਹ ਇਹ ਗੱਲ ਕਰ ਰਿਹਾ। ਹੁਣ ਇਹ ਤਾਂ ਬਸ ਇਹ ਦਿਨੇ ਗੱਲਾਂ ਕਰਕੇ ਅੱਜ ਤੁਸੀਂ ਗੱਲ ਕਰਦੇ ਹੋ ਵੀ ਇੰਨਾ ਟ੍ਰਿਲੀਅਨ ਜਿਹੜੀ ਉਹ ਮਾਇਆ ਹੈਗੀ ਆ ਵੀ ਉਹ ਚਾਹੁੰਦੇ ਹੈ ਵੀ ਸਾਨੂੰ ਮਿਲ ਜਾਵੇ, ਤੇ ਮੈਂ ਕਹਿੰਦਾ ਵੀ ਜੇ ਇਹਨਾਂ ਦੇ ਬੀਜੇਪੀ ਦੇ ਆਗੂ ਕਹਿੰਦੇ ਆ ਵੀ ਮੋਦੀ ਸਾਹਿਬ ਨੇ ਕੈਨੇਡਾ ਬਣਾਤਾ ਤੇ ਫਿਰ ਕੈਨੇਡਾ ਤਾਂ ਬਣਿਆ ਹੋਇਆ, ਤੁਸੀਂ ਕੱਲ੍ਹ ਤੁਹਾਨੂੰ ਕੀ ਚਾਹੀਦਾ ਹੈਗਾ, ਬਹੁਤ ਵਧੀਆ ਸੁਖਬੀਰ ਬਾਦਲ ਸਾਹਿਬ ਨੇ ਕੈਲੀਫੋਰਨੀਆ ਬਣਾਤਾ, ਤੇ ਮੈਂ ਕਈ ਵਾਰੀ ਹੱਸਦਾ ਹੁੰਦਾ ਯਾਰ ਜਿਹੜੇ ਇਹਨਾਂ ਦੇ ਨਾਲ ਨਾ ਹੁਣ ਨਵੇਂ ਮੁੰਡੇ ਵੀ ਜੁੜਦੇ ਹੈਗੇ ਆ, ਇਲੈਕਸ਼ਨ ਵੀ ਮੋਹਰੇ ਆਉਣੇ ਹੈਗੇ ਆ, ਤੇ ਜਿਹੜੇ ਨਵੇਂ ਮੁੰਡੇ ਇਹਨਾਂ ਦੇ ਜੁੜਦੇ, ਇਹਨਾਂ ਨੂੰ ਪੁੱਛਿਆ ਤਾਂ ਕਰਨਾ ਯਾਰ ਵੀ ਸੁਖਬੀਰ ਬਾਦਲ ਜੀ ਯਾਰ ਤੁਸੀਂ ਬਣਾਤਾ ਇਹ ਪੰਜਾਬ ਨੂੰ ਕੈਲੀਫੋਰਨੀਆ, ਤੇ ਪੰਜਾਬ ਦੇ ਮੁੰਡੇ ਕੁੜੀ ਨੂੰ ਸਮਝਾਓ ਤਾਂ ਸਹੀ ਵੀ ਪੰਜਾਬ ਨੂੰ ਤਾਂ ਅਸੀਂ ਬਣਾਤਾ ਸੀ ਕੈਲੀਫੋਰਨੀਆ, ਤੁਸੀਂ ਬਾਹਰ ਕੀ ਕਰਨ ਜਾਂਦੇ ਹੋ, ਇੱਥੇ ਹੀ ਰਹੋ ਹੈ, ਮਤਲਬ ਪੁੱਛਦਾ ਕੋਈ ਨੀ, ਜੋ ਕਹਿੰਦੇ ਜੋ ਮਰਜ਼ੀ ਕਹੀ ਜਾਓ। ਕੈਲੀਫੋਰਨੀਆ ਭਰਾ ਮੇਰਿਆ, ਇਹ ਕੈਲੀਫੋਰਨੀਆ ਉਦਾਂ ਦਾ ਹੀ ਬਣਾਇਆ ਜਿੱਦਾਂ ਦਾ ਇਹਨਾਂ ਨੇ ਬੱਸਾਂ ਚਲਾਈਆਂ ਸੀਗੀਆਂ, ਪਾਣੀ ਵਾਲੀ ਬੱਸ ਚਲਾਤੀ ਸੀ ਉਹ ਸਾਡੇ ਨਿਆੜੇ, ਪਾਣੀ ਉਹ ਨਾ ਮੁੰਡੇ ਕਹਿੰਦੇ ਯਾਰ ਬੱਸ ਵਾਲ ਪਾਣੀ ਵਾਲੀ ਬੱਸ ਦੇਖਣ ਜਾਣੀ, ਮੇਰੇ ਘਰ ਦੀ ਕਹੇ ਪਾਣੀ ਵਾਲੀ ਬੱਸ ਦੇਖਣ ਜਾਣਾ ਕਿੱਦਾਂ, ਮੈਂ ਕਿਹਾ ਇੱਥੇ ਆ ਜਾਣੀ ਹੈ ਕੋਈ ਗੱਲ ਨਹੀਂ ਇੱਥੇ, ਇੱਥੇ ਉਹ ਮੁੜ ਕੇ ਦੇਖੀ ਵੀ ਲੋਕਾਂ ਨੇ ਤੇ ਫੋਟੋ ਖਿੱਚ ਕੇ ਪਿਓ ਚਿੱਕੜ ਜਿਹੇ ਬਾਹਰ ਖੜੀ ਉੱਥੇ ਉਹ ਪਾਣੀ ਵਾਲੀ ਬੱਸ, ਉਹ ਦੱਸੋ ਮਤਲਬ ਸਾਡੇ ਲੋਕਾਂ ਨੂੰ ਬਸ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਪਾਣੀ ਵਾਲੀ ਬੱਸ ਵੀ ਕੀ ਹੁੰਦੀ ਕੀ ਹੈ ਪਾਣੀ ਵਾਲੀ ਬੱਸ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ। ਹਾਂਜੀ, ਕਰੋੜਾਂ ਅਰਬਾਂ ਰੁਪਈਆ ਪੰਜਾਬ ਦਾ ਉਹ ਖਾ ਲਿਆ, ਦੇਖੋ ਪਾਣੀ ਵਾਲੀਆਂ ਬੱਸਾਂ, ਹਾਈਵੇ, ਠੀਕ ਹੈ, ਸਭ ਕੁਛ ਕਰਨਾ, ਟੋਲ ਲਾਣੇ, ਇਹ ਸਭ ਖੂਨ ਨਚੋੜਨ ਦੇ ਤਰੀਕੇ ਨੇ ਅਲੱਗ ਅਲੱਗ, ਲੋਕਾਂ ਨੂੰ ਬੇਵਕੂਫ ਬਣਾ ਦੇ, ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੇ ਪਿੱਛੇ ਲਾਉਣ ਦੇ ਤਰੀਕੇ ਨੇ ਆ ਕੇ, ਜਿਹੜਾ ਦੀ ਬੁਨਿਆਦ ਖੁੱਲੀ ਸੀ ਭਗਵੰਤ ਮਾਨ ਨੇ ਬੇਸ਼ੱਕ ਆ ਕੇ 2-4 ਬੰਦ ਕਰਵਾਏ ਨੇ ਟੋਲ ਪਲਾਜ਼ੇ, ਪਰ ਬਹੁਤ ਨੇ ਜਿਹੜੇ ਬੰਦ ਹੋਣੇ ਨੇ, ਆ ਪਿੱਛੇ ਲਾਡੋਵਾਲ ਦਾ ਆਈ ਥਿੰਕ ਉਹਨਾਂ ਨੇ ਰੈਂਟ ਸਿੱਧਾ 100 ਰੁਪਿਆ ਵਧਾਤਾ, 100-150 ਤੁਸੀਂ ਦੇਖੋ ਜੀ, ਮੇਰਾ ਖਿਆਲ 400 ਬੜੀਆਂ ਚੀਕਾਂ ਨਿਕਲੀਆਂ ਨੇ, 440 ਰੁਪਈਏ, 430 ਰੁਪਏ, ਹਾਂ 430 ਰੁਪਈਏ ਲੱਗਦੇ ਜੀ। ਮੈਂ ਗਿਆ ਇਧਰ ਨੂੰ ਪਰੇ ਨੂੰ ਲੁਧਿਆਣੇ ਹੱਲ ਨੂੰ, ਲੁਧਿਆਣਾ ਪਾਰ ਕਰਕੇ ਹੁਸ਼ਿਆਰਪੁਰ ਤੋਂ ਜਾਣਾ ਹੀ ਬੜਾ ਔਖਾ ਜੀ, ਬੰਦਾ ਸੋਚਦਾ ਯਾਰ ਜਾਈਏ, ਤੇ ਤੁਸੀਂ ਦੇਖੋ 430 ਰੁਪਈਏ ਜਾਣ ਦੇ, 430 ਰੁਪਈਏ ਆਉਣ ਦੇ, ਬੱਸ ਲੈ ਜਾਈਏ, ਬੱਸ ਤੇ ਬਹਿ ਕੇ ਚੱਲ ਜਾਈਏ, 860 ਰੁਪਈਏ ਲੱਗਦੇ ਆ ਜੀ ਪੰਜਾਬੀਓ, ਜਿਹੜੇ ਸਾਡੇ ਨਾ ਬੰਦੇ ਖੁਸ਼ ਹੁੰਦੇ ਆ,
ਉਹ ਠੀਕ ਹੈ ਵੀ ਟੋਲ ਪਲਾਜ਼ਾ ਬੰਦ ਹੋ ਗਿਆ ਇੱਧਰੋਂ, ਮੌਕੇ ਦੀ ਗੱਲ ਇਹ ਆ, ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਮਤ ਸੋਚਿਆ ਕਰੋ ਵੀ ਸਾਨੂੰ ਰਾਹਤ ਮਿਲ ਗਈ, ਰਾਹਤ ਰੂਹ ਕੋਈ ਨਹੀਂ ਹੁੰਦੀ ਹੈਗੀ, ਬਸ ਇੱਧਰੋਂ ਮਰ ਜਾ ਜਿੱਦਾਂ ਦੁਕਾਨ ਤੋਂ ਨਾ ਕੋਈ ਸੌਦਾ ਲੈਣ ਜਾਂਦਾ, ਉੱਥੇ ਕਈਆਂ ਨੇ ਬਾਹਰ ਲਿਖ ਕੇ ਲਾਇਆ ਹੁੰਦਾ ਵੀ ਖੰਡ, ਹਾਂ ਖੰਡ ਖੰਡ ਬਾਜ਼ਾਰ ਨਾਲੋਂ 2 ਰੁਪਈਏ ਸਸਤੀ, ਇੱਥੇ ਖੰਡ ਬਾਜ਼ਾਰ ਨਾਲੋਂ 2 ਰੁਪਈਏ ਸਸਤੀ। ਹੁਣ ਦੇਖੋ ਜੇ ਤਾਂ ਕਿਸੇ ਬੰਦੇ ਨੇ ਖੰਡ ਉੱਥੋਂ ਇਕੱਲੀ ਖੰਡ ਲੈਣ ਜਾਣਾ ਹੈਗਾ, ਫਿਰ ਤਾਂ 2 ਕਿਲੋ 2 ਰੁਪਈਏ ਸਸਤੀ, 5 ਕਿਲੋ ਲੈ ਵੀ 10 ਰੁਪਏ ਬਚ ਗਏ ਫਿਰ ਤਾਂ। ਹੁਣ ਬੰਦਾ ਕਹਿੰਦਾ ਯਾਰ ਖੰਡ ਲੈਣ ਇਕੱਲੀ ਇੱਕ ਨੂੰ ਤਾਂ ਫਾਇਦਾ ਹੋ ਜਾਵੇ, ਹੁਣ ਜਿਹਨੇ ਸਾਰਾ ਰਾਸ਼ਨ ਲੈਣਾ ਹੈਗਾ ਖੰਡ 2 ਰੁਪਈਏ ਸਸਤੀ ਹੈ, ਅਤੇ ਜੀਰਾ ਜੀਰੇ ਵਿੱਚ 7 ਰੁਪਏ ਸਿੱਧੇ ਵਧਾ ਦਿੱਤਾ ਜਾਂਦਾ, 5 ਰੁਪਏ ਤਾਂ ਅਗਲਾ ਫਿਰ ਵਾਧੂ ਲੈ ਗਿਆ। ਸਾਡੇ ਲੋਕਾਂ ਨੂੰ ਇੱਦਾਂ ਸਾਡੇ ਦਿਮਾਗਾਂ ਨਾਲ ਖੇਡਦੇ, ਸਾਨੂੰ ਸਮਝ ਨਹੀਂ ਆਉਂਦੀ ਹੈਗੀ। ਸੈਣ ਤੁਸੀਂ ਥੋੜ੍ਹੀ ਗੱਲ ਕਰਦੇ ਹੋ, ਥੋੜ੍ਹਾ ਜਿਹਾ ਫਿਰ ਦੁਬਾਰਾ ਗੰਭੀਰ ਜਿਹਾ ਹੋਈਏ, ਤੁਸੀਂ ਗੱਲ ਕਰਦੇ ਸੀ ਕਿ ਜਿਹੜੇ ਸਾਡੇ ਆਗੂ ਨਾ ਮੁੜ ਮੁੜ ਕੇ ਉਹਨਾਂ ਦੇ ਕੋਲੇ ਜਾਂਦੇ ਆ, ਦਲਾਲ ਲਫ਼ਜ਼ ਤੁਸੀਂ ਬੋਲਿਆ ਸੀਗਾ, ਅਸਲ ਵਿੱਚ ਹੁੰਦਾ ਕੀ ਹੈਗਾ? ਮੈਂ ਬੜਾ ਦੁਖੀ ਹੁੰਦਾ ਕਈ ਵਾਰ ਸੈਣੀ ਸਾਹਿਬ ਜਦੋਂ ਤੁਹਾਡੇ ਮੂੰਹ ਦੇ ਵਿੱਚੋਂ ਨਾ ਲਫ਼ਜ਼ ਮੈਂ ਸੁਣਦਾ, ਆਪਣੇ ਇਹਨਾਂ ਜਿਹੜੇ ਆਪਣੇ ਵਰਗੇ ਨਜ਼ਰ ਆਉਂਦੇ ਆ ਵੀ ਉਹਨਾਂ ਵਾਸਤੇ ਦਲਾਲ ਲਫ਼ਜ਼, ਅਤੇ ਕਈ ਵਾਰ ਤੁਸੀਂ ਹੋਰ ਬਹੁਤ ਗੁੱਸੇ ਵਿੱਚ ਲਫ਼ਜ਼ ਕਈ ਵਾਰ ਬੋਲ ਦਿੰਦੇ, ਫਿਰ ਤੁਹਾਡੇ ਮਗਰ ਵੀ ਪੈ ਜਾਂਦੇ ਆ ਉਹ, ਤਕਲੀਫ ਬੜੀ ਹੁੰਦੀ ਆ। ਮੇਰਾ ਵੀ ਬਹੁਤ ਦਿਲ ਕਰਦਾ, ਮੈਂ ਤੁਹਾਨੂੰ ਅਰਜ਼ੋਈਆਂ ਕਰਦਾ ਵੀ ਨਾ ਯਾਰ ਰੁਪਿਆ ਲਫ਼ਜ਼ ਨਾ ਬੋਲਿਆ ਕਰੋ, ਪਰ ਹੁਣ ਉੱਥੇ ਪਰ ਲਫ਼ਜ਼ ਆ ਜਾਂਦਾ ਹੈਗਾ, ਹੁਣ ਮੈਂ ਨਹੀਂ ਕਹਿਣਾ ਉਹ ਲਫ਼ਜ਼ ਪਰ, ਉਹ ਕੀਤਾ ਕੀ ਜਾਵੇ ਹੈ ਨਾ। ਹੁਣ ਉੱਥੇ ਸੈਣੀ ਸਾਹਿਬ 2 ਤਰ੍ਹਾਂ ਦੀਆਂ ਗੱਲਾਂ ਆ, ਇੱਕ ਤਾਂ ਉਹ ਲੋਕ ਦਲਾਲ ਲਫ਼ਜ਼ ਤਾਂ ਚਲੋ ਫਿਰ ਵੀ ਠੀਕ ਵਾ, ਅੰਗਰੇਜ਼ੀ ਵਿੱਚ ਵੀ ਸ਼ਾਇਦ ਕੁਛ ਕਹਿੰਦੇ ਹੋਗੇ, ਮੈਂ ਅੰਗਰੇਜ਼ੀ ਘੱਟ ਪੜ੍ਹਿਆ ਪੜ੍ਹਿਆ ਹੈਗਾ, ਅਤੇ ਅੰਗਰੇਜ਼ੀ ਵਿੱਚ ਲਫ਼ਜ਼ ਬੋਲਿਆ ਕਰੋ, ਚਲੋ ਸਤਿਕਾਰ ਜਿਹਾ ਉਹਨਾਂ ਨੂੰ ਲੱਗੂਗਾ, ਸਾਨੂੰ ਸਤਿਕਾਰ ਨਾਲ ਬੁਲਾ ਲਿਆ ਚਲੋ ਹੈ ਨਾ, ਹੈ ਅਤੇ ਇੱਕ ਕਹਿ ਲਿਆ ਕਰੋ, ਬ੍ਰੋਕਰ ਕਹਿ ਲਿਆ ਕਰੋ, ਬ੍ਰੋਕਰ ਕਹਿ ਲਓ, ਹਾਂਜੀ। ਇੱਕ ਨਾ ਦਲਾਲ ਨੂੰ ਪੰਜਾਬੀ ਦੇ ਪਿੰਡਾਂ ਜਾਂ ਸਾਦੀ ਭਾਸ਼ਾ 'ਚ ਕੁਛ ਹੋਰ ਵੀ ਕਹਿੰਦੇ ਹੈਗੇ ਆ, ਜਦੋਂ ਉਹ ਕਿਹਾ ਜਾਵੇ ਨਾ ਕਿਸੇ ਨੂੰ ਫਿਰ ਬਹੁਤ ਭੈੜਾ ਜਿਹਾ ਲੱਗਦਾ ਹੈਗਾ, ਦੱਦੇ ਉੱਤੇ ਅੱਧ ਉਹ ਨਾ ਕਹੋ, ਹਾਂਜੀ ਚਲੋ ਸਾਦਾ ਜਿਹਾ ਰੱਖ ਲਓ ਕੰਮ। ਹੁਣ ਗੱਲ ਸੈਣੀ ਸਾਹਿਬ ਉਹਦੇ ਵਿੱਚ ਇਹ ਆ, ਤੁਸੀਂ ਪੁੱਛ ਰਹੇ ਹੋ ਤੁਹਾਨੂੰ ਸ਼ਾਇਦ ਯਾਦ ਨਹੀਂ ਆ ਰਿਹਾ, ਹਾਂਜੀ ਸ਼ਾਇਦ ਯਾਦ ਨਹੀਂ ਆ ਰਿਹਾ, ਮੈਂ ਤਾਂ ਨਹੀਂ ਨਹੀਂ ਮੈਨੂੰ ਮੈਂ ਕਿਹਾ ਚਲੋ ਲੋਕ ਆਪੇ ਹੀ ਸਮਝ ਜਾਂਦੇ ਹੁੰਦੇ, ਕੋਈ ਗੱਲ ਨਹੀਂ ਹੈਗੀ, ਵਾਜਬ ਜਿਹਾ ਜਿਹੜਾ ਹੈਗਾ ਨਾ ਜੀ ਉਹ ਰੱਖ ਲਿਆ ਕਰੋ, ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ। ਪਰ ਜਿਹੜੀ ਮੇਨ ਗੱਲ ਸਮਝਣ ਵਾਲੀ ਆ, ਉਹ ਸਮਝਣ ਦੀ ਜ਼ਰੂਰਤ ਇਹ ਆ, ਸੈਣੀ ਸਾਹਿਬ 2 ਤਰ੍ਹਾਂ ਦੇ ਮਨੁੱਖ ਨੇ ਜਿਹੜੇ ਇਸ ਬ੍ਰੋਕਰ ਦੇ ਵਿੱਚ ਪੈਂਦੇ ਆ ਜਾਂ ਦਲਾਲੀ ਦੇ ਚੱਕਰ 'ਚ ਪੈਂਦੇ ਹੈਗੇ। ਇੱਕ ਤਾਂ ਉਹ ਲੋਕ ਜਿਹੜੇ ਕਹਿੰਦੇ ਵੀ ਸਾਨੂੰ ਕੋਈ ਵਾਹ ਵਾਸਤਾ ਨਹੀਂ, ਜਿਹਦਾ ਮਰਜ਼ੀ ਹੋਵੇ ਘਾਟਾ ਤੇ ਜਿਹਦਾ ਮਰਜ਼ੀ ਹੋਵੇ ਵਾਧਾ, ਮੇਰੇ ਕੋਲੋਂ ਦੱਸੋ ਤੁਸੀਂ ਕਰਵਾਉਣਾ ਕੀ ਆ। ਮੈਂ ਆਪਣੇ ਕੌਮ ਦੇ ਇਸ ਸਤਿਕਾਰਯੋਗ ਅਹੁਦੇ ਦੇ ਉੱਪਰ ਇਸ ਵੇਲੇ ਕਾਬਜ਼ ਹੋ ਕੇ ਬਹਿ ਗਿਆ, ਕਿਸੇ ਵੀ ਤਰੀਕੇ ਦੇ ਨਾਲ ਬਹਿ ਗਿਆ, ਦੱਸੋ ਜੀ ਮੈਨੂੰ ਆਫਰ ਕਰੋ, ਮੈਂ ਤੁਹਾਨੂੰ ਦੱਸਦਾ ਬਦਲੇ 'ਚ ਮੈਂ ਤੁਹਾਡੇ ਲਈ ਕੀ ਕਰ ਸਕਦਾ। ਅਗਲੇ ਕਹਿੰਦੇ ਤੂੰ ਆਹ ਕਰਨਾ, ਆਹ ਚੱਕ ਪੈਸੇ ਟੇਬਲ ਦੇ ਥੱਲੇ ਉਹਦੇ, ਚਾਹੇ ਵੱਖ ਵੱਖ ਢੰਗ ਤਰੀਕਿਆਂ ਨਾਲ ਉਹ ਕੰਮ ਕਰਦੇ। ਇੱਕ ਕੰਮ ਹੈਗਾ ਆਹ, ਇਸ ਤਰੀਕੇ ਦੇ ਨਾਲ ਇੱਕ ਦਲਾਲੀ ਹੁੰਦੀ ਹੈ, ਇੱਕ ਦਲਾਲੀ ਹੈਗੀ ਆ ਉਹ ਲੋਕ ਆਪਣੇ ਹੀ ਤਿਆਰ ਕੀਤੇ ਹੋਏ ਬੰਦੇ ਜਿਹਨਾਂ ਦੇ ਨਾਲ ਪਹਿਲਾਂ ਕਮਿਟਮੈਂਟ ਹੁੰਦੀ ਆ, ਪਹਿਲਾਂ ਦਲਾਲ ਬਣਦਾ ਆ, ਉਸ ਦਲਾਲ ਨੂੰ ਕਿਸੇ ਅਹੁਦੇ ਦੇ ਉੱਪਰ ਬਹਾਇਆ ਜਾਂਦਾ। 2 ਤਰ੍ਹਾਂ ਦਾ ਕੰਮ ਹੁੰਦਾ, ਇੱਕ ਪਹਿਲਾਂ ਤੋਂ ਬੈਠਿਆ ਹੋਇਆ ਜਿਹਨੂੰ ਤੁਹਾਡੇ ਤੁਸੀਂ ਚੁਣ ਕੇ ਬਹਾਇਆ, ਇੱਕ ਜਿਹਨੂੰ ਉਹ ਤਿਆਰ ਕਰਕੇ ਭੇਜਦੇ ਆ, ਉਹ ਕਰਦੇ ਆ ਲੋਕਾਂ ਦੇ ਸਾਹਮਣੇ ਰੱਖਦੇ ਵੀ ਆਹ ਤੁਹਾਡਾ ਆਗੂ ਹੋਊਗਾ, ਉਹ ਉਹਨਾਂ ਦਾ ਘੜਿਆ ਹੋਇਆ ਉਹਨੂੰ ਬਹਾਇਆ ਜਾਂਦਾ, ਉਹਨੂੰ ਤਾਂ ਫਿਰ ਉਹਦੇ ਕੋਲੋਂ ਕੰਮ ਕਰਵਾਉਣਾ ਜ਼ਿਆਦਾ ਸੌਖਾ। ਉਹ ਇੱਦਾਂ ਹੁੰਦੀ ਆ ਕਈ ਵਾਰ ਸੈਣੀ ਸਾਹਿਬ, ਜਿਹੜੇ ਨਾ ਤੁਹਾਡੇ ਲੋਕ ਪਹਿਲਿਆਂ ਤੋਂ ਬੜੇ ਔਖੇ ਹੋਏ ਹੁੰਦੇ ਆ ਵੀ ਅਸੀਂ ਇਹਨਾਂ 'ਤੇ ਭਰੋਸਾ ਕਰਕੇ ਇਹਨਾਂ ਨੂੰ ਇਸ ਅਹੁਦੇ 'ਤੇ ਬਹਾਇਆ ਸੀਗਾ, ਇਹ ਸਾਡੀਆਂ ਜਿਹੜੀਆਂ ਕਦਰਾਂ ਜੋ ਅਸੀਂ ਸੋਚਦੇ ਸੀਗੇ ਉਹਦੇ 'ਤੇ ਪੂਰੇ ਨਹੀਂ ਉਤਰੇ ਹੈਗੇ, ਸਾਡੀਆਂ ਕਦਰਾਂ ਕੀਮਤਾਂ ਬਰਕਰਾਰ ਰੱਖਣਗੇ, ਨਹੀਂ ਰੱਖ ਪਾਏ ਇਹ, ਇਹ ਸਾਡੀ ਮਾਣ ਮਰਿਆਦਾ ਜੋ ਅਸੀਂ ਚਾਹਿਆ ਸੀਗਾ ਵੀ ਉਹ ਨਹੀਂ ਕੀਤਾ ਇਹਨਾਂ ਨੇ, ਅਸੀਂ ਇਹਨਾਂ ਤੋਂ ਔਖੇ ਹਾਂ। ਉਹ ਫਿਰ ਕੀ ਕਰਦੇ ਹੈਗੇ ਆ, ਜਿਹੜੇ ਦੂਜੇ ਉਹਨਾਂ ਨੇ ਆਪ ਤਿਆਰ ਕਰਕੇ ਜਿਹੜੇ ਸਾਹਮਣੇ ਲੈ ਕੇ ਆਉਂਦੇ, ਉਹ ਆਪਣੇ ਹੀ ਇਹਨਾਂ ਲੋਕਾਂ ਦੀ ਜਦੋਂ ਕੱਢ ਕੱਢ ਕੇ ਖੁਲਾਸੇ ਕਰਦੇ ਆ, ਉਸ ਵੇਲੇ ਫਿਰ ਸਾਡੇ ਲੋਕਾਂ ਨੂੰ ਫਿਰ ਆਪਾਂ ਬਹੁਤ ਚੰਗੇ ਮੰਨ ਲਓ ਮੈਂ ਪੱਤਰਕਾਰ, ਇੱਕ ਹੁਣ ਇੱਕ ਪੱਤਰਕਾਰ ਉਹ ਆ ਜਿਹੜਾ ਅੱਜ ਵੀ ਮੈਂ ਹੈਰਾਨ ਹੁੰਦਾ ਉਸ ਪੱਤਰਕਾਰ ਵੀਰ ਨੂੰ, ਕਹਿਣਾ ਚਾਹੁੰਦਾ ਨਾ ਭਾਈ ਤੁਹਾਡਾ ਵੱਡਾ ਭਰਾ ਪਹਿਲਾਂ ਹੈ ਕਰਦਾ ਚਲਾ ਗਿਆ, ਨਾ ਇੱਦਾਂ ਕਰੋ ਯਾਰ, ਰੋਟੀ ਪਰਮਾਤਮਾ ਨੇ ਦੇ ਕੇ ਹੀ ਸਵਾਉਣਾ ਹੈਗਾ, ਕੋਈ ਐਡੀ ਗੱਲ ਨਹੀਂ ਹੈਗੀ, ਨਾ ਕਰੀਏ ਇੱਦਾਂ, ਸਾਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ। ਇੱਕ ਉਹ ਹੁਣ ਇੱਕ ਪੱਤਰਕਾਰ ਉਹ ਲੋਕ ਔਖੇ ਆ, ਹੁਣ ਜੇ ਮੈਨੂੰ ਉਹ ਘੜਕੇ ਬਹਾਉਣ ਵੀ ਤੂੰ ਇਹਨਾਂ ਨੂੰ ਢਾ, ਸੈਣੀ ਸਾਹਿਬ ਆਪਾਂ ਉਹ ਪੱਤਰਕਾਰ ਹਾਂ ਜਿਹੜੇ ਕਿਸੇ ਦੇ ਢਵਾਇਆ ਹੋਇਆ ਇਹਨਾਂ ਨੂੰ ਨਹੀਂ ਢਾਉਂਦੇ ਹੈਗੇ, ਅਸੀਂ ਖਾਲਸਾ ਪੰਥ ਦੀਆਂ ਜਿਹੜੀਆਂ ਰਵਾਇਤਾਂ ਨੇ, ਖਾਲਸਾ ਪੰਥ ਦਾ ਜਿਹੜਾ ਨਿਆਰਾਪਨ ਵਾ, ਖਾਲਸਾ ਪੰਥ ਦਾ ਜਿਹੜਾ ਜਾਹੋ ਜਲਾਲ ਵਾ, ਉਹਨੂੰ ਆਪਣੇ ਅੰਦਰ ਧਾਰਨ ਕਰਕੇ ਉਹਦੇ ਕੋਲੋਂ ਢਵਾਉਂਦੇ ਹਾਂ ਆਪਾਂ ਇਹਨਾਂ ਨੂੰ। ਜਦੋਂ ਉਹਦੇ ਕੋਲੋਂ ਢਵਾਉਂਦੇ ਹਾਂ ਨਾ, ਫਿਰ ਤੁਸੀਂ ਉਹ ਜਿਹੜੀਆਂ ਪਿੱਛੇ ਵਾਲੀਆਂ ਤਾਕਤਾਂ ਜਿਹੜੀਆਂ ਦਲਾਲ ਤਿਆਰ ਕਰਦੀਆਂ ਨੇ, ਫਿਰ ਤੁਸੀਂ ਉਹਨਾਂ ਦੀ ਪਰਵਾਹ ਨਹੀਂ ਕਰਦੇ ਹੁੰਦੇ। ਔਰ ਇੱਦਾਂ ਹੀ ਚਾਹੀਦਾ ਹੁੰਦਾ, ਸਾਡੇ ਲੋਕਾਂ ਨੂੰ ਪਹਿਚਾਨਣ ਦੀ ਲੋੜ ਵਾ, ਅੱਜ ਵੀ ਇਹਨਾਂ ਦੇ ਬਦਲ ਦੇ ਰੂਪ ਦੇ ਵਿੱਚ ਜਿਹੜੀ ਇੱਕ ਧਿਰ ਨੂੰ ਜਾਂ ਇੱਕ ਤੋਂ ਵੱਧ ਧਿਰਾਂ ਨੂੰ ਉਹਨਾਂ ਵੱਲੋਂ ਉਭਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੁੰਦੀ ਹੈ, ਇਸ ਗੱਲ ਦਾ ਵੀ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। 100-100 ਸਾਲ ਪਹਿਲਾਂ ਏਜੰਡੇ ਤੈਅ ਕਰਕੇ ਚੱਲਣ ਵਾਲੀਆਂ ਧਿਰਾਂ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੀਆਂ ਹੁੰਦੀਆਂ ਨੇ ਖਾਲਸਾ
ਜਿਹੜੇ ਇੱਦਾਂ ਸੋਚਦੇ ਆ ਕਿ ਅਸੀਂ ਸ਼ਾਇਦ ਐਂ ਕਰਕੇ ਅਤੇ ਐਂ ਕਰਕੇ ਅਤੇ ਐਂ ਕਰਵਾ ਲਾਂਗੇ, ਉਹਨਾਂ ਨੇ ਤੁਹਾਨੂੰ ਇਸ ਕਰਕੇ ਨਹੀਂ ਘੜ ਰਹੇ ਜਾਂ ਤੁਹਾਨੂੰ ਇਸ ਕਰਕੇ ਨਹੀਂ ਸਪੋਰਟ ਕਰ ਰਹੇ ਹੁੰਦੇ ਕਿ ਹਾਂ ਉਹਨਾਂ ਨੇ ਆਪਣੇ ਮਨਸੂਬੇ ਜਿਹੜੇ ਉਹਨਾਂ ਦੇ ਹੈਗੇ ਆ ਉਹਨਾਂ ਨੇ ਉਹ ਪੂਰੇ ਕਰਨੇ ਕਰਵਾਉਣੇ ਉਹਨਾਂ ਨੇ। ਇਹ ਸਾਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਦੇ ਜਿਹੜੀ ਜਿੱਥੇ ਅਸੀਂ ਸੋਚਦੇ ਨਾ ਵੀ ਅਸੀਂ ਆਹ ਕਰ ਲਾਂਗੇ ਆਹ ਕਰ ਲਾਂਗੇ, ਉਹਨਾਂ ਨੂੰ ਪਤਾ ਤੁਸੀਂ ਕੀ ਸੋਚ ਰਹੇ ਹੋ। ਹਾਂਜੀ, ਜਿੱਥੇ ਤੁਹਾਡੀ ਸੋਚ ਮੁੱਕਦੀ ਹੈ ਉੱਥੋਂ ਉਹਨਾਂ ਦੀ ਸ਼ੁਰੂ ਹੁੰਦੀ ਹੈ, ਤੇ ਇਸ ਕਰਕੇ ਸਾਨੂੰ ਇੱਕ ਆਪਣੀ ਵੱਖਰੀ ਸੋਚ ਲੈ ਕੇ ਤੁਰਨਾ ਪੈਣਾ ਆ, ਇੱਕ ਵੱਖਰਾ ਆਪਣਾ ਕਹਿ ਸਕਦੇ ਹਾਂ ਕਿ ਅਸੀਂ ਆਪਣਾ ਇੱਕ ਵੱਖਰਾ ਪੰਥ, ਇੱਕ ਨਿਆਰਾ ਜਿੱਦਾਂ ਅਸੀਂ ਕਹਿੰਦੇ ਕਿ ਸਾਡਾ ਪੰਥ ਹੈਗਾ ਆ ਖਾਲਸਾ ਤੇਰਾ ਰੂਪ ਹੈ ਖਾਸ, ਤੇ ਉਹ ਸਾਡਾ ਖਾਸ ਰੂਪ ਬੇਸ਼ਕ ਹੁਣ ਬੜਿਆਂ ਨੇ ਧਾਰਨ ਕੀਤਾ ਆ ਪਰ ਉਹਨਾਂ ਵਿੱਚ ਅਸਲ ਖਾਸ ਰੂਪ ਵਾਲੇ ਕਿਹੜੇ ਨੇ, ਜੇ ਉਹ ਸਿਰ ਜੋੜ ਲੈਣ ਘਰ 'ਚ ਬੈਠੀ ਸੰਗਤ ਸਿਰ ਜੋੜ ਲਵੇ ਤੇ ਇਹਨਾਂ, ਕਿਉਂਕਿ ਜਿੰਨਾ ਵਿਸਥਾਰ ਦੇ ਨਾਲ ਸੱਜਣ ਵੀਰ ਐਕਸਪਲੇਨ ਕਰਦਾ ਜਾਂ ਜਿੰਨਾ ਕੀ ਪ੍ਰਵਾਹ ਇੱਕ ਹੋਰ ਗੱਲ ਤੁਸੀਂ ਦੇਖੋ ਜਿਹੜੀਆਂ ਗੱਲਾਂ ਨੂੰ ਤੁਸੀਂ ਰੋਜ਼ ਕਰਦੇ ਹੋ, ਤੁਸੀਂ ਇਹਨਾਂ ਦੇ ਖੁਲਾਸੇ ਕਰਦੇ ਹੋ, ਬਹੁਤ ਚੰਗੀ ਗੱਲ ਹੈਗੀ ਆ, ਇਹਨਾਂ ਨੂੰ ਸਮਝ ਕਰਨੀ ਚਾਹੀਦੀ ਆ ਵੀ ਯਾਰ ਸਾਡੇ ਬਾਰੇ ਸਾਡੇ ਆਪਣੇ ਹੀ ਜਿਹੜੇ ਵਿੱਚ ਲੋਕ ਹੈਗੇ ਆ, ਸਾਡੇ ਆਪਣੇ ਕੋਲ ਜੋਬਾਂ ਕਰਦੇ ਆ, ਸਾਡੇ ਆਪਣੇ ਹੀ ਬੰਦੇ ਜਿਹੜੇ ਹੈਗੇ ਆ ਐਸ ਜੀ ਪੀ ਸੀ ਦੇ ਵਿੱਚ, ਉਹ ਸੈਣੀ ਸਾਹਿਬ ਨੂੰ ਫੋਨ ਕਰ ਕਰਕੇ ਦੱਸਦੇ ਆ, ਆਪਣੇ ਆਪ ਨੂੰ ਦਰੁਸਤ ਕਰਨ ਦੀ ਜ਼ਰੂਰਤ ਹੁੰਦੀ ਹੈ, ਨਾ ਕਿ ਕਿਸੇ ਦੇ ਉੱਪਰ ਮੁਕੱਦਮਾ ਦਰਜ ਕਰਵਾਉਣ ਦੀ। ਮੈਂ ਇਹ ਗੱਲ ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਵੀ ਕਹਿੰਦਾ ਔਰ ਬਿਨਾਂ ਹੱਥ ਖੋਲ੍ਹ ਕੇ ਵੀ ਕਹਿ ਦਿੰਦਾ ਵੀ ਅਕਲ ਕਰ ਲਓ ਯਾਰ, ਜਿਹੜਾ ਪੱਤਰਕਾਰ ਤੁਹਾਨੂੰ ਸ਼ੀਸ਼ਾ ਵਿਖਾਉਂਦਾ ਤੁਸੀਂ ਉਹ ਸ਼ੀਸ਼ਾ ਵੇਖ ਕੇ ਆਪਣਾ ਮੂੰਹ ਮਹਾਂਦਰਾ ਸਵਾਰਨਾ ਹੁੰਦਾ, ਪੱਤਰਕਾਰ ਤੁਹਾਨੂੰ ਸ਼ੀਸ਼ਾ ਤੁਸੀਂ ਚੱਕ ਕੇ ਉਹ ਸ਼ੀਸ਼ਾ ਚੱਕ ਕੇ ਉਹਦੇ ਮੂੰਹ 'ਤੇ ਮਾਰ ਦਿਓ ਵੀ ਇਤਨਾ ਮੈਂ ਮੂੰਹ ਹੀ ਭੰਨ ਦੇਣਾ, ਉਹਦੇ ਨਾਲ ਧਾਮੀ ਸਾਹਿਬ ਜਾਂ ਉਹਨਾਂ ਦੀ ਹੋਰ ਸਾਰੀ ਧਿਰ ਜਿੰਨੀ ਵੀ ਹੈਗੀ ਆ ਉਹਦੇ ਨਾਲ ਅਗਲੇ ਦੇ ਮੂੰਹ ਦੇ ਉੱਪਰ ਤੁਸੀਂ ਸੱਟ ਤਾਂ ਮਾਰ ਲਉਂਗੇ ਪਰ ਸ਼ੀਸ਼ਾ ਹਰੇਕ ਦੇ ਕੋਲ ਪਿਆ ਹੁੰਦਾ, ਇਹ ਨਹੀਂ ਹੈਗਾ ਤੁਹਾਨੂੰ ਸ਼ੀਸ਼ਾ ਹੋਰ ਕੋਈ ਵਿਖਾਊਂਗਾ ਹੋਰ ਕੋਈ ਵਿਖਾਊਂਗਾ, ਹੋਰ ਕੁਛ ਨਹੀਂ। ਆਪਣਾ ਚਿਹਰਾ ਅਸੀਂ ਰੋਜ਼ ਸ਼ੀਸ਼ੇ ਵਿੱਚ ਵੇਖ ਕੇ ਦਸਤਾਰ ਸਜਾਉਂਦੇ ਆ ਨਾ, ਉਸ ਵੇਲੇ ਕੀ ਸਾਨੂੰ ਨਜ਼ਰ ਨਹੀਂ ਆਉਂਦਾ ਆਪਣਾ ਚਿਹਰਾ? ਜੇ ਸਾਨੂੰ ਉਸ ਵੇਲੇ ਆਪਣਾ ਚਿਹਰਾ ਨਜ਼ਰ ਆਉਣ ਲੱਗ ਪਵੇ ਤਾਂ ਸਾਨੂੰ ਠੀਕ ਕਰਨਾ ਵੀ ਆ ਜਾਊਗਾ ਆਪਣੇ ਆਪ ਨੂੰ। ਹੁਣ ਸੈਣੀ ਸਾਹਿਬ ਇੱਕ ਹੁਣ ਅੱਜ ਹੋਰ ਗੱਲ ਹੋਈ ਆ, ਹੁਣ ਆਹ ਵੀ ਜਿਹੜੀ ਗੱਲ ਹੈਗੀ ਆ ਦੇਖੋ, ਇਹ ਆਪਣੇ ਘਰ ਦੀਆਂ ਗੱਲਾਂ ਨੇ, ਆਪਣੇ ਘਰ ਵਿੱਚ ਜਿਹਨਾਂ ਨੂੰ ਤੁਸੀਂ ਸੇਵਾ ਸੌਂਪੀ ਸੀਗੀ ਇਹ ਉਹਨਾਂ ਦੀਆਂ ਗੱਲਾਂ ਨੇ, ਉਹਨਾਂ ਦੀਆਂ ਗੱਲਾਂ ਨੂੰ ਖਾਲਸਾ ਪੰਥ ਆਪ ਦਰੁਸਤ ਕਰੇ। ਖਾਲਸਾ ਪੰਥ ਇਸ ਯੋਗ ਹੈਗਾ ਜਿਹੜਾ ਦੂਜਿਆਂ ਨੂੰ ਰਾਜ ਭਾਗ ਲੈ ਕੇ ਦੇ ਸਕਦਾ, ਉਹਨੂੰ ਕਿਸੇ ਦੇ ਕੋਲੋਂ ਉਹ ਹੈਲਪ ਲੈਣ ਦੀ ਜ਼ਰੂਰਤ ਨਹੀਂ ਹੈ ਕਿ ਤੁਸੀਂ ਸਾਨੂੰ ਉਹ ਸੂਤ ਕਰੋ। ਸੈਣੀ ਸਾਹਿਬ ਤੁਸੀਂ ਇਕੱਲਿਆਂ ਨੇ ਕਿੰਨਾ ਸੂਤ ਕੀਤਾ? ਤੁਸੀਂ ਇਕੱਲਿਆਂ ਨੇ ਕੀਤਾ ਕਿ ਨਹੀਂ ਸੂਤ? ਇਹ ਇਕੱਲਾ ਪੱਤਰਕਾਰ ਕਿਸੇ ਨੂੰ ਜੇ ਵਾਣੀ ਪਾ ਸਕਦਾ ਤਾਂ ਜੇ ਇੱਕ ਤੋਂ ਵੱਧ ਹੋ ਜਾਣ, ਜੇ ਕਈ ਹੋਰ ਜਾਣੇ ਨਾਲ ਮਿਲ ਜਾਣ, ਜੇ ਕਿੰਨੀਆਂ ਹੋਰ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਨੂੰ ਸਵਾਲ ਕਰਨ, ਇਹਨਾਂ ਨੂੰ ਪੁੱਛਣ ਅਤੇ ਕਿਉਂ ਨਹੀਂ ਠੀਕ ਹੋ ਸਕਦੇ, ਕੀਤੇ ਜਾ ਸਕਦੇ ਆ, ਪਰ ਸਾਡਾ ਹਿਸਾਬ ਕਿਤਾਬ ਤਾਂ ਸੈਣੀ ਸਾਹਿਬ ਇੱਥੇ ਇੱਦਾਂ ਹੈਗਾ ਆ, ਅਸੀਂ ਉਹਨਾਂ ਨੂੰ ਠੀਕ ਕਰਨ ਦੀ ਬਜਾਏ ਸਾਡਾ ਜ਼ਿਆਦਾਤਰ ਜ਼ੋਰ ਤਾਂ ਇਹ ਲੱਗਾ ਹੋਇਆ ਸਾਡੀ ਕੋਈ ਹੋਰ ਪਿੱਠ ਥਾਪੜੇ ਆ ਕੇ, ਭਾਵੇਂ ਉਹ ਸੰਘ ਪਰਿਵਾਰ ਹੀ ਕਿਉਂ ਨਾ ਹੋਵੇ, ਅਸੀਂ ਇਹਨਾਂ ਨੂੰ ਢਾ ਕੇ ਇੱਥੇ ਕਾਬਜ ਹੋਣਾ ਆ, ਸਾਡਾ ਤਾਂ ਮੇਨ ਜਿਹੜਾ ਜ਼ੋਰ ਇੱਥੇ ਲੱਗਾ ਹੋਇਆ। ਹੁਣ ਇੱਕ ਨਵੀਂ ਘਟਨਾ ਹੋਰ ਹੋਈ ਆ, ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਤੁਹਾਡੇ ਕੋਲ ਦੀ ਜਾਣਕਾਰੀ ਆ ਗਈ ਸੀਗੀ। ਹੁਣ ਤੁਸੀਂ ਦੇਖੋ ਸ਼੍ਰੋਮਣੀ ਗੁਰਦੁਆਰਾ ਸਿੱਖ ਰਹਿਤ ਮਰਿਆਦਾ ਜਦੋਂ ਆਪਾਂ ਪੜ੍ਹਦੇ ਹਾਂ ਨਾ ਸੈਣੀ ਸਾਹਿਬ, ਉੱਥੇ ਲਿਖਿਆ ਹੋਇਆ ਕਿ ਜਦੋਂ ਵੀ ਕੋਈ ਖੁਸ਼ੀ ਵਾਲਾ ਕੰਮ ਹੋਵੇ, ਗਮੀ ਵਾਲਾ ਕੰਮ ਹੋਵੇ ਜਾਂ ਕੋਈ ਵੀ, ਉਸ ਵੇਲੇ ਤੁਸੀਂ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਕਰਵਾਉਂਦੇ ਹੋ, ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ। ਬਿਲਕੁਲ, ਹੁਣ ਤੁਸੀਂ ਸ਼ੁਰੂ ਵਿੱਚ ਗੱਲ ਕੀਤੀ ਸੀਗੀ ਉੱਥੇ ਬਾਬਾ ਗੁਰਬਖਸ਼ ਸਿੰਘ ਦਾ ਜਿਹੜਾ ਪਿੱਛੇ ਸਥਾਨ ਬਣਿਆ ਉੱਥੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਗਿਆ, ਉਹਨੂੰ ਵਿੱਚੇ ਰੋਕ ਦਿੱਤਾ ਗਿਆ, ਇੱਦਾਂ ਦੀ ਮੈਂ ਵੀ ਦੇਖੀ ਆ ਸੋਸ਼ਲ ਮੀਡੀਆ 'ਤੇ ਗੱਲਬਾਤ ਘੁੰਮਦੀ ਹੈ। ਤੁਹਾਡੇ ਕੋਲ ਕੋਈ ਹੋਰ ਕੋਈ ਜਾਣਕਾਰੀ, ਕੋਈ ਅਪਡੇਟ ਕੁਛ ਕਹਿ ਦੋ? ਕੱਲ੍ਹ ਦੀ ਘਟਨਾ ਹੈ, ਸਵੇਰੇ 10-11 ਕੀ ਵਜੇ ਦੀ ਘਟਨਾ ਹੈ ਇਹ ਸਾਰੀ। ਮੈਨੂੰ ਉੱਥੋਂ ਹੀ ਕਾਲ ਆ ਗਈ ਸੀ ਜਦੋਂ ਇਹ ਸਭ ਵਰਤਾਂਤ ਉੱਥੇ ਵਾਪਰਿਆ, ਉੱਥੇ ਜਿਹੜੀ ਸੰਗਤ ਮੌਜੂਦ ਸੀ, ਮਤਲਬ ਇੱਕ ਦੋ ਸਿੰਘ ਸੀਗੇ ਜਿਹੜੇ ਉੱਥੇ ਉਦੋਂ ਬੈਠੇ ਹੋਏ ਸੀ ਜਦੋਂ ਪ੍ਰਕਾਸ਼ ਕੀਤਾ ਗਿਆ ਜੀ। ਉਸ ਤੋਂ ਬਾਅਦ ਪਤਾ ਨੀ ਜਿਹਨਾਂ ਵੱਲੋਂ ਅਖੰਡ ਪਾਠ ਬੁੱਕ ਕਰਵਾਇਆ ਗਿਆ ਸੀ, ਪਹਿਲੀ ਗੱਲ ਤਾਂ ਇਹ ਹੈ ਵੀ ਮੈਨੂੰ ਸਮਝ ਨੀ ਆਉਂਦੀ ਵੀ ਉੱਥੇ ਦੇ ਜਿਹੜੇ ਮਤਲਬ ਤੰਗੇੜਾ ਜੀ ਨੇ ਮੈਨੇਜਰ ਸ੍ਰੀ ਦਰਬਾਰ ਸਾਹਿਬ, ਠੀਕ ਹੈ, ਜਵਾਬਦਾਰੀ ਉਹਨਾਂ ਦੀ ਬਣਦੀ ਹੈ, ਸਕੱਤਰ ਹੈਗੇ ਨੇ ਪ੍ਰਤਾਪ ਸਿੰਘ ਜੀ, ਠੀਕ ਹੈ, ਧਾਮੀ ਸਾਹਿਬ ਹੈਗੇ ਨੇ ਪ੍ਰਧਾਨ, ਤੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਰਘਵੀਰ ਜੀ। ਹੁਣ ਇਹਨਾਂ ਦਾ ਫਰਜ਼ ਬਣਦਾ ਵੀ ਸਾਨੂੰ ਇੱਕ ਚੀਜ਼ ਸਮਝਾਈ ਜਾਵੇ, ਕਿਉਂਕਿ ਬੁਕਿੰਗਸ ਜਿਹੜੀਆਂ ਹੁੰਦੀਆਂ ਨੇ ਉਹ ਐਡਵਾਂਸ ਬੁਕਿੰਗਸ ਹੁੰਦੀਆਂ ਨੇ ਗੁਰੂ ਕੰਪਲੈਕਸ ਦੇ ਅੰਦਰ ਕਿਤੇ ਵੀ ਤੁਸੀਂ ਪਾਠ ਬੁੱਕ ਕਰਾਉਂਦੇ ਐਡਵਾਂਸ ਬੁਕਿੰਗਸ ਹੁੰਦੀਆਂ, ਉਹ ਤੁਹਾਨੂੰ ਪੈਸਾ ਐਡਵਾਂਸ ਦੇਣਾ ਪੈਂਦਾ ਹੈ। ਹੁਣ ਉੱਥੇ ਜਾਂ ਤਾਂ ਇਹ ਦੱਸਿਆ ਜਾਵੇ ਵੀ ਕਿਹੜੇ ਵੀ ਆਈ ਪੀ ਦਾ ਉੱਥੇ ਪਾਠ ਕਰਵਾਇਆ ਜਾ ਰਿਹਾ ਸੀ, ਜਿੱਦਾਂ ਉਮਰਾ ਨੰਗਲ ਦਾ ਵੀ ਉੱਥੇ ਹੋਇਆ ਸੀ, ਬੀਬੀ ਹਰਸਿਮਰਤ ਕੌਰ ਦੇ ਵੀ ਪਾਠ ਚੱਲਦੇ ਰਹੇ ਲਗਾਤਾਰ, ਅਟੁੱਟ ਲੜੀਆਂ ਚੱਲਦੀਆਂ ਰਹਿੰਦੀਆਂ ਨੇ ਉੱਥੇ, ਠੀਕ ਹੈ ਜੀ। ਹੁਣ ਉੱਥੇ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਆ, ਅਖੰਡ ਪਾਠ ਸਾਹਿਬ ਆਰੰਭ ਕਰਕੇ 1.5 ਘੰਟੇ ਦੇ ਬਾਅਦ ਹੀ ਸੁੱਖ ਆਸਨ ਕਰ ਦਿੱਤਾ ਜਾਂਦਾ ਆ, ਤੇ ਉਰੇ ਇਹਨਾਂ ਪ੍ਰਧਾਨਾਂ ਨੂੰ ਜਥੇਦਾਰਾਂ ਨੂੰ ਮੇਰਾ ਹੱਥ ਬੰਨ ਕੇ, ਕਿਉਂਕਿ ਮੈਂ ਦੂਜੇ ਤਰੀਕੇ ਨਾਲ ਬੋਲਦਾ ਤਾਂ ਫਿਰ ਇਹਨਾਂ ਨੂੰ ਕੌੜੀਆਂ ਲੱਗਦੀਆਂ ਨੇ, ਵੀ ਪੂਰੇ ਪੰਥ ਨੂੰ, ਮੈਨੂੰ ਨੀ ਸਿੱਖ ਪੰਥ ਨੂੰ ਇਹ ਦੱਸਿਆ ਜਾਵੇ ਵੀ ਸਿੱਖ ਰਹਿਤ ਮਰਿਆਦਾ ਕੀ ਹੈ, ਤੇ ਦੂਸਰਾ ਇਹਦਾ ਜਵਾਬ ਦਿੱਤਾ ਜਾਵੇ
ਵੀ ਉਹ ਕਿਹਨੇ ਪਾਠ ਬੁੱਕ ਕਰਵਾਇਆ ਸੀ ਜੋ ਕੈਂਸਲ ਹੋ ਗਿਆ, ਤੇ ਜੇ ਕੈਂਸਲ ਕਰਵਾ ਵੀ ਦਿੱਤਾ ਕਿਸੇ ਅਕਿਰਤ ਘਣ ਨੇ, ਤਾਂ ਤਾਬਿਆਂ ਤੇ ਬੈਠਿਆ ਪਾਠੀ ਜਾਂ ਗ੍ਰੰਥੀ ਜਾਂ ਸਾਡੀ ਸਰਮੋਰ ਜਥੇਬੰਦੀ ਦੇ ਉਹ ਆਗੂ ਜੋ ਉੱਥੇ ਮੌਜੂਦ ਸੀ, ਉਹਨਾਂ ਦੀਆਂ ਬੇੜੀਆਂ 'ਚ ਕੀ ਵੱਟੇ ਪਏ ਸੀ, ਉਹ ਕਿੱਦਾਂ ਅਕਿਰਤ ਘਣ ਹੋ ਗਏ ਵੀ ਉਹਨਾਂ ਨੇ ਅਖੰਡ ਪਾਠ ਆਰੰਭ ਕੀਤਾ ਹੋਇਆ ਖੰਡਿਤ ਕਰਕੇ ਕਿਤਾਬ ਮੰਗ ਗੁਰੂ ਸਾਹਿਬ ਨੂੰ ਸੁਖਾਸਨ ਕਰਕੇ ਬੰਦ ਕਰਕੇ ਇੱਕ ਪਾਸੇ ਧਰ ਦਿੱਤਾ? ਇਹ ਸਵਾਲ ਮੇਰੇ ਨਹੀਂ ਹੈ, ਇਹ ਦੁੱਖ ਮੈਨੂੰ ਨਹੀਂ ਹੈ, ਇਹ ਪੂਰੀ ਦੀ ਪੂਰੀ ਸਿੱਖ ਕੌਮ ਨੂੰ ਦੁੱਖ ਹੈ, ਤੇ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣੇ ਨੇ। ਹੁਣ ਮੈਂ ਕਹਿੰਦਾ ਹਾਂ ਵੀ ਹੁਣ ਕੇਸ ਨਹੀਂ ਬਣਦਾ ਫੌਜਦਾਰੀ ਤੁਹਾਡੇ ਉੱਤੇ, ਇਹ ਤੁਸੀਂ 295 ਏ ਵਾਲੀ ਕਰਤੂਤ ਨਹੀਂ ਕੀਤੀ ਤਾਂ ਦੱਸੋ। ਅਖੰਡ ਪਾਠ ਸਾਹਿਬ ਖੰਡਿਤ ਕੀਤਾ ਤੁਸੀਂ, ਇੱਕ ਤਾਂ ਉਹ ਸੀ ਨਾ 86 ਦੇ ਵਿੱਚ ਗੋਲੀਆਂ ਚੱਲੀਆਂ ਸੀ, ਫੇਰ ਵੀ ਲੱਖਾ ਸਿੰਘ ਤਾਬਿਆਂ ਤੇ ਬੈਠਾ ਰਿਹਾ ਸੀ, ਉਹ ਉੱਠਿਆ ਨਹੀਂ ਸੀ ਵੀ ਮਾਰਨੀ ਆ, ਉਹਨੇ ਆਪਣੇ ਕੁਰਤੇ ਦਾ ਝੱਗੇ ਦਾ ਵੀ ਬਟਨ ਉਹਨੇ ਖੋਲਤਾ ਸੀ ਵੀ ਇੱਥੇ ਮਾਰ, ਅਖੰਡ ਪਾਠ ਨਹੀਂ ਭੰਗ ਹੁੰਦਾ। ਗੋਲੀ ਚੱਲੀ, ਸਿੰਘ ਜ਼ਖਮੀ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੇ ਛਰੇ ਲੱਗੇ, ਪਰ ਉਹ ਸਿੰਘ ਨੇ ਅਖੰਡ ਪਾਠ ਭੰਗ ਨਹੀਂ ਸੀ ਹੁਣ ਦਾ, ਕੱਲ ਦੇ ਪਰਸੋਂ ਦੇ ਐਪੀਸੋਡ ਦੇ ਵਿੱਚ ਵੀ ਦੱਸਿਆ। ਤੁਸੀਂ ਚੰਗੇ ਭਲੇ ਬੈਠੇ, ਜੇ ਕਿਸੇ ਨੇ ਮੰਨੋ ਸੱਜਣ ਜੀ ਪੇਮੈਂਟ ਦਿੱਤੀ ਨਹੀਂ, ਕੋਈ ਵੀ ਅਸੀਂ ਅਖੰਡ ਪਾਠ ਆਰੰਭ ਕਰਤਾ, ਕੋਈ ਵੀ ਵਜ੍ਹਾ ਬਣੀ ਹੋਵੇ, ਅਸੀਂ ਅਖੰਡ ਪਾਠ ਆਰੰਭ ਕੀਤਾ, ਅਸੀਂ ਭੋਗ ਕਿਉਂ ਨਹੀਂ ਪਾਇਆ, ਸੰਪੂਰਨ ਕਿਉਂ ਨਹੀਂ ਕੀਤਾ, ਕੀ ਅਸੀਂ ਉੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਰੱਖ ਕੇ ਲੜੀਆਂ ਪਾਠਾਂ ਦੀਆਂ ਚਲਾਈਆਂ ਨੇ, ਦੁਕਾਨਾਂ ਖੋਲੀਆਂ ਨੇ ਪੈਸੇ ਕਮਾਉਣ ਵਾਸਤੇ ਆ? ਜੇ ਕਿਸੇ ਨੇ ਤੁਹਾਨੂੰ ਪੈਸੇ ਦੇਣ ਤੋਂ ਮਨਾ ਕਰਤਾ ਤੇ ਚੱਲਦਾ ਅਖੰਡ ਪਾਠ ਤੁਸੀਂ ਬੰਦ ਕਰਕੇ ਇੱਕ ਪਾਸੇ ਰੱਖ ਦੋਗੇ? ਜੀ ਵੇਖ ਬਿਲਕੁਲ, ਹਾਂਜੀ, ਇਹ ਮੈਨੂੰ ਲੱਗਦਾ ਕਿ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ, ਇਹਨਾਂ ਨੂੰ ਭਈ ਪੈਸੇ ਨਹੀਂ ਦਿੱਤੇ ਜਾਂ ਮੈਂ ਤੁਹਾਨੂੰ ਬੇਨਤੀ ਕਰਦਾ ਧਾਮੀ ਸਾਹਿਬ ਨੂੰ, ਮੈਂ ਤਾਂ ਬਹੁਤ ਬੇਨਤੀਆਂ ਕਰ ਲਈਆਂ, ਮੈਨੂੰ ਮਿਲ ਲਓ ਧਾਮੀ ਸਾਹਿਬ ਨੂੰ, ਮੈਂ ਤਾਂ ਬਹੁਤ ਬੇਨਤੀਆਂ ਕਰ ਲਈਆਂ ਹਰ ਤਰੀਕੇ ਨਾਲ, ਤੁਹਾਡੇ ਤਾਂ ਗੁਆਂਢ ਚ ਰਹਿੰਦੇ ਨੇ ਮੇਰੇ ਵੱਲੋਂ ਜਾ ਕੇ, ਤੁਸੀਂ ਬੇਨਤੀ ਕਰਿਆ ਉਹਨਾਂ ਦਾ, ਤੁਸੀਂ ਆ ਜਾਓ, ਤੁਸੀਂ ਕਿਸੇ ਦਿਨ ਆਪਾਂ ਇਕੱਠੇ ਚਲ ਜਾਵਾਂਗੇ, ਮਿਲ ਆਵਾਂਗੇ ਉਹਨਾਂ ਨੂੰ ਇੱਕ ਵਾਰ, ਇਕੱਠੇ ਜਾ ਕੇ ਮਿਲ ਕੇ, ਚਲੋ ਮੈਨੂੰ ਤਾਂ ਹੈ ਟਾਈਮ ਹੀ ਨਹੀਂ ਨੇ, ਉਹ ਭਰਾ ਰਹਿਣ ਤੇ ਹੋਰ ਚਾਰ ਪੰਜ ਪਾਸੇ ਕੀ ਸੈਣੀ ਸਾਡੇ ਘਰੇ ਆਏ ਸੀ ਹਮਲਾ ਕਰਨ ਵਾਸਤੇ। ਜੀ ਜੀ ਵਾਕਈ ਨਹੀਂ, ਜ਼ਰੂਰ ਜ਼ਰੂਰ, ਆਪਾਂ ਤੇ ਜ਼ਰੂਰ ਰਾਮ ਮੰਦਿਰ ਦੇ ਉੱਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਆਪਾਂ ਤੇ, ਜ਼ਰੂਰ ਧਾਮੀ ਸਾਹਿਬ ਨੂੰ ਕਿ ਧਾਮੀ ਸਾਹਿਬ ਜ਼ਰੂਰ ਤੁਸੀਂ ਜੇ ਸਾਰਾ ਕੁਛ ਨੂੰ ਠੀਕ ਕਰਨ ਦਾ ਯਤਨ ਕਰੋ, ਧਾਮੀ ਸਾਹਿਬ ਮੈਂ ਹੱਥ ਬੰਨ ਕੇ ਬੇਨਤੀ ਕਰਨੀ ਚਾਹੁੰਦਾ, ਵਰਨਾ ਤੁਸੀਂ ਵੀ ਕਈ ਵਾਰ ਧਾਮੀ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਹੋ ਕਿ ਸਾਡੇ ਹੀ ਵਰਗੇ ਦਿਸਣ ਵਾਲੇ ਕੁਛ ਲੋਕ ਜਿਹੜੇ ਉਹਨਾਂ ਦੇ ਪਿੱਛੇ ਲੱਗੇ ਹੋਏ ਨੇ, ਜਿਹਨਾਂ ਨੂੰ ਉਹ ਥਾਪੜਾ ਦਿੰਦੇ ਆ ਵੀ ਉਹ ਆ ਕੇ ਸਿੱਖ ਕੌਮ ਨੂੰ ਗੁੰਮਰਾਹ ਕਰਨ ਦੀ ਵਜ੍ਹਾ ਬਣ ਰਹੇ ਨੇ, ਉਹਨਾਂ ਤੋਂ ਬਚੋ, ਇੱਦਾਂ ਦੀਆਂ ਗੱਲਾਂ ਤੁਸੀਂ ਧਾਮੀ ਸਾਹਿਬ ਕਰਦੇ ਹੁੰਦੇ ਹੋ। ਪਰ ਖਾਲਸਾ ਪੰਥ ਜੇ ਤੁਹਾਡੇ ਬਾਰੇ ਨਹੀਂ ਸਮਝਿਆ ਸਕਦਾ ਤੇ ਖਾਲਸਾ ਪੰਥ ਨੇ ਤੁਹਾਡੇ ਸਮਝਾਇਆ ਹੋਇਆ ਉਹਨਾਂ ਬਾਰੇ ਵੀ ਨਹੀਂ ਸਮਝਣਾ ਹੈਗਾ, ਉਹਨਾਂ ਦਾ ਤਾਂ ਮਾੜਾ ਮੋਟਾ ਆਧਾਰ ਹੈਗਾ ਵੀ ਹੈ। ਬਿਲਕੁਲ, ਤੇ ਜੇ ਤੁਹਾਨੂੰ ਇਸ ਗੱਲ ਦਾ ਪੱਕਾ ਪਤਾ ਹੀ ਹੈਗਾ ਕਿ ਉਹਨਾਂ ਦੇ ਮੋਹਰਾਂ ਉਹਨਾਂ ਦੇ ਪਿੱਠੇ ਥਾਪੜਾ ਕੋਈ ਹੋਰ ਦੇਣ ਵਾਲਾ ਹੈਗਾ, ਤਾਂ ਫਿਰ ਤੁਹਾਡੀ ਤਾਂ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਕਿਤੇ ਉਹ ਲੋਕ ਉਹਨਾਂ ਦਾ ਥਾਪੜਾ ਲੈ ਕੇ ਆ ਕੇ ਸਾਡੀ ਜਗ੍ਹਾ ਦੇ ਕਾਬਜ਼ ਨਾ ਹੋ ਜਾਣ ਤੇ ਅਸੀਂ ਆਪਣੇ ਆਪ ਨੂੰ ਠੀਕ ਰੱਖੀਏ। ਸੋ ਇਸ ਕਰਕੇ ਤੁਸੀਂ ਠੀਕ ਆਪਣੇ ਆਪ ਨੂੰ ਕਰੋ ਤੇ ਉਹਨਾਂ ਨੂੰ ਕਿਸੇ ਨੂੰ ਥਾਪੜਾ ਦੇਣ ਦੀ ਲੋੜ ਨਾ ਪਵੇ ਤੇ ਕਿਸੇ ਨੂੰ ਕਿਸੇ ਦੇ ਕੋਲੋਂ ਥਾਪੜਾ ਲੈਣ ਦੀ ਲੋੜ ਨਾ ਪਵੇ। ਜਦੋਂ ਠੀਕ ਹੋਊਗੇ ਤੇ ਤੁਹਾਡਾ ਕੋਈ ਨਹੀਂ ਵਿਰੋਧ ਕਰੂਗਾ। ਮੈਂ ਵੀ ਕਰਦਾ ਆ। ਬਿਲਕੁਲ ਬਿਲਕੁਲ, ਤੇ ਹੁਣ ਅਗਲੇ ਮੁੱਦੇ ਤੇ ਆਨੇ ਆ। ਰਾਮ ਮੰਦਿਰ ਦੇ ਉੱਤੇ ਅਸੀਂ ਜਿੰਨੀ ਗੱਲ ਕਰਨੀ ਸੀ ਡਿਸਕਸ਼ਨ ਕਰ ਲਈ ਆ, ਜਿਹੜੇ ਅਖਵਾਤੀ ਜਾਂਦੇ ਨੇ ਉੱਥੇ ਲੰਗਰ ਲੈ ਕੇ ਜਾਣ, ਠੀਕ ਹੈ ਜੀ। ਸਾਨੂੰ ਕਿਸੇ ਧਰਮ ਦੇ ਨਾਲ ਕਿਸੇ ਇਸ਼ਟ ਸਥਾਨ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਹਾਂ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਣਾ ਵੀ ਇਹ ਕਿਸੇ ਦੀ ਕਿਸੇ ਥਾਂ ਦੀ ਕੋਈ ਮਰਿਆਦਾ ਨਹੀਂ ਹੋਣੀ ਚਾਹੀਦੀ ਵੀ ਕਿਸੇ ਇੱਕ ਦਾ ਇਸ਼ਟ ਸਥਾਨ ਢਹਿ ਢੇਰੀ ਕਰਕੇ ਉੱਥੇ ਦੂਜੇ ਦੀ ਉਸਾਰੀ ਕਰਕੇ ਤੇ ਉਸ ਤੋਂ ਬਾਅਦ ਉੱਤੇ ਪੱਤਰ ਦਿੱਤੇ ਜਾਣ ਤੇ ਉਹ ਕਿਤੇ ਨਾ ਕਿਤੇ ਘਾਣ ਜੋ ਪਹਿਲੀਆਂ ਸਦੀਆਂ ਦੇ ਵਿੱਚ ਹੋ ਗਿਆ ਹੋ ਗਿਆ, ਉਹਨਾਂ ਸਦੀਆਂ ਦੇ ਕੋਈ ਕਿਸੇ ਕੋਲ ਅਥੈਂਟਿਸਿਟੀ ਨਹੀਂ ਹੈਗੀ। ਸੋਸ਼ਲ ਮੀਡੀਆ ਦੇ ਉੱਤੇ, ਗੂਗਲ ਦੇ ਉੱਤੇ, ਵਿਕੀਪੀਡੀਆ ਦੇ ਉੱਤੇ ਤੁਸੀਂ ਜੋ ਅੱਜ ਅਪਡੇਟ ਕਰ ਦੋਗੇ ਉਹ ਹੋ ਜਾਣਗੇ। ਸਾਡੇ ਕੋਲ ਸਾਡੇ 10 ਗੁਰੂਆਂ ਦੀਆਂ ਤਸਵੀਰਾਂ ਨਹੀਂ ਸੀ, ਉਹ ਸੋਚੀ ਸਮਝੀ ਸਾਜਿਸ਼ ਦੇ ਤਹਿਤ ਪ੍ਰੋਜੈਕਟ ਕੀਤੀਆਂ ਗਈਆਂ। ਬੀਬੀ ਨਾਨਕੀ ਰੱਖੜੀ ਬੰਨ੍ਹਦੀ ਹੋਈ ਬਾਬੇ ਨਾਨਕ ਨਾਲ ਪ੍ਰੋਜੈਕਟ ਕੀਤੀ ਗਈ, ਅਸੀਂ ਜਿੰਨਾ ਮਰਜ਼ੀ ਬੋਲੀਏ, ਉਹ ਤਸਵੀਰਾਂ ਉਹਨਾਂ ਦਿਹਾੜਿਆਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਟੌਪ ਤੇ ਹੋਣਗੀਆਂ। ਸੋ ਇਹ ਸਾਨੂੰ ਆਪ ਸਮਝਣਾ ਪੈਣਾ ਹੈ ਵੀ ਸਾਨੂੰ ਕਿਹੜੇ ਤਰੀਕੇ ਨਾਲ ਇਹ ਸਰਕਾਰਾਂ ਮਾਰ ਰਹੀਆਂ ਨੇ। ਹੁਣ ਅੱਗੇ ਆਉਂਦੇ ਹਾਂ ਜੀ, ਜਥੇਦਾਰ ਕੌਂਕੇ ਜੀ ਦੇ ਉੱਤੇ। ਜਥੇਦਾਰ ਕੌਂਕ ਜੀ ਵਾਲੇ ਪਾਸੇ ਉਹ ਗੱਲ ਇਹ ਆ ਕਿ ਤੁਸੀਂ ਦੇਖੋ, ਮੈਂ ਜਿਹੜੇ ਅੱਜ ਸੰਘ ਪਰਿਵਾਰ ਹੋ ਗਿਆ, ਬੀਜੇਪੀ ਵਾਲੇ ਹੋ ਗਏ, ਜਾਂ ਜਿਹੜੇ ਲੀਡਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਆ ਕਿ ਅਸੀਂ ਉਹ ਹਾਂ ਅਸੀਂ ਇਹ ਹਾਂ, ਆਪਾਂ ਨਾ ਜਦੋਂ ਰਮਾਇਣ ਪੜ੍ਹਦੇ ਹਾਂ, ਜਦੋਂ ਮਹਾਭਾਰਤ ਪੜ੍ਹਦੇ ਹਾਂ, ਇੱਕ ਹੁੰਦਾ ਇਤਿਹਾਸ, ਇੱਕ ਹੁੰਦਾ ਮਿਥਿਹਾਸ। ਤੋ ਜੇ ਉਹ ਉਹਨੂੰ ਦੱਸਦੇ ਆ ਕਿ ਇੱਥੇ ਸਾਰਾ ਕੁਛ ਵਾਪਰਿਆ ਸੀਗਾ, ਵੀ ਆਹ ਸਾਰਾ ਕੁਝ ਸੱਚ ਹੈਗਾ, ਅਤੇ ਸੱਚ ਦਾ ਵੀ ਸਾਹਮਣਾ ਉਹਨਾਂ ਨੂੰ ਫਿਰ ਜ਼ਰੂਰ ਕਰਨਾ ਚਾਹੀਦਾ। ਹੁਣ ਜੇ ਦਰੋਪਦੀ ਦੇ ਨਾਲ ਜੋ ਕੁਝ ਵੀ ਵਾਪਰਿਆ ਭਰੀ ਸਭਾ ਦੇ ਵਿੱਚ, ਤਾਂ ਉਹਨਾਂ ਨੇ ਫਿਰ
जे उस गल सारे उस कासे सच भी मनीए उस सारी कहानी महापा तो जो कुछ भी द्रौपदी के वापरिया तो जड़े वो सगे पति उन्होंने उन्होंने फिर इस गल का इंतजार नहीं किया पांडवों ने कि साढ़े जो राज भाग आने तो फिर बदले लाँगे इदा का तो इंतजार नहीं किया ना उन्होंने उन्होंने सारा कुछ जंग मैदान उदों ही भख्या इदा ही रामायण जे श्री रामचंद्र जी जे वो रावण उन्होंने वाइफ न सीता जी चुक के लै गया तो उन्होंने इस गल का इंतजार नहीं किया मैं इन्हों कहना चाहना इन्हें कम्यूनिटी को उन्होंने इस गल का इंतजार थोड़ी किया कि जो साढ़े राज भाग आने कि फिर आप बदला लवेंगे लंकापति रावण के कोलों उन्होंने राज भाग का बिना इंतजार कित्या उन्होंने अटैक किया वक् वक् ढंग तरीकों के नाते उन्होंने रावण का सफाया कर दिता अज तक तुम दशहरे फूक दे जो एक ये गल हो गई दूई गल हूँ जो तुम ये गल आखो कि असी उन्होंने वारस नहीं हाँ या फिर कह दो कि साढ़े अंदर वो वाला लहू नहीं है चौदहवीं सदी के मुगल आए हैं चौदहवीं सदी के मुगल आए हैं और राम जन्म भूमि नेस्तो नाबूद करके ते उत्थे बाबरी मस्जिद स्थापित कर देंगे है ये गल अज जे उत्थे गूगल ते लभ्या लभदी है तो नाल आ गल क्यों नहीं लभदी कि उस वेले जिन्हां दा अस्थान ढाया गया सीगा उन्होंने चौदहवीं सदी अद्धी बीत गई उसकी तो बाकी अद्धी सदी के दौरान किसी ने बगावत की होवे किसी ने सामने आके कुछ किया होवे उदां दी कहानी भी साढ़े कोई सामने आनी चाहीदी है जां फिर ये गल आखो कि नहीं असी छात्र हाँ असी राज भाग का इंतजार करते होंने हैं पर मैनू नहीं लगता इदा हुंदी है तुसी यार बहादुर बंदे हो तुसी ते अज भी एन सड़कों के उपर उतरते होंने हथां विच तरशूल फड़ के सो इस करके मैं नहीं समझना कि तुसी डरपोक जो तुसी बहादुर हो और तुसी उस वेले बहादुरी जे नहीं दिखाई जां फिर ये गल मन्नो जां फिर ये गल मन्नो कि इदां दा कुछ भी नहीं हैगा साढ़े कुछ लोगों ने किसी ना किसी वजह करके राजसी कारण करके एक कहानी घड़ी हुई है अस्थान उन्होंने सगा किसी बन्ने कंडे तो लगना ही पऊंगा लगना चाहिए उन्होंने क्लीयर करनी चाहिए गल बाकी सैनी साहब मुसलमान कम्यूनिटी भी जरूर ये प्रति अपना स्टैंड स्पष्ट करना चाहिए उन्होंने आगुओं उन्होंने मैंबर पार्लीमेंट्स भी है उन्होंने विधान सभा वह भी है उन्होंने एम एल ए भी है उन्होंने अपनी स्थिति जरूर क्लीयर करनी चाहिए इस मुतलक इस मुतलक वो स्थिति अपनी हले नहीं करनगे क्लीयर मुसलमान कम्यूनिटी भी इक्का दुक्का जिन्हां दे जमीर जागदे ने उस स्थिति क्लीयर कर देणगे स्टैंड क्लीयर कर जाणगे पर जिहड़े एम पी एम एल ए बने बैठे है ना ਉਹਨਾਂ ਵਿੱਚੋਂ ਸੱਜੇ ਕੀਤੋਂ ਨਹੀਂ ਤੁਹਾਨੂੰ ਕੋਈ ਲੱਭਣਾ ਜਿਹੜਾ ਖਿਲਾਫਤ 'ਚ ਜਾਊਗਾ ਹੁਣ 7 ਤੇ 9 ਸਾਲ ਦੀ ਉਮਰ ਦੇ ਬੱਚੇ ਹਾਂਜੀ ਸਾਹਿਬਜ਼ਾਦਿਆਂ ਨੂੰ ਜੇ ਸ਼ਹੀਦ ਕੀਤਾ ਜਾਂਦਾ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਤੋਰਦੇ ਆ ਨਾ ਬਾਬਾ ਬੰਦਾ ਸਿੰਘ ਬਹਾਦਰ ਰਾਜ ਬਾਅਦ ਵਿੱਚ ਸਥਾਪਿਤ ਕਰਦੇ ਆ ਪਰ ਸਰਹਿੰਦ ਦੀ ਇੱਟ ਦੇ ਨਾਲ ਇੱਟ ਪਹਿਲਾਂ ਖੜਕਾਉਂਦੇ ਆ ਪਹਿਲਾਂ ਖੜਕਾਉਂਦੇ ਮੈਂ ਉਹੀ ਗੱਲ ਕਹਿ ਰਿਹਾ ਵੀ ਇਹਨਾਂ ਨੇ ਜੋ ਕੁਝ ਕੀਤਾ ਨਾ ਦੇਖੋ ਉਹ ਚੀਜ਼ਾਂ ਹੁਣ ਸਾਡੇ ਵਿੱਚ ਜੇ ਘੜ ਕੇ ਬੰਦੇ ਬਿਠਾਏ ਤੁਹਾਨੂੰ ਕੀ ਲੱਗਦਾ ਉਹਨਾਂ ਵਿੱਚ ਨਾ ਬਿਠਾਏ ਹੋਣਗੇ ਇਹਨਾਂ ਦੇ ਘੜ ਕੇ ਉਹ ਸਾਰੇ ਇਹਨਾਂ ਦੇ ਆਪਣੇ ਘੜੇ ਹੋਏ ਬਿਠਾਏ ਆ ਜਿਹੜੇ ਹੈਗੇ ਨੇ ਤੇ ਤੁਸੀਂ ਕਿਹਾ ਸੀ ਕਿ 20% ਪਾਪੂਲੇਸ਼ਨ ਜਿਹੜੀ ਹੈਗੀ ਹੈ ਭਾਰਤ ਦੇ ਵਿੱਚ ਉਹ ਮੁਸਲਮਾਨਾਂ ਦੀ ਹੈਗੀ ਹੈ ਠੀਕ ਹੈ ਜੀ ਇਹ ਜਿਹੜਾ ਆਂਕੜਾ ਹੈ ਬਹੁਤ ਉੱਤੇ ਚਲਾ ਗਿਆ ਹੈ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਲੀਗਲ ਤੇ ਇਲੀਗਲ ਦੋ ਚੀਜ਼ਾਂ ਨੇ ਇਸ ਦੇ ਵਿੱਚ ਦੋ ਤਰ੍ਹਾਂ ਦੇ ਸੋ ਬਿਲਕੁਲ ਇਹ ਆਂਕੜੇ ਦੋ ਤਰ੍ਹਾਂ ਦੇ ਨੇ ਤੇ ਉਹਨਾਂ ਦੀ ਚੁੱਪੀ ਨੂੰ ਵੀ ਮੈਂ ਇਹ ਗੱਲ ਕਹਾਂਗਾ ਵੀ ਉਹਨਾਂ ਦੀ ਚੁੱਪੀ ਨੂੰ ਉਹਨਾਂ ਦੀ ਕਮਜ਼ੋਰੀ ਨਾ ਸਮਝਿਆ ਜਾਵੇ ਹੋ ਸਕਦਾ ਆ ਵੀ ਇਹ ਬਹੁਤ ਵੱਡੇ ਕਿਸੇ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੋਵੇ ਇਸ ਕਰਕੇ ਸਭ ਕੁਝ ਦੇਖ ਰਹੇ ਨੇ ਤੇ ਖੈਰ ਇਹ ਟੌਪਿਕਸ ਤਾਂ ਮੁੱਕਣੇ ਨਹੀਂ ਹੈਗੇ ਇਹ ਚੱਲਦੇ ਰਹਿਣਗੇ ਹੁਣ ਆਪਾਂ ਕੌਂਕੇ ਜੀ ਦੇ ਮਸਲੇ ਦੇ ਉੱਤੇ ਆਉਂਦੇ ਹਾਂ ਜੀ ਠੀਕ ਹੈ ਹਰਮੀਤ ਸਿੰਘ ਕਾਲਕਾ ਜੀ ਨੇ ਸਾਰੀ ਦੀ ਸਾਰੀ ਸਿੱਖ ਸੰਗਤ ਨੂੰ ਨਿਯੋਤਾ ਦਿੱਤਾ ਸੀ ਜਿੰਨੇ ਸਿੱਖ ਬੁੱਧੀਜੀਵੀ ਹੈਗੇ ਨੇ ਕੌਂਕਾ ਜੀ ਦੇ ਆਈ ਵਿਟਨੈਸ ਹੈਗੇ ਨੇ ਜਾਂ ਹੋਰ ਜਿਹਨਾਂ ਨੇ ਉਹ ਚੀਜ਼ਾਂ ਬਹੁਤ ਨੇੜਿਓਂ ਦੇਖੀਆਂ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਉਹਨਾਂ ਨੇ ਮਨਾਇਆ ਗਿਆ ਤੇ ਮਤੇ ਪਾਏ ਗਏ ਪਹਿਲਾ ਮਤਾ ਜਿਹੜਾ ਉਹਨਾਂ ਨੇ ਪਾਇਆ ਕਿ ਪੰਥ ਰਤਨ ਤੇ ਜੋ ਵੀ ਬਾਦਲਾਂ ਨੂੰ ਦਿੱਤਾ ਗਿਆ ਸੀਗਾ ਠੀਕ ਹੈ ਜੀ ਤੇ ਉਹ ਸਭ ਕੁਛ ਫਕਰੇ ਕੌਮ ਤੇ ਪੰਥ ਰਤਨ ਵਾਪਸ ਲਿੱਤਾ ਜਾਵੇ ਬਾਦਲ ਤੋਂ ਕਿੱਦਾਂ ਦੇਖਦੇ ਹੋ ਮੈਂ ਮਤੇ ਉਹੀ ਦੱਸ ਰਿਹਾ ਪਹਿਲਾਂ ਮਤਾ ਸੰਗਤ ਜੀ ਇਹ ਪਿਆ ਆ ਫਕਰੇ ਕੌਮ ਤੇ ਪੰਥ ਰਤਨ ਜੋ ਦਿੱਤਾ ਗਿਆ ਆ ਸ੍ਰੀ ਅਕਾਲ ਤਖ਼ਤ ਸਾਰੀਆਂ ਅਕਾਲ ਤਖ਼ਤ ਦੇ ਜਥੇਦਾਰ ਨੂੰ ਬੇਨਤੀਆਂ ਕੀਤੀਆਂ ਗਈਆਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਕਿੱਦਾਂ ਦੇਖਦੇ ਹੋ ਇਹਨੂੰ ਦੇਖੋ ਜਿਹੜਾ ਉਹਨਾਂ ਨੇ ਨਾ ਇਹ ਕੀਤਾ ਹੈਗਾ ਉਹਦੇ ਸੰਬੰਧ ਵਿੱਚ ਸਾਨੂੰ ਸਭ ਤੋਂ ਪਹਿਲਾਂ ਇਹ ਵੀ ਸਮਝਣ ਦੀ ਜ਼ਰੂਰਤ ਹੈਗੀ ਆ ਕਿ ਇਹ ਹਰਮੀਤ ਸਿੰਘ ਕਾਲਕਾ ਜੀ ਕੌਣ ਨੇ ਭਲਾ ਹਰਮੀਤ ਸਿੰਘ ਕਾਲਕਾ ਜੀ ਦੀ ਸੋਚ ਕੀ ਹੈਗੀ ਆ ਹਰਮੀਤ ਸਿੰਘ ਕਾਲਕਾ ਹੋਰੀ ਕਿਹਨਾਂ ਦੇ ਨਾਲ ਰਹੇ ਨੇ ਪਹਿਲਾਂ ਤਾਂ ਬੜੀਆਂ ਸਾਂਝਾਂ ਬਾਂਝਾਂ ਹੁੰਦੀਆਂ ਸੀਗੀਆਂ ਤੁਸੀਂ ਦੇਖੋ ਨਾ ਇਹਨਾਂ ਦੇ ਬਾਦਲਕਿਆਂ ਦੇ ਨਾਲ ਹੁਣ ਇੱਕਦਮ ਹੀ ਕੀ ਹੋ ਗਿਆ ਭਲਾ
ਸਾਨੂੰ ਸਮਝਣ ਦੀ ਜ਼ਰੂਰਤ ਆ ਵੀ ਕੀ ਇੱਕਦਮ ਹੀ ਕੋਈ ਜ਼ਮੀਰ ਜਾਗ ਪਈ ਆ ਜਾਂ ਕੀ ਗੱਲ ਹੋ ਗਈ ਆ। ਇਹ ਉਹੀ ਗੱਲ ਜਿਹੜੇ ਆਪਾਂ ਪਹਿਲਾਂ ਕਰਕੇ ਹਟੇ ਨਾ ਜੀ, ਤੁਹਾਡੇ ਪਿੱਛੇ ਕੌਣ ਲੋਕ ਹੈਗੇ ਨੇ। ਹਾਂ, ਥਿੰਕ ਟੈਂਕ, ਤੁਹਾਡੇ ਪਿੱਛੇ ਕੌਣ ਲੋਕ ਹੈਗੇ ਨੇ। ਕਈ ਵਾਰਾਂ ਦੇਖੋ, ਕੱਲ੍ਹ ਤੱਕ ਯਾਰ ਭਰਾ ਭਰਾ ਸੀਗੇ ਆਪਾਂ, ਹੈ ਨਾ, ਅੱਜ ਹੁਣ ਜੇ ਵੱਕਾ ਜੇ ਉਹ ਥੱਲੇ ਆ ਗਿਆ, 3 ਸੀਟਾਂ 'ਤੇ ਸਿਮਟ ਕਰਿਆ ਗਿਆ, ਅੱਜ ਜੇ ਪੰਜਾਬ ਦੇ ਵਿੱਚ ਜਾਂ ਪੰਥ ਦੇ ਵਿੱਚ ਉਹਨਾਂ ਦਾ ਆਧਾਰ ਨਹੀਂ ਰਿਹਾ, ਤਾਂ ਯਾਰ ਕਾਲਕਾ ਜੀ ਨਾਲ ਰਹੋ ਜਾਂ ਤਾਂ ਫਿਰ ਉਹਨਾਂ ਦੇ। ਹੁਣ ਜੇ ਤਾਂ ਕਾਲਕਾ ਜੀ ਆਪਣੀ ਮਰਜ਼ੀ ਦੇ ਨਾਲ, ਆਪਣੀ ਮਰਜ਼ੀ ਦੇ ਨਾਲ ਜਾਂ ਕਹਿ ਲਓ ਵੀ ਖਾਲਸਾ ਪੰਥ ਵਾਲੇ ਪਾਸੇ ਤੋਂ ਖੜ੍ਹੇ ਹੋ ਕੇ ਇਹਨਾਂ ਦੇ ਇਹ ਸਾਰਾ ਕੁਛ ਕਰ ਰਹੇ ਆ, ਇਹਨਾਂ ਦੇ ਕੋਲ ਪੰਥ ਰਤਨ ਸਾਰਾ ਕੁਛ ਵਾਪਸ ਲੈਣ ਦੀਆਂ ਗੱਲਾਂ ਕਰਦੇ ਆ, ਫਿਰ ਤਾਂ ਹੈਗਾ ਠੀਕ। ਪਰ ਜੇ ਕਿਸੇ ਹੋਰ ਦੇ ਮੋਹਰਾਂ ਦੇ ਉੱਪਰ ਚੜ੍ਹ ਕੇ ਆਹ ਸਾਰੀਆਂ ਗੱਲਾਂ ਕਰਦੇ ਹੋਣ, ਤਾਂ ਫਿਰ ਉਹ ਸੈਣੀ ਸਾਹਿਬ ਠੀਕ ਨਹੀਂ ਹੈਗਾ। ਉਹਦੇ ਨਾਲੋਂ ਤਾਂ ਫਿਰ ਪੰਥ ਰਤਨ ਇਹਨਾਂ ਦੇ ਕੋਲ ਰਹਿ ਰਵੇ, ਹਲੇ ਕੋਈ ਗੱਲ ਨਹੀਂ ਹੈਗੀ। ਖਾਲਸਾ ਹੀ ਇਹਨਾਂ ਦੇ ਕੋਲੋਂ ਵਾਪਸ ਲਵੇ ਤਾਂ ਲਵੇ, ਉਹੀ ਗੱਲ ਠੀਕ ਬਹਿੰਦੀ ਆ, ਅਤੇ ਉਹ ਉਹੀ ਗੱਲ ਕਰਨ ਦਾ ਨਜ਼ਾਰਾ। ਮੈਨੂੰ ਤੁਸੀਂ ਦੱਸੋ ਐਜ਼ ਏ ਪੱਤਰਕਾਰ ਸੈਣੀ ਸਾਹਿਬ, ਜਿੱਦਣ ਇਹ ਕੰਮ ਹੋ ਜਾਊਗਾ, ਪੰਥ ਰਤਨ ਇਹਨਾਂ ਦੇ ਕੋਲੋਂ ਵਾਪਸ ਲੈ ਲਿਆ ਜਾਊਗਾ, ਖੋ ਲਿਆ ਜਾਊਗਾ, ਉਹਦੀ ਖਬਰ ਸੁਣਾਉਣੀ ਆ, ਤੁਸੀਂ ਦੱਸੋ ਮੈਨੂੰ। ਜੇ ਤਾਂ ਖਾਲਸਾ ਪੰਥ ਆਪ ਇਹਨਾਂ ਦੇ ਕੋਲੋਂ ਉਹ ਖੋਊਗਾ, ਤੁਸੀਂ ਜਦੋਂ ਉਹ ਖਬਰ ਸੁਣਾਉਣੀ ਹੈ, ਤੁਸੀਂ ਐਂ ਸੁਣਾਉਣੀ ਆ, ਐਂ ਚੜ੍ਹਦੀ ਕਲਾ ਦੇ ਨਾਲ ਇੱਦਾਂ ਬੈਠ ਕੇ। ਪਰ ਜੇ ਉਹ ਪੰਥ ਰਤਨ ਜਿਹੜਾ ਹੈਗਾ ਕਿਸੇ ਸਿਆਸੀ ਪਾਰਟੀ ਬੀਜੇਪੀ ਜਾਂ ਜਿਹੜੀ ਜਿਹੜੀ ਪਾਰਟੀ ਤੁਹਾਡੀ ਹੋਂਦ ਹਸਤੀ ਤੋਂ ਹੀ ਮਨ ਕਰੋ, ਜੇ ਪਿੱਛੇ ਉਹ ਫਿਰ ਖਬਰ ਕਿੱਦਾਂ ਸੁਣਾਉਂਗੇ ਭਲਾ, ਫਿਰ ਖਬਰ ਸੁਣਾਈ, ਫਿਰ ਸੋਚਣਾ ਪਊਗਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨਾਂ ਨੂੰ ਪੂਰੀ ਤਰ੍ਹਾਂ ਨਾਲ ਬੀਜੇਪੀ ਸਪੋਰਟ ਕਰਦੀ ਹੈ, ਤੁਸੀਂ ਜਾਣਦੇ ਹੋ ਵੀ ਅੱਧੇ ਨਾਲ ਵੱਧ ਆਗੂ ਉਹਨਾਂ ਦੇ ਬੀਜੇਪੀ ਦੇ ਖਾਤੇ ਦੇ ਵਿੱਚ ਭੁਗਤ ਰਹੇ, ਈਵਨ ਕਿ ਉਹਨਾਂ ਦੇ ਵੱਲੋਂ ਚੋਣਾਂ ਵੀ ਲੜ ਚੁੱਕੇ ਨੇ ਤੇ ਜੀਕੇ ਵਰਗੇ, ਤੇ ਹੁਣ ਉਹ ਜਿਹੜੀ ਹੈਗੀ ਹੈ ਪਾਰਟੀ, ਉਹਨਾਂ ਨੇ ਪੰਥ ਰਤਨ ਪ੍ਰਕਾਸ਼ ਸਿੰਘ ਬਾਦਲ ਜਿਹਨਾਂ ਦੇ ਨਾਲ ਭਾਈਵਾਲ ਰਹੇ ਉਹ 10-15 ਸਾਲ, ਬੜੀ ਵਧੀਆ ਸਥਾਨ ਸੀ ਉਹਨਾਂ ਤੋਂ, ਉਹਨਾਂ ਦੇ ਸਵਰਗ ਸੁਧਾਰਨ ਤੋਂ ਬਾਅਦ ਜਾਂ ਜਿੱਥੇ ਮਰਜ਼ੀ ਗਏ ਉਹ ਸੁਧਾਰਨ ਤੋਂ ਬਾਅਦ, ਠੀਕ ਹੈ, ਹੁਣ ਤਾਂ ਪੰਥ ਰਤਨ ਵਾਪਸ ਦਿੱਤਾ ਗਿਆ ਹੈ, ਫਕਰੇ ਕੌਮ ਵਾਪਸ ਦਿੱਤਾ ਗਿਆ, ਤੇ ਇਹਨਾਂ ਨੇ ਵਾਪਸ ਲਿੱਤਾ ਆਇਆ, ਕੌਮ ਨੇ ਨਹੀਂ ਇਹਨਾਂ ਨੇ ਲਿੱਤਾ, ਵੀ ਤਾਂ ਇਹਨਾਂ ਨੇ ਸੀ ਲਿੱਤਾ ਵੀ ਇਹਨਾਂ ਨੇ, ਸਮਝੋ। ਇਹ ਗੱਲ ਉਹੀ ਹੈ ਕਿ ਅਸੀਂ ਸਮਾਂ ਪੈਣ ਤੇ ਜਥੇਦਾਰ ਮਰਵਾਤਾ, ਸਮਾਂ ਪੈਣ ਤੇ ਜਥੇਦਾਰ ਮਰਵਾਤਾ, ਕਿਉਂ ਮਰਵਾਇਆ, ਕਿਉਂਕਿ ਸੰਤ ਭਿੰਡਰਾਂ ਵਾਲਿਆਂ ਨੂੰ ਮਰਵਾਇਆ ਸੀ, ਸ਼ਹੀਦ ਕਰਵਾਇਆ ਸੀ, ਕਿਉਂਕਿ ਇਹਨਾਂ ਸਰਕਾਰਾਂ ਨੂੰ ਲੱਗਦਾ ਸੀ ਇਹਨੇ ਸਾਡਾ ਬੇੜਾ ਬਿਠਾਤਾ, ਇਹ ਤਾਂ ਸਾਨੂੰ ਕਰਪਸ਼ਨ ਨਹੀਂ ਕਰਨ ਦਿੱਤਾ, ਇਹ ਤਾਂ ਸਾਨੂੰ ਪੰਜਾਬ ਖਾਣ ਨਹੀਂ ਦਿੰਦਾ, ਇਹ ਤਾਂ ਸਾਨੂੰ ਸਾਡੀ ਢੋਲਕੀ ਵਜਾਉਣ ਨਹੀਂ ਦਿੰਦਾ, ਇੰਦਰਾ ਨੂੰ ਜਾ ਕੇ ਮੀਟਿੰਗਾਂ ਕਰਕੇ ਆਉਂਦੇ ਰਹੇ, ਮਿਲਦੇ ਰਹੇ, ਮਰਵਾ ਤੇ ਆਖਿਰਕਾਰ ਸੰਤ, ਸਾਡਾ ਅਕਾਲ ਤਖ਼ਤ ਢਵਾ ਤਾ, ਉਸ ਤੋਂ ਬਾਅਦ ਜਦੋਂ ਦੇਖਿਆ ਵੀ ਹੁਣ ਸੰਤਾਂ ਵਰਗਾ ਲੈ ਇੱਕ ਹੋਰ ਆ ਕੇ ਬਹਿ ਗਿਆ, ਇਹਦਾ ਹੁਣ ਅਸੀਂ ਕਿੱਦਾਂ ਭੋਗ ਪਾਈਏ, ਤਾਂ ਉਹ ਭੋਗ ਪਵਾ ਤਾ, ਆਪ ਪਵਾਇਆ, ਬਿਨਾਂ ਪਰਚਿਓਂ ਚਕਵਾਇਆ, ਸਾਰੀਆਂ ਚੀਜ਼ਾਂ ਇੱਕ ਇੱਕ ਚੀਜ਼ ਸਾਹਮਣੇ ਆ, ਕੋਈ ਕੇਸ ਨਹੀਂ ਸੀ ਉਹਨਾਂ ਉੱਤੇ, ਕੋਈ ਐਵੀਡੈਂਸ ਨਹੀਂ ਹੈਗਾ, ਚਕਵਾਇਆ, ਮਰਵਾਇਆ, ਉਸ ਤੋਂ ਬਾਅਦ 97 ਦੀਆਂ ਫਿਰ ਚੋਣਾਂ ਦੇ ਵਿੱਚ ਵਾਪਸੀ ਹੋਣੀ ਸੀ, ਤਾਂ ਫਿਰ ਉਹਦੀ ਲਾਸ਼ ਜਿਹੜੀ ਕਦੀ ਟੱਪਰ ਨੂੰ ਮਿਲੀ ਨੀ, ਜਿਹੜੇ 11 ਟੋਟੇ ਕਰਕੇ ਸਤਲੁਜ ਜਿਹਨੂੰ ਬਹਾਤਾ, ਤਾਂ ਫਿਰ ਉਹ ਇੱਕ ਲਿਫਾਫਾ ਸੰਗਤ ਨੂੰ ਦਿਖਾ ਕੇ ਵੀ ਅਸੀਂ ਆਪਣੇ ਜਥੇਦਾਰ ਦਾ ਇਨਸਾਫ ਲਵਾਂਗੇ, ਜਿਹਨੂੰ ਮਰਵਾਇਆ ਉਹਦੀ ਹੀ ਮੌਤ ਦੇ ਉੱਤੇ ਮੁੜ ਸਿਆਸਤ ਕਰਕੇ ਮੁੜ ਕੁਰਸੀ ਤੇ ਆ ਕੇ ਬੈਠੇ, ਓਦਾਂ ਹੀ ਜਿਹਨਾਂ ਨੇ ਇਹਨਾਂ ਦੀ ਸਿਆਸਤ ਚਮਕਾਉਣ ਵਾਸਤੇ ਇਹਨਾਂ ਨੂੰ ਫਕਰੇ ਕੌਮ ਦਿੱਤਾ ਜਾਂ ਇਹਨਾਂ ਨੂੰ ਪੰਥ ਰਤਨ ਦਿੱਤਾ, ਅੱਜ ਉਹਨਾਂ ਤੋਂ ਵਾਪਸ ਲੈ ਰਹੇ ਨੇ ਆਪਣੀ ਮੁੜ ਸਿਆਸਤ ਚਮਕਾਉਣ ਵਾਸਤੇ, ਕਿਉਂਕਿ ਹੁਣ ਇਹਨਾਂ ਦਾ ਬਣਦੀ ਨਹੀਂ, ਸਿੰਪਲ ਜੀ ਗੱਲ ਮੈਂ ਕਹਾਂਗਾ ਜੀ, ਬਸ ਆਹੀ। ਖੈਰ, ਅੱਗੇ ਦੂਸਰਾ ਜਿਹੜਾ ਇਹਨਾਂ ਨੇ ਕਿਹਾ, ਪੰਜਾਬ ਸਰਕਾਰ ਨੂੰ ਮਿਲ ਕੇ ਕੰਕੇ ਜੀ ਦੇ ਕਤਲ ਕੇਸ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦਾ ਅਸੀਂ ਜ਼ੋਰ ਪਾਵਾਂਗੇ ਕਿ ਤੁਸੀਂ ਕੇਸ ਕਰੋ, ਇਹਨੂੰ ਕਿੱਦਾਂ ਦੇਖਦੇ? ਇਹਨੂੰ ਆਪਾਂ ਉਦਾਂ ਹੀ ਦੇਖਦੇ ਜਿੱਦਾਂ ਪਹਿਲਾਂ ਗੱਲ ਕਰਕੇ ਹਟੇ ਨਾ, ਥੋੜ੍ਹਾ ਜਿਹਾ ਖੋਲਣ ਦੀ ਲੋੜ ਆ ਬਸ। ਇੱਕ ਉਹਨਾਂ ਨੇ ਹੋਰ ਗੱਲ ਆਖੀ ਆ ਮੇਰੇ ਖਿਆਲ, ਭਾਈ ਆਪਾਂ ਭਾਈ ਕੌਂਕੇ ਜੀ ਦੇ ਪਿੰਡ ਕੌਂਕੇ ਆਪਾਂ ਇੱਕ ਵੱਡਾ ਇਕੱਠ ਵੀ ਕਰਾਂਗੇ, ਚਾਰ ਬੰਦੇ ਨੇ, ਮੈਂ 1 by 1 ਚਾਰੋਂ ਬੰਦੇ। ਹਾਂਜੀ ਹਾਂ, ਇਹ ਸਾਰੇ ਕਾਸੇ ਨੂੰ ਜਿੱਦਾਂ ਤੁਸੀਂ ਬਿਆਨ ਕਰ ਹਟੇ ਨਾ, ਉਹਨੂੰ ਉਹਨੂੰ ਥੋੜ੍ਹਾ ਜਿਹਾ ਹੋਰ ਮੈਂ ਵੱਖਰੇ ਜਿਹੇ ਰੂਪ ਦੇ ਵਿੱਚ ਖੋਲ ਦਿੰਦਾ। ਅਲੱਗ ਅਲੱਗ ਬੰਦੇ ਅਲੱਗ ਅਲੱਗ ਤਰੀਕੇ ਨਾਲ ਕਈ ਵਾਰ ਗੱਲ ਸਮਝਦੇ ਆ, ਹੁਣ ਤੁਸੀਂ ਪੜ੍ਹੇ ਲਿਖੇ ਜ਼ਿਆਦਾ ਹੈਗੇ ਆ, ਜਿਹੜਾ ਤੁਹਾਡੀ ਗੱਲ ਵੱਖਰੇ ਤਰੀਕੇ ਨਾਲ ਸਮਝਦੇ, ਕਈ ਸਾਡੇ ਵਰਗੇ ਜਿਹੜੇ ਨਾ ਸਿੱਧੀ ਸਿੱਧੀ ਗੱਲ ਸਮਝਦੇ ਆ, ਉਹ ਸਿੱਧੀ ਸਿੱਧੀ ਗੱਲ ਸਮਝਦੇ ਆ। ਉਹ ਗੱਲ ਆਹੀ ਜਿਹੜੀ ਤੁਸੀਂ ਗੱਲ ਕਰਕੇ ਹਟੇ ਹੋ, ਜਦੋਂ ਉਹਨਾਂ ਨੂੰ ਇਹ ਲੱਗਦਾ ਆ ਵੀ ਕਿਸੇ ਜਥੇਦਾਰ ਦੇ ਸ਼ਹੀਦ ਹੋਣ ਦੇ ਨਾਲ ਸਾਨੂੰ ਕੋਈ ਫਾਇਦਾ ਹੋ ਸਕਦਾ, ਸ਼ਹੀਦ ਕਰ ਦਿਓ। ਜੇ ਲੱਗਦਾ ਵੀ ਕਿਤੇ ਅਟੈਕ ਕਰਨ ਦੇ ਨਾਲ ਸਾਨੂੰ ਫਾਇਦਾ ਹੋ ਸਕਦਾ, ਉਦੋਂ ਅਟੈਕ ਕਰਵਾ ਦਿਓ। ਜੇ ਲੱਗਦਾ ਕਿ ਭਾਵੇਂ 30 ਵਰੇ ਬੀਤ ਜਾਣ, ਭਾਵੇਂ 31 ਵਰੇ ਬੀਤ ਜਾਣ, ਉਹ ਤੋਂ ਬਾਅਦ ਮਾਮਲਾ ਉਜਾਗਰ ਹੋ ਜਾਵੇ ਚੰਗੀ ਤਰ੍ਹਾਂ। ਹਾਲਾਂਕਿ ਰਿਪੋਰਟ ਪਹਿਲਾਂ ਵੀ ਜਨਤਕ ਹੋ ਚੁੱਕੀ ਹੈ, ਸਰਦਾਰ ਸਿੰਘ ਸਿੰਘ ਮਾਨ ਹੋ ਰਹੀ ਮੇਰਾ ਖਿਆਲ ਸਨ 2010 ਦੇ ਵਿੱਚ, ਹਾਂ ਉਹ ਪੇ ਕਢਵਾ ਕਰਕੇ ਉਹ ਕਰ ਚੁੱਕੇ ਆ ਸਾਰਾ, ਬਰਾਕ ਓਬਾਮਾ ਤੱਕ ਨੂੰ ਵੀ ਉਹ ਦੇ ਚੁੱਕੇ, ਸਾਰਾ ਕੁਝ ਹੋ ਚੁੱਕਾ ਹੈਗਾ। ਪਰ ਐਡੀ ਵੱਡੀ ਪੱਧਰ ਦੇ ਉੱਪਰ ਚਰਚਾ ਨਹੀਂ ਸੀ ਉਹ, ਜਿੱਡੀ ਵੱਡੀ ਪੱਧਰ ਦੇ ਉੱਪਰ ਹੁਣ ਚਰਚਾ ਹੋ ਰਹੀ ਹੈ, ਹੁਣ ਗਵਾਹ ਸਾਹਮਣੇ ਆ ਰਹੇ ਹੈ।
ਇਹ ਜਿਹੜਾ ਇੱਕ ਨਾ ਖਬਰ ਹੁੰਦੀ ਹੈ ਸੈਣੀ ਸਾਹਿਬ, ਤੁਹਾਡਾ ਤਾਂ ਬਹੁਤ ਜ਼ਿਆਦਾ ਤਜਰਬਾ ਹੈਗਾ ਪੱਤਰਕਾਰੀ ਦੇ ਖੇਤਰ ਵਿੱਚ, ਮੈਂ ਤਾਂ ਕੱਲ੍ਹ ਨਵਾਂ ਨਵਾਂ ਆਇਆ ਹਲੇ, ਇੱਕ ਨਾ ਖਬਰਾਂ ਦੇ ਪਿੱਛੇ ਦੀ ਖਬਰ ਹੁੰਦੀ ਹੈ, ਇੱਕ ਖਬਰ ਦੀ ਤਹਿ ਦੇ ਵਿੱਚ ਵੀ ਜਾਂਦੇ ਕਈ ਵਾਰ ਪੱਤਰਕਾਰ, ਹੈ ਨਾ, ਜਦੋਂ ਖਬਰ ਦੀ ਤਹਿ ਦੇ ਵਿੱਚ ਤੁਸੀਂ ਜਾਂਦੇ ਹੋ, ਫਿਰ ਕਈ ਵਾਰ ਤੁਹਾਨੂੰ ਸਮਝ ਆਉਂਦਾ ਵੀ ਯਾਰ ਇਹ ਚੀਜ਼ਾਂ ਹੁਣ ਹੀ ਜ਼ਿਆਦਾ ਉਜਾਗਰ ਕਿਉਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਗਵਾਹ ਤੁਸੀਂ ਦੇਖੋ, ਇੱਕ ਬੰਨੇ ਕਹਿੰਦੇ ਕਿ ਡਰਦੇ ਹਾਂ ਅਸੀਂ, ਉਹ ਗਵਾਹ ਹੁਣ ਸਾਹਮਣੇ ਆਉਣ ਵਾਲ ਕੇ ਗਵਾਹੀਆਂ ਦੇ ਰਹੇ ਨੇ, ਉਹ ਹੁਣ ਡਰ ਕਿਉਂ ਨਹੀਂ ਰਹੇ, ਹੁਣ ਡਰ ਇੰਨਾ ਜ਼ਿਆਦਾ ਲੈ ਕਿਉਂ ਗਿਆ ਹੈਗਾ, ਕੀ ਇਸ ਕਰਕੇ ਕਿ ਉਹ ਕਹਿੰਦੇ ਕਿ ਅਸੀਂ ਪਿੱਛੇ ਹੈਗੇ, ਅਸੀਂ ਸਾਰਾ ਕੁਛ ਕਰਵਾਵਾਂਗੇ, ਗੱਲ ਫਿਰ ਉਹੀ ਆ ਜਾਂਦੀ ਹੈਗੀ ਆ। ਹੁਣ ਇੱਥੇ ਪਿੰਡ ਵੱਡਾ ਇਕੱਠ ਕਰਵਾ ਕੇ ਜਿਹੜੇ ਲੋਕ ਪਿੱਛੇ ਹੈਗੇ ਨੇ, ਜਿਹੜੇ ਬਾਦਲਕਿਆਂ ਦੇ ਬਦਲ ਦੇ ਰੂਪ ਦੇ ਵਿੱਚ ਕਿਸੇ ਹੋਰ ਧਿਰ ਨੂੰ ਉਭਾਰਨਾ ਚਾਹੁੰਦੇ ਹੈ, ਸੋ ਪੰਜਾਬ ਅਤੇ ਖਾਲਸਾ ਪੰਥ ਦੇ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਸ ਗੱਲ ਦੇ ਨਾਲ, ਜਥੇਦਾਰ ਕੌਂਕੇ ਜੀ ਵਾਲਾ ਜਿਹੜਾ ਇਹ ਮਾਮਲਾ ਹੈਗਾ, ਉਹਨਾਂ ਨੂੰ ਹੁਣ ਕੈਸ਼ ਕਰਨਾ। ਜੇ ਕੋਈ ਧਿਰ ਵੱਡਾ ਇਕੱਠ ਇੱਥੇ ਆ ਕੇ ਕਰਦੀ ਹੈ, ਕਾਨੂੰਨੀ ਕਾਰਵਾਈ ਤੁਸੀਂ ਗੱਲ ਕੀਤੀ, ਕਾਨੂੰਨੀ ਕਾਰਵਾਈ ਕਰਵਾਉਣ ਵਾਲੇ ਬੰਨੇ ਨੂੰ ਤੁਰਦੀ ਹੈ, ਤਾਂ ਕੁਦਰਤੀ ਗੱਲ ਹੈ ਵੀ ਸਿੱਖ ਪੰਥ ਸੋਚੂਗਾ ਕਿ ਇਸ ਧਿਰ ਦਾ ਸਾਥ ਦਿਓ, ਸਾਡੇ ਸ਼ਹੀਦ ਕੀਤੇ ਹੋਏ ਜਥੇਦਾਰ ਦੇ ਸੰਬੰਧ ਵਿੱਚ ਵੱਡੀ ਕਾਨੂੰਨੀ ਕਾਰਵਾਈ ਕਰਨ ਦੇ ਯਤਨ ਕਰਨ ਜਾ ਰਹੀ ਹੈ। ਤੋ ਪੈਰ ਲਾਉਣ ਦੇ ਇੱਕ ਤਰ੍ਹਾਂ ਯਤਨ ਕੀਤੇ ਜਾ ਰਹੇ ਨੇ, ਇਦੋਂ ਵਧੇਰੇ ਹੋਰ ਕੁਝ ਨਹੀਂ ਹੈਗਾ, ਪੈਰ ਲਾਉਣ ਦੇ ਯਤਨ ਕੀਤੇ ਜਾ ਰਹੇ ਆ, ਪੈਰ ਲਵਾ ਕੌਣ ਰਿਹਾ ਪਿੱਛੇ, ਇਹ ਗੱਲ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਹੈ। ਖਾਲਸਾ ਪੰਥ ਆਪ ਕਾਨੂੰਨੀ ਕਾਰਵਾਈ ਕਰੇ, ਜੋ ਆਪ ਸਿੱਖ ਪੰਥ ਮਰਾ ਰਿਹਾ ਆ ਉਹੀ ਨਵੀਂ ਧਿਰ ਦੇ ਹੁਣ ਪੈਰ ਲਵਾ ਰਿਹਾ, ਉਹਨਾਂ ਨੂੰ ਪਤਾ ਵੀ ਇਹ ਚੱਲੇ ਹੋਏ ਕਾਰਤੂਸ ਹੋ ਗਏ ਆ, ਇਹਨਾਂ ਤੇ ਕੌਮ ਨੇ ਭਰੋਸਾ ਨਹੀਂ ਕਰਨਾ, ਇਹ ਚਾਹੇ ਹੁਣ ਅਕਾਲ ਤਖ਼ਤ ਤੇ ਜਾ ਕੇ ਮਾਫ਼ੀਆਂ ਮੰਗ ਲੈਣ ਜਿੱਦਾਂ ਮਰਜ਼ੀ, ਕਿਉਂਕਿ ਪੰਜਾਬ ਦੀ ਆਵਾਮ ਪੰਥ ਦੇ ਨਾਲ ਕੌਮ ਅੱਗੇ ਤੁਰਨੀ ਹੈ, ਤੇ ਆਗੂਆਂ ਨੇ ਵੀ ਤਾਂ ਹੀ ਤੁਰਨਾ ਜੇ ਪੰਥ ਨਾਲ ਹੋਊਗਾ, ਜੇ ਪੰਜਾਬ ਦੀ ਆਵਾਮ ਨਾਲ ਹੋਊਗੀ। ਤੇ ਹੁਣ ਇਹਨਾਂ ਨੇ ਜਿੰਨੇ ਕੀ ਧੋਖੇ, ਜਿੰਨੇ ਕੀ ਦਗੇ ਕਮਾ ਲਏ ਆ, ਜਾਂ ਜਿੰਨੀਆਂ ਕੀ ਗੁਰੂ ਦੀਆਂ ਗੋਲਕਾਂ ਲੁੱਟ ਲਈਆਂ ਆ, ਖਾ ਲਈਆਂ, ਜਿੰਨੇ ਕੀ ਕਤਲ ਕਰਵਾ ਲਿਆ, ਹੁਣ ਜੱਗ ਜ਼ਾਹਿਰ ਸਭ ਕੁਛ ਹੋ ਗਿਆ, ਇਜ਼ਹਾਰ ਆਲਮ ਤੋਂ ਲੈ ਕੇ ਸੁਮੇਧ ਸੈਣੀ ਤੱਕ, ਮੂਬਰਾ ਨਗਲ ਤੱਕ, ਇੱਕ ਇੱਕ ਚੀਜ਼ਾਂ ਘੋਟਣੇ ਤੱਕ ਸਾਹਮਣੇ ਆ ਗਈਆਂ ਆ। ਸੋ ਹੁਣ ਸੰਗਤ ਨੂੰ ਵੀ ਪਤਾ ਲੱਗ ਗਿਆ ਵੀ ਅਸਲੀਅਤ ਕੀ ਆ, ਸੰਗਤ ਨੇ ਮੂੰਹ, ਕਿਉਂਕਿ ਮੈਂ ਤਾਂ ਪਿਛਲੇ ਸੰਗਤ ਨੇ ਮੂੰਹ ਲਾਉਣਾ ਇਹਨਾਂ ਨੂੰ ਵੀ ਨਹੀਂ ਹੈਗਾ, ਇਹ ਵੀ ਗੱਲ ਤੁਸੀਂ ਦੇਖ ਲਿਆ ਜੇ, ਵੱਡਾ ਇਕੱਠ ਕਰਨਾ, ਕਾਨੂੰਨੀ ਕਾਰਵਾਈ ਕਰਨੀ, ਕਿਉਂਕਿ ਪਿਛਲੇ ਤਿੰਨ ਇਹਨਾਂ ਨੇ ਤਾਂ ਹੁਣ ਮਸਲਾ ਚੱਕਿਆ। ਮੈਂ ਤਾਂ ਪਿਛਲੇ 4-5 ਮਹੀਨੇ ਤੋਂ, ਜਿੱਦਣ ਮੈਨੂੰ ਪਤਾ ਲੱਗਿਆ ਸੀ ਵੀ ਰਿਪੋਰਟ ਹੈਗੀ ਹੈ ਤੇ ਵਿਧਾਨ ਸਭਾ ਦੱਬੀ ਹੈ, ਮੈਂ ਮਾਨ ਸਾਹਿਬ ਨੂੰ ਪਿਛਲੇ 5 ਮਹੀਨੇ ਤੋਂ, ਮੇਰੇ ਪੁਰਾਣੇ ਪ੍ਰੋਗਰਾਮ ਚੱਕ ਕੇ ਦੇਖੋਗੇ, ਲਗਾਤਾਰ ਕੌਂਕੇ ਜੀ ਦੇ ਮੈਂ ਹਰ ਮਤਲਬ 10-20 ਸ਼ੋਅ ਤੋਂ ਬਾਅਦ ਇੱਕ ਸ਼ੋਅ ਦੇ ਵਿੱਚ ਮੈਂ ਪੱਕਾ ਕਹਿੰਦਾ ਸੀ ਵੀ ਆਹ ਫਾਈਲ ਤੁਸੀਂ ਕੱਢੋ, ਉੱਥੇ ਦੱਬੀ ਪਈ ਆ, ਆਹ ਫਾਈਲ ਕੱਢੋ, ਦੱਬੀ ਪਈ ਆ। ਤਾਂ ਮੈਨੂੰ ਉਹੀ ਲੱਗਦਾ ਵੀ ਕਿਤੇ ਨਾ ਕਿਤੇ ਨਾ ਇਹਨਾਂ ਨੂੰ ਡਰ ਇਹ ਵੀ ਹੋਊਗਾ ਵੀ ਸੈਣੀ ਪ੍ਰੋਗਰਾਮ ਅਜੇ ਬੋਲੀ ਜਾਂਦਾ ਵੀ ਉਹਦੇ ਉੱਤੇ ਕ੍ਰੈਡਿਟ ਕਿਤੇ ਮਾਣ ਨਾ ਲੈ ਜਾਵੇ, ਆਪਾਂ ਹੀ ਕੱਢ ਲੈਂਦੇ ਹਾਂ, ਅਸੀਂ ਕਹਿੰਦੇ ਹਾਂ ਐਫ ਆਈ ਆਰ ਕਰਵਾ ਦਿੰਦੇ ਹਾਂ, ਬੱਲੇ ਬੱਲੇ ਅਸੀਂ ਆਪਣੀ ਕਰਵਾ ਦਿੰਦੇ ਹਾਂ ਜਿਹੜੇ ਨੇ ਕਤਲ ਕੀਤਾ। ਤੇ ਜੋ ਵੀ ਹੈ ਜਿੱਦਾਂ ਮਰਜ਼ੀ ਦੇਰ ਆਏ ਦਰੁਸਤ ਹੈ, ਕੁਹਾੜੀ ਤੇ ਪੈਰ ਮਾਰ ਲਿਆ ਇਹਨਾਂ ਨੇ, ਤੇ ਹੁਣ ਇਹ ਜ਼ਖਮ ਇਹਨਾਂ ਦਾ ਭਰਦਾ ਨੀ ਛੇਤੀ। ਹਾਂਜੀ, ਔਰ ਉਹਨਾਂ ਦੇ ਸ਼ਹੀਦੀ ਦੇ ਅੜਤੇ ਸੀਗਾ, ਤੀਜਾ ਸਮਾਗਮ ਤੇ ਸ਼ਹੀਦੀ ਦੇ ਅੜਤੇ ਹਰੇਕ ਸਾਲ ਹੀ ਹੁੰਦੇ ਆ, ਖਾਲਸਾ ਕਰਦਾ ਹੀ ਹਰੇਕ ਸਾਲ ਹੀ ਕਰਦਾ ਇਸ ਇਹਨਾਂ ਨੂੰ ਕਰਦਾ ਆ, ਪਰ ਅਕਾਲ ਤਖ਼ਤ ਸਾਹਿਬ ਤੇ ਇਹਨਾਂ ਨੂੰ 30 ਸਾਲਾਂ ਬਾਅਦ ਕਿਉਂ ਚੇਤਾ ਆਇਆ, ਸਵਾਲ ਤਾਂ ਉਹ ਹੈ ਨਾ, ਕਿਉਂਕਿ ਡੁੱਬਦੀ ਹੋਈ ਬੇੜੀ ਬਚਾਉਣੀ ਸੀ, ਨਾਟਕ ਨਵਾਂ ਸਵਾਂਗ ਰਚਾਉਣਾ ਸੀਗਾ, ਠੀਕ ਹੈ। ਹੁਣ ਤੁਸੀਂ ਚੌਥਾ ਤਾਂ ਦੱਸ ਹੀ ਦਿੱਤਾ ਵੀ ਕੌਂਕੇ ਪਿੰਡ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਊਗਾ ਵੱਡੀਆਂ, ਇਹ ਤਾਂ ਚੌਥਾ ਮਤਾ ਸੀਗਾ। ਤੀਜਾ ਮਤਾ, ਇੱਕ ਕਮੇਟੀ ਬਣਾਈ ਜਾਊਗੀ ਇਹਨਾਂ ਦੇ ਵੱਲੋਂ, ਉਹ ਕਮੇਟੀ ਜਿਹੜੀ ਹੈਗੀ ਹੈ ਕੌਂਕੇ ਜੀ ਦੇ ਜਿਹੜੇ ਪੁਲਿਸ ਮੁਲਾਜ਼ਮ ਉਸ ਵੇਲੇ ਕਾਤਲ ਸੀ, ਉਹਨਾਂ ਕਾਤਲਾਂ ਉੱਤੇ ਤੇ ਉਹਨਾਂ ਕਾਤਲਾਂ ਨੂੰ ਬਚਾਉਣ ਵਾਲੀ ਧਿਰ ਜਾਂ ਲੋਕ ਜਿਹੜੇ ਪਿੱਛੇ ਸੀ ਉਹਨਾਂ ਉੱਤੇ ਜਾਂਚ ਕਰੂਗੀ, ਤੇ ਸਪੈਸ਼ਲ ਕਮੇਟੀ ਜਿਹੜੀ ਇਹਨਾਂ ਵੱਲੋਂ ਬਣਾਈ ਜਾਊਗੀ, ਉਹ ਮਤਲਬ ਉਸ ਦੇ ਉੱਤੇ ਪੂਰੀ ਪੜਤਾਲ ਕਰਕੇ ਕਾਰਵਾਈ ਕਰੂਗੀ ਅੱਗੇ। ਹੁਣ ਆਹ ਜਿਹੜੀ ਕਮੇਟੀ, ਇਹ ਵੀ ਬੜੀ ਦਿਲਚਸਪ ਹੈ ਵੀ ਉਹ ਕਮੇਟੀ ਬਣਾਉਣਗੇ ਜਿਹੜੇ ਕਾਤਲ ਪੁਲਿਸ ਵਾਲੇ ਸੀਗੇ, ਠੀਕ ਹੈ ਜੀ, ਉਹਨਾਂ ਦੀ ਜਾਂਚ, ਉਹਨਾਂ ਨੂੰ ਬਚਾਉਣ ਵਾਲੇ ਉਹਨਾਂ ਦੀ ਜਾਂਚ, ਤੇ ਉਸ ਤੋਂ ਬਾਅਦ ਰਿਪੋਰਟ ਦਿੱਤੀ ਜਾਊਗੀ। ਇਹਨੂੰ ਕਿੱਦਾਂ ਦੇਖਦੇ ਹੋ? ਦੇਖੋ ਜੀ, ਜਿਹੜੀ ਕਮੇਟੀ ਬਣਾਉਣੀ ਆ ਇਹਨੂੰ ਵੀ ਬਸ ਇੱਦਾਂ ਹੀ ਦੇਖਣ ਦੇਖਦੇ ਆ ਜਿੱਦਾਂ ਪਹਿਲਾਂ ਗੱਲ ਕਰ ਹਟਿਆ, ਗੱਲ ਜਿੰਨੀ ਮਰਜ਼ੀ ਲੰਬੀ ਕਰ ਲਓ, ਇਹ ਵੀ ਉਹੀ ਚੀਜ਼ ਆ। ਇਹ ਜਿਹੜੀ ਕਮੇਟੀ ਆ, ਜਦੋਂ ਆਪਣੀਆਂ ਸਰਕਾਰਾਂ ਸੀਗੀਆਂ ਜਿਨ੍ਹਾਂ ਦੇ ਨਾਲ ਭਾਈਵਾਲੀ ਸੀਗੀ, ਉਸ ਵੇਲੇ ਸਾਰਾ ਕੁਛ ਕਿਉਂ ਨਾ ਕਰ ਲਿਆ? ਉਸ ਵੇਲੇ ਸਾਰਾ ਕੁਛ ਇਸ ਕਰਕੇ ਨਹੀਂ ਕੀਤਾ, ਉਸ ਵੇਲੇ ਕਰਨ ਦੀ ਜ਼ਰੂਰਤ ਨਹੀਂ ਸੀਗੀ। ਹੁਣ ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਮਸਲਾ ਹੁਣ ਉਹਨਾਂ ਨੇ ਪੈਰ ਜਮਾਉਣ ਦੇ ਵਾਸਤੇ ਸਾਰਾ ਕੁਛ ਸੈਣੀ ਸਭ ਕੀਤਾ ਜਾ ਰਿਹਾ, ਪਰ ਖਾਲਸਾ ਪੰਥ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਇੱਕ ਇਹ ਗੱਲ ਵਾ, ਅਤੇ ਦੂਜੀ ਗੱਲ ਮੈਂ ਇਹ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਕਿ ਖਾਲਸਾ ਪੰਥ ਆਪਣੇ ਤੌਰ 'ਤੇ ਆਪ ਕਮੇਟੀਆਂ ਬਣਾਵੇ, ਜਿਹੜੇ ਗਵਾਹ ਹੁੰਦੇ ਨੇ ਕਿਸੇ ਵੀ, ਜਿਹਨਾਂ ਨੇ ਕੇਸ ਕਚਹਿਰੀਆਂ ਦੇ ਵਿੱਚ ਭੁਗਤੇ ਹੋਏ ਆ, ਉਹਨਾਂ ਨੂੰ ਇਸ ਗੱਲ ਦਾ ਭਲੀ ਭਾਂਤ ਪਤਾ ਹੈਗਾ, ਚਲੋ ਮਾੜਾ ਮੋਟਾ ਮੈਂ ਵੀ ਭੁਗਤੇ ਹੈਗਾ ਸੈਣੀ ਸਾਹਿਬ, ਜਿਹਨਾਂ ਨੇ ਗਵਾਹੀਆਂ ਦੇਣੀਆਂ ਹੁੰਦੀਆਂ ਨਾ ਜੀ, ਉਹ ਇਸ ਤਰੀਕੇ ਦੇ ਨਾਲ ਸਾਹਮਣੇ ਆਣ ਕੇ ਬਿਆਨਬਾਜ਼ੀਆਂ ਨਹੀਂ ਕਰਦੇ ਹੁੰਦੇ, ਉਹ ਪੱਤਰਕਾਰਾਂ ਦੇ ਨਾਲ ਇੰਟਰਵਿਊਜ਼ ਨਹੀਂ ਕਰਦੇ ਹੁੰਦੇ ਜ਼ਿਆਦਾਤਰ ਆਮ ਹਾਲਾਤਾਂ ਦੇ ਵਿੱਚ, ਕਿਉਂਕਿ
उन्हां नूं इह पता हुंदा कि असी फलाना काम जड़ा बहुत ही ज़्यादा मतलब घाण किया गया, बहुत ज़्यादा साढ़े सामने किसी को कह के शहीद किया गया और किदां हकूमत इनवॉल्व रही, थलड़े तो लैके उपरले अफसर तक सारे जने इदा इनवॉल्व रहे, सरकार भी इनवॉल्व रही, उन्होंने वो तो देखो किन्ने ज़्यादा खौफ ज़्यादा होंगे ने, फिर सामने आके नित्तर दिया इदा जे किसी की जमीर जाग पैंती ना पत्रकारों इंटरव्यूज देने नहीं जाता, वो फिर 164 के तहत मुकदमा दर्ज करवाने जाता, बयान देने जाता, माफ करना कोर्ट के जज साहब के मूहरे कि मैं अपनी अखां दे नाल इन्ने वरे पहला आ सारा कुछ वेख्या सीगा। सो वो जिहड़ियां चीज़ां हैगियां ना, खालसा पंथ आप कमेटियां बनावे, खालसाई धिरां आप कमेटियां बनाउण ते आप उन्हां दी पैरवाई करन, आप उन्हां दे पिछे खड़न गवाहां दे और वह बकायदा गवाहियां देण जाके केवल साढ़े वर्गे पत्रकार सैनी साहब, मैं नहीं हाले तक की किसी दे भी दे नाल भी इंटरव्यू क्योंकि सारे जानकारी हैगे आ, तुम गड्डी सैल्फ मारो जाओ उन्होंने पिंड जाके तुम भी उन्होंने इंटरव्यूज करो, वो दो फायदे होंगे है, एक वादू TRP मिल गई, एक लग गया पता हला ला हो भी सज्जन साहब ने सैनी साहब ने चक फट दते गवाहों के, उन्होंने जाके इंटरव्यूज कर ले, गवाह की भी थोड़ी पब्लिसिटी होगी, ड्रॉबैक पर हाँ जी वह जो बेनीफिट हैगा लाहा जोड़ा है सानू तो साम केवल वध तो वह आही होया ना जी, वध तो वह आही होया कि साड़ी कम्यूनिटी के बहुत सारे लोगों को पता लग गया कि आ मसला सगा तो अना बंद ने अखी देखा सगा, लेकिन इन्ना ही फायदा होया उन्होंने किन्ना फायदा होना दूयान जेडे ये सारे कासे उभार के तो फायदा लेना चाहते हैं, सो सानू आ सारिया चीज़ा भी देखने की जरूरत होंगी है, तो जो मसला कोर्ट च ना जाए मसला उजागर करने का फायदा की, जो मसला कोर्ट च ना जाए जो मसला किसी पार पत्नी लगे इस सारे मसले के उत्ते नारायण सिंह चौड़ा जी के नाल भी इस मसले से बहुत लंबी चौड़ी मेरी गल हुई सी ते बड़े विस्तार दे नाल सी सोचा इस उत्ते गल कीती तुसीं भी बाखूबी जानदे हो ते हुण जिहड़े गवाह सामने नहीं आए अज तक या जिहड़े आना चाहुंदे ने जिन्हां दे नाल असीं राबता कायम कीता या नहीं कीता अज तक ते उन्होंने सीधा कहा या ते ऑब्वियसली भी उन्होंने कहा भी असीं केस फाइल कर रहे हैं, केस फाइल किया जाऊगा, परिवार एग्री हुंदा ठीक है, परिवार अगर नहीं भी एग्री हुंदा ते क्योंकि बघेल सिंह जी दसण वांगू परिवार बहुत ज्यादा डरिया होया सी पहलां भी ते अज भी डरदा आ सरकारां नूं जतन किए जा रहे ना जी ओ तुहाडे खाते विच खालसा पंथ दे खाते विच भुगतान वाले नहीं हैगे, इह मेरी अपनी राय है, मैं ओही कह रहा है दूजा ते तीजा मता असी भगवंत मान सरकार को जावांगे अपना वफद लैके उन्होंने कहांगे, मेरा जो पॉइंट ऑफ व्यू है कि केस दर्ज किया जाए इंसाफ दिता जाए, समझो ये एक मता हो गया, अगला मता उन्होंने पाता भी असी अपनी कमेटी बनावांगे जेड़ी उस वेले दे पुलिस अफसर दे उत्ते जांच करूगी ते उन्होंने बचाण वालियां दे उत्ते भी जांच करूगी, हुण दूसरा जिहड़ा ते तीसरा ते चौथा जिहड़ा दूसरा तीसरा मता आया वह दोनों ऑलमोस्ट सेम ने, हुण उरे की है कि जे भगवंत मान सरकार ने केस दर्ज नहीं किया या जांच नहीं की तो फिर इन्हां दी जिहड़ी कमेटी आ उह रहिंदी हुंदी क्योंकि जे इन्हां ने सोच ही लिया ना केंद्र ने कि इहदा बेड़ा बिठाना आ मैं उह बाय हुक और बाय क्रुक बिठा के रहणगे जी ठीक है, यतन करनगे जे उह काम भगवंत मान ने ना किया तो इन्हां दी कमेटी तां लगी है, उन्होंने पुलिस दे एविडेंस सारे एविडेंस इकट्ठे करके लिया के ठीक है आप केस फाइल कर देना क्योंकि यह बराबर पुलिस दे पंजाब सरकार दे बराबर, उन्होंने कहता कमेटी बना के सी गल ओही है ना, पुलिस मुलाजम केड़े सी उन्होंने बचाण वाले केड़े सीगे, कतल ता होया मन गए सारी दुनिया, हुण यह गल संगत जी समझण वाली है भी थिंक टैंक जिहड़ा आ ओह नीहां दोनों पासियों पक्कियां करके तुर रहा है, पंजाब सरकार दी भी ड्यूटी लाती उन्होंने ने अपनी भी ड्यूटी लाती, असीं भी चाहुंदे इंसाफ होवे पर असीं चाहुंदे आ इंसाफ सानू साडी कौम दा साडे जथेदार दा मिले, पंथक धिरां वजों मिले, पंथक धिर उस खाते च भुगते जिथे कोई कान ना होवे, कल नू कोई एहसान ना जतावे कि असी ताडे जथेदार दा तुहानू इंसाफ लैके दित्ता, खास करके ओह किरत घण एहसान ना जतान जिन्हां ने मरवाया हो, बिल्कुल उत्थे सच्चो ही सच लबड़ा ते चुण वख कढे जजमालिया वाली गल होनी चाहीदी है, उत्थे सचो सच निबड़ना चाहिए हैगा, चुण वख कढे जजमालिया जिहड़ियां पिछे वालियां ताकतां जे किसी भी सैनी साहब जे किसी भी सूबे दे विच किसी भी तरह का कोई एडा वड्डा कांड वापरदा हैगा जो कुछ ये वापरिया जिहदर कौंके जी वाली आपां गल करदे आ, उदों बाद च फेक एनकाउंटर का मसला जिहड़ा हैगा जिहड़ा पंजाब आ उदां ते कहिंदे जी पंजाब साडा हिस्सा आ, उदां ते सिख ते उह कहिंदे साडा 9 मास दा रिश्ता आ, पर जिहड़े इदां दे मामले हुंदे आ उहनां मामलिआं विच
केवल ते केवल पंजाब दी सरकार तक आण के जांच पड़ताल जा दोष मुक क्यों जांदे है, चाहे वह प्रकाश सिंह बादल होरी होण ते चाहे होण वालियां सरकारां किसी होर दी सरकार होवे, उस तो पिछे तक क्यों नहीं जांदा? उस तो पिछे वाले जिहड़े प्रधानमंत्री साहब हैगे ने उन्हां नूं मुक्त किदां कीता जा सकदा हुंदा है भला? उन्हां नूं मुक्त नहीं कीता जा सकदा हुंदा। जां फिर कहो पंजाब इह कड वा ते उह इह कड गल वा। दरअसल वह इदां हुंदा हैगा सैनी साहब, वह नाल इनवॉल्व हुंदे है इदां दे मसलों दे विच, इनवॉल्व हुंदे है इदां दे मसलों तो इलावा, इदां दे मसलों तो इलावा जिहड़े होर छोटे छोटे मसले हुंदे ना उन्हां मसलों दे विच तां वह दिलचस्पी भी लै लैंदे आ केंद्र सरकार वाले। इदां दे मसलों दे विच वह दिलचस्पी नहीं लैंदे, क्यों नहीं लैंदे? आम लोग की भला इस गल नूं सोच सकणगे क्यों नहीं लैंदे? देखो जिहड़े काम उन्हां वल्लों प्लैन कीते हुए हुंदे ने ते वख-वख सूबियां दे जिहड़े मुख मंत्री ने उत्थे गवर्नर उन्हां दे लगे हुए आ, इत्थे पंजाब तुसीं देख लो उन्हां दे गवर्नर आ बीजेपी दे, वह उन्हां दे कोलों सारे काम करवाउंदे आ, उन्हां दे कोलों सारे काम आप करवाउंदे आ, और जिहड़े काम सारिआं ने थल्लों उपर तक मिली भुगत नाल करवाए होण ते उत्थे फिर सारे इनवॉल्व ही हुंदे आ और सारे उहदे विच दोषी ही हुंदे आ, उन्हां नूं दोष मुक्त नहीं किया जा सकता हुंदा। जे दोष मुक्त किया जाता हुंदा तो मैं खालसा पंथ नूं कहना चाहुंदा, खालसा जी गुरु साहब जी तो प्रेरणा लो, धन गुरु गोबिंद सिंह महाराज जी ने जे 7 ते 9 साल के साहबजादे नूं शहीद किया सीगा तो वजीर खान तक आण के गल नहीं सी मुक गई, जो उत्थे आण के गल मुक जांदी हुंदी तो गुरु गोबिंद सिंह महाराज जफरनामे दे विच औरंगजेब का जिक्र ना करते, उन्होंने चिट्ठी सीधी औरंगजेब नूं लिखी, ना कि वजीर खान जां वजीर खान दे परिवार नूं। वह गल ए हुंदी है शेर बिरती, वह हुंदी है कुत्ता बिरती, भी उत्थे तक सीमित होकर रह जाओ, पर जिहड़ा शेर खालसा पंथ गुरु साहब जी ने खालसा पंथ शेर बिरती वाला बनाया, और शेर बिरती वाले बनीए इत्थे तक ही रोक के ना बह जा करिए अपने आप नूं, कि धामी साहब बादल साहब सुखबीर साहब और भगवंत मान साहब और इन्हों तो पहले कैप्टन साहब या होर जिहड़े जिहड़े भी पंजाब के मुख्यमंत्री रहे, केवल उत्थे तक नहीं उन्हों पिछे तक शेर बिरती रख के झाकण की कोशिश करके वेखो, फिर तुहानू इस गल की भी जरूरत महसूस होने लग पऊंगी कि साडा कदी अपना राज हुंदा सी ते सानू अपना राज चाहीदा। उन्होंने किन्ने वधिया तरीके दे नाल उत्थों दिल्लियों तुर के ते पंजाब दे विच भी अपना जाल बिछा लिया, तो अपने पंजाब दे विच भी किस तरीके दे नाल उन्होंने पैर भावें नहीं पसार पाए, लेकिन उन्होंने साडे लोगों की ज़हनियत नू जरूर अपने इदा काबू विच कर लिया होया है। अपने तरीके समझाती अपने तरीके समझाती अजे भी पले चीजा नहीं पैंदियां तां फिर साडा पंजाब दा रब ही राखा मैं यही कहांगा। ते दूसरा मैं बेनती अपने पहला भी प्रोग्रामा च करदा भरावो, जिहड़े बाहर बैठे हो जथेबंदियां बना के धड़ेबंदियां बना के किसे नूं मदद दी लोड़ नहीं पंजाब च, किसे नूं फंड भेजण दी लोड़ नहीं, तुसीं जे पंजाब दी मदद करनी आ तां पंजाब दीआं बिकदीआं जमीनां खरीदणियां शुरू करो, जंगल ला के छड्ड दो, चाहे पंजाब दी जमीन ना विकण दो। बाबा बंदा सिंह बहादुर दी देण आ, साडी औकात नहीं सी मालक बनण दी, ਤੁਹਾਡੀ ਔਕਾਤ ਨਹੀਂ ਸੀ ਮਾਲਕ ਬਣਨ ਦੀ, ਉਹ ਸਾਡਾ ਬਾਬਾ ਸਾਨੂੰ ਦੇ ਕੇ ਗਿਆ ਆ। ਜੇ ਬਚਾ ਸਕਦੇ ਹੋ, ਜੇ ਕਮਾਈਆਂ ਬਾਹਰ ਕਰਦੇ ਹੋ, ਰੱਜ ਰੱਜ ਕੇ ਕਰੋ, ਜੇ ਤੁਸੀਂ ਪੰਜਾਬ ਨੂੰ ਕੁਛ ਦੇਣਾ ਆ, ਜੇ ਪੰਜਾਬ ਬਚਾਉਣਾ ਆ, ਇੰਚ ਇੰਚ ਪੰਜਾਬ ਦੀ ਜ਼ਮੀਨ ਦਾ ਖਰੀਦੋ, ਕੋਈ ਬਾਹਰ ਦਾ ਪੰਜਾਬ ਦੇ ਵਿੱਚ ਆ ਕੇ ਜ਼ਮੀਨ ਖਰੀਦ ਹੀ ਨਾ ਸਕੇ। ਕਰੋੜਾਂ ਰੁਪਈਆ ਤੁਸੀਂ ਕਹਿੰਦੇ ਹੋ, ਅਸੀਂ 10-10, 20-20 ਕਰੋੜ ਇਕੱਠੇ ਕੀਤੇ ਆ, ਜੇ ਉਹਨਾਂ ਨੇ ਵੇਚਣੀਆਂ ਆ ਤੇ ਰੁਪਈਆ ਜੇ ਉਹਨਾਂ ਨੇ ਵੇਚਣੀਆਂ ਆ ਤੇ ਉਹਨਾਂ ਨੇ ਜਾਣਾ ਹੀ ਆ ਬਾਹਰ, ਇੱਥੇ ਨਹੀਂ ਉਹਨਾਂ ਨੇ ਕੱਖ ਵੀ ਰਹਿਣ ਦੇਣਾ। ਤਾਂ ਮੈਂ ਇਹਨੂੰ ਹੱਥ ਬੰਨ ਕੇ ਹੱਥ ਹੱਸ ਕੇ ਕਹਿਣਾ ਚਾਹੁੰਦਾ, ਸਾਡੇ ਵਰਗੇ ਮਹਾਤਲਾਂ ਨੂੰ ਦੇ ਜਾਓ, ਸਸਤੀ ਇਹ ਦੇ ਜਾਓ, ਅਸੀਂ ਸਾਂਭ ਰੱਖਾਂਗੇ, ਕੋਈ ਗੱਲ ਨਹੀਂ, ਸਾਨੂੰ ਦਾਨ ਕਰ ਜਾਓ, ਜਿੰਨੇ ਹੋਊਗਾ ਅਸੀਂ ਦੇ ਸਕਾਂਗੇ, ਮੈਂ ਇਹੀ ਕਹਿ ਸਕਦੇ ਹਾਂ। ਨਹੀਂ ਤਾਂ ਟਰੱਸਟਾਂ ਨੂੰ ਦਾਨ ਕਰਦੇ ਹੋ, ਉਹ ਵੀ ਲੁੱਟ ਕੇ ਖਾ ਗਏ, ਟਰੱਸਟ ਸਾਨੂੰ ਦੇ ਦਿਓ, ਅਸੀਂ ਕੋਈ ਟਰੱਸਟ ਨਹੀਂ ਬਣਾਉਂਦੇ, ਬਾਬੇ ਨਾਨਕ ਦੇ ਨਾਮ 'ਤੇ ਜੰਗਲ ਲਾ ਦਾਂਗੇ ਅਤੇ ਘੱਟੋ ਘੱਟ ਉਹ ਧਰਤੀ ਬਚਾ ਲਾਂਗੇ। ਮੈਂ ਬੇਨਤੀ ਹੈ, ਇਹ ਦਿਲੋਂ ਬੇਨਤੀ ਮੈਂ ਵੀ ਕਰਦਾ, ਸੱਜਣ ਵੀਰ ਵੀ ਕਰ ਰਿਹਾ ਆ, ਵੀ ਆਹ ਕੰਮ ਨਾ ਕਰੋ, ਅਕਿਰਤ ਕਣ ਨਾ ਬਣੋ ਉਸ ਬਾਬੇ ਨੇ ਜਿਹੜੀਆਂ ਜ਼ਮੀਨਾਂ ਜੰਗਾਂ ਲੜ ਕੇ ਸਾਨੂੰ ਦਿੱਤੀਆਂ ਸੀ, ਬਿਨਾਂ ਸੋਚਿਆ ਵੀ ਮੈਂ ਹਿੰਦੂ ਨੂੰ ਵੰਡ ਰਿਹਾ ਹਾਂ, ਮੁਸਲਮਾਨ ਨੂੰ ਵੰਡ ਰਿਹਾ, ਸਿੱਖਾਂ ਨੂੰ ਵੰਡ ਰਿਹਾ ਆ, ਉਹਨੇ ਧਰਮ ਦਾ ਭੇਦਭਾਵ ਨਹੀਂ ਸੀ ਕੀਤਾ, ਪੰਜਾਬ ਦੀ ਆਵਾਮ ਨੂੰ ਦਿੱਤਾ ਸੀ, ਉਹਨੇ ਪੰਜਾਬ ਦੇ ਬਸ਼ਿੰਦਿਆਂ ਨੂੰ ਪੰਜਾਬੀਆਂ ਨੂੰ ਜ਼ਮੀਨਾਂ ਦਾ ਮਾਲਕ ਬਣਾਇਆ ਸੀ, ਤੇ ਅੱਜ ਅਸੀਂ ਉਸ ਗੁਰੂ ਦੀਆਂ ਉਸ ਬਾਬੇ ਦੀਆਂ ਦਿੱਤੀਆਂ ਜ਼ਮੀਨਾਂ ਨੂੰ ਵੇਚ ਕੇ ਪੈਸਾ ਖੱਟ ਕੇ ਬਾਹਰ ਜਾ ਰਹੇ ਹਾਂ, ਤੇ ਇਹ ਆਪਣੇ ਇਸ਼ਟ ਨੂੰ ਪਿੱਠ ਦਿਖਾਉਣ ਤੋਂ ਘੱਟ ਨਹੀਂ ਆ। ਤੁਸੀਂ ਉਸ ਗੁਰੂ ਨੂੰ ਉਸ ਬਾਬੇ ਨੂੰ ਧੋਖਾ ਦੇ ਰਹੇ ਹੋ, ਇਹ ਯਾਦ ਰੱਖਿਓ। ਅਜਿਹਾ ਪੈਸਾ ਨਾ ਫੜੂਗਾ ਨਾ ਫੁੱਲੂਗਾ,
ਤੇ ਉਹੀ ਆ ਤੇ ਫਿਰ ਆਉਣ ਵਾਲੀਆਂ ਨਸਲਾਂ ਚਾਹੇ ਅੱਜ ਮੁੱਕਣ ਚਾਹੇ ਕੱਲ ਮੁੱਕਣ ਮੁੱਕ ਜਾਣੀਆਂ ਨੇ ਤੇ ਇਹ ਕਹਾਣੀਆਂ ਤੁਹਾਡੀਆਂ ਤੁਹਾਡੇ ਟੱਬਰ ਦੀਆਂ ਕਿ ਤੁਸੀਂ ਪੰਜਾਬ ਦੇ ਜਾਏ ਸੀ ਖਾਲਸਾ ਰਾਜ ਦੇ ਜਾਏ ਸੀ ਕੋਈ ਨਹੀਂ ਹੋਣਾ ਜਿਹਨੇ ਅੱਗੇ ਕਿਸੇ ਨੂੰ ਸੁਣਾਉਣੀਆਂ ਨੇ ਜੇ ਚਾਹੁੰਦੇ ਹੋ ਤੁਹਾਡੇ ਟੱਬਰਾਂ ਦੀਆਂ ਕਹਾਣੀਆਂ ਸੁਣਾਈਆਂ ਜਾਣ ਅੱਗੇ ਦੱਸੀਆਂ ਜਾਣ ਤਾਂ ਇਤਿਹਾਸ ਲਿਖਿਆ ਜਾ ਰਿਹਾ ਉਸ 'ਤੇ ਆਪਣਾ ਨਾਮ ਦਰਜ ਕਰਵਾਓ ਪੰਜਾਬ ਦੀ ਵਿਕਦੀ ਹੋਈ ਜ਼ਮੀਨ ਬਚਾਓ ਤੇ ਜੇ ਦਾਨ ਪੁੰਨ ਕਰਨ ਦਾ ਬਾਹਲਾ ਸ਼ੌਂਕ ਹੈ ਨਾ ਤਾਂ ਸਾਡੇ ਵੱਲ ਨੂੰ ਆਓ ਠੀਕ ਹੈ ਨਾ ਮੈਂ ਇਹੀ ਕਹਾਂਗਾ ਉਹਨੂੰ ਅਸੀਂ ਕੋਈ ਮਿਸਯੂਜ਼ ਨਹੀਂ ਕਰਦੇ ਕੌਮ ਦੇ ਹੱਕ 'ਚ ਭੁਗਤੂ ਕੌਮ ਵੱਲ ਹੀ ਜਾਓ ਸੋ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਨਾ ਪ੍ਰੋਗਰਾਮ ਚੰਗਾ ਲੱਗਿਆ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਬਾਕੀ ਹਾਂਜੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਵਿਅਕਤ ਕਰਨਾ ਨਾ ਭੁੱਲਿਆ ਕਰੋ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਜਿਹਨਾਂ ਨੇ ਮੈਂਬਰਸ਼ਿਪ ਲੈਣੀ ਹੈ ਨੀਚੇ ਜੁਆਇਨ ਦਾ ਬਟਨ ਹੈਗਾ ਮੈਂਬਰਸ਼ਿਪ ਜ਼ਰੂਰ ਲੈ ਲਿਆ ਕਰੋ ਦਿਓ ਇਜਾਜ਼ਤ ਬਹੁਤ ਬਹੁਤ ਧੰਨਵਾਦ ਵੀਰ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ